ਵਿਆਹ ਤਾਂ ਭੁੰਡੋ ਕੀ ਛਿੰਦੀ ਨਹੀਂ ਫਿਰਦੀ। ਹਾਂ ਹਾਂ ਬੇਬੇ ਉਹੀ ਹੈ। ਵਿਆਹ ਕੌਣ ਹੈ ਵੇ? ਇਹ ਤਾਂ ਗੁਆਂਢੀਆਂ ਦੀ ਲੱਗਦੀ ਆ ਬੇਬੇ। ਵੇਖੀ ਕਿਵੇਂ ਪਲੇਟ ਭਰੀ ਹੋਈ ਆ। ਹੋਰ ਕਿੰਨਾ ਖਾਏਗੀ ਤੂੰ? ਕਿਵੇਂ ਖਾਂਦੀ ਆ? ਇਹਨੂੰ ਤਾਂ ਸ਼ਗਨ ਵੀ ਨਹੀਂ ਪਾਇਆ ਸੀ ਮੈਨੂੰ ਲੱਗਦਾ। ਆਹੋ ਆਪਾਂ ਕਿਹੜੇ ਬੁਲਾ ਕੇ ਲੈ ਕੇ ਆਏ ਸੀ? ਲੈ ਆ ਹੁਣ ਮੈਂ ਆ ਗਈ ਗੁਲਾਬ ਜਾਮਣੇ ਤੇ ਬਰਫੀ। ਖਾਲਾ ਖਾਲਾ ਬੇਬੇ ਮੈਨੂੰ ਕੀ ਹੋ ਗਿਆ? ਲੈ ਦੱਸ ਹੁਣ ਸਵਾਦ ਆਉਣ ਲੱਗਿਆ ਸੀ, ਹੁਣ ਖਸਮਨ ਖਾਣਾ ਖਰਾਬ ਹੋ ਗਿਆ। ਨਹੀਂ ਚੁੱਪ ਕਰਾ ਆਪਦੇ ਟਿਡਿਆਣੇ ਜੇ ਨੂੰ। ਆ ਲੈ ਫਿਰ ਠੀਕ ਕਰ ਲਓ ਹੁਣ, ਤੈਨੂੰ ਆਉਂਦਾ ਠੀਕ ਕਰਨਾ? ਨਹੀਂ ਬੇਬੇ। ਨਹੀਂ ਬੇਬੇ ਮੈਂ ਦੇਖਦਾ ਬੇਬੇ, ਪੰਜ ਪੌੜੀ ਹੋਈਆਂ ਤੈਨੂੰ ਆਉਂਦਾ ਨਹੀਂ ਠੀਕ ਕਰਨਾ ਟੀਪੀ? ਮੈਂ ਦੇਖ ਤਾਂ ਸਹੀ ਭਾਵੇਂ ਚਪੇੜਾ ਮਾਰ ਜੋ ਮਰਜ਼ੀ ਕਰ, ਆ ਟੀਪੀ ਚੱਲਣਾ ਚਾਹੀਦਾ। ਜੇ ਨਾ ਠੀਕ ਹੋਏ ਨਾ ਤੁਹਾਨੂੰ ਤਿੰਨਾਂ ਨੂੰ ਨੰਗੇ ਕਰਕੇ ਠੰਡ 'ਚ ਗਲੀ 'ਚ ਖੜਾ ਕਰ ਦੂੰਗੀ। ਪਤਾ ਨਹੀਂ ਕਿੱਥੋਂ ਪੀਪਾ ਜਿਹਾ ਚੱਕ ਲਿਆ ਹੈ, ਚੱਕਦਾ ਕੀ ਹੈ? ਕਿੱਥੋਂ ਲਿਆਂਦੇ ਹੋ ਤੁਸੀਂ? ਆ ਨਾਲ ਦੇ ਪਿੰਡ ਤੋਂ ਜਿੱਥੋਂ ਸਾਰੇ ਲਿਆਉਂਦੇ ਬੇਬੇ। ਛਿੱਤਰ ਖਾਊਗਾ ਬੰਦਾ ਮੈਥੋਂ। ਇੱਥੇ ਫੂਕ ਜੀ ਮਾਰ ਕੇ ਦੇਖ, ਇੱਥੇ ਬੇਬੇ ਤੋਂ ਗਾਲਾਂ ਪਵਾਊ। ਜੇ ਨਹੀਂ ਹੁੰਦਾ ਤਾਂ ਮੈਂ ਘੋਟਣਾ ਫੜਾਵਾਂ ਤੈਨੂੰ। ਬੇਬੇ ਇਹਨੇ ਘੋਟਣੇ ਨਾਲ ਨਹੀਂ ਠੀਕ ਹੋਣਾ। ਹਾਂ ਜਦੋਂ ਆ ਨੰਬਰਦਾਰਾਂ ਕੇ ਖਰਾਬ ਹੋਇਆ ਸੀਗਾ ਤਾਂ ਚਾਚੀ ਧੰਨ ਕੌਰ ਕੇ ਹਰਜੀਤੇ ਨੇ ਠੀਕ ਕੀਤਾ ਸੀਗਾ। ਧੰਨ ਕੌਰ ਕਾ ਹਰਜੀਤਾ, ਇਹਦਾ ਮਤਲਬ ਨਰਾਇਣ ਨੂੰ ਕੀੜੀ ਦੇ ਘਰੇ ਜਾਣਾ ਪਊ। ਤੂੰ ਕਿਹੜਾ ਪੋਲੇ ਪੈਰ ਮੰਨ ਜੂਗੀ, ਵਿਗੜੀ ਹੋਈ ਆ। ਦੱਸ ਕੀ ਕੰਮ ਪੈ ਗਿਆ ਮੇਰੇ ਤਾਈ? ਓ ਸਾਡੀ ਨਾ ਮਸ਼ੀਨ ਜੀ ਖਰਾਬ ਹੋ ਗਈ ਭਾਈ। ਕਿਹੜੀ, ਪੱਠਿਆਂ ਵਾਲੀ ਕੇ ਕੱਪੜੇ ਸਿਉਣ ਵਾਲੀ? ਉਹ ਅੱਜ ਨਾ ਆਪਣੇ ਰੂਪੇ ਦੀ ਸਾਲੀ ਆਈ ਸੀ ਤੇ ਅਸੀਂ ਨਾ ਰੂਪੇ ਦੇ ਵਿਆਹ ਦੀ ਫਿਲਮ ਦੇਖਣ ਵਾਸਤੇ VCR ਲਾ ਲਿਆ ਸੀ। ਅਸੀਂ ਕਿਹਾ ਵੀ ਪਹਿਲਾਂ ਅਸੀਂ ਦੇਖ ਲਈਏ ਵੀ ਸੂਟ ਚੱਲਦੀ ਹੈ, ਫਿਰ ਤੁਹਾਨੂੰ ਸਾਰਿਆਂ ਨੂੰ ਦਿਖਾ ਦਿਆਂਗੇ। ਆ ਦੇਖ ਲੈ, ਹੋ ਗਈ ਨਾ ਉਹ ਗੱਲ, ਕਰਤਾ ਨਾ ਬੇਗਾਨੇ ਵਾਲਾ ਕੰਮ। ਨਾ ਜੇ ਅਸੀਂ ਤੁਹਾਡੇ ਨਾਲ ਬੈਠ ਕੇ ਫਿਲਮ ਦੇਖ ਲੈਂਦੇ ਤਾਂ ਤੁਹਾਡੀ ਰੀਲ ਟੁੱਟ ਚੱਲੀ ਸੀ। ਇੰਨਾ ਗੱਲਾਂ ਤੋਂ ਗੁੱਸਾ ਆਉਂਦਾ ਮੈਨੂੰ, ਮੈਂ ਨਹੀਂ ਬੋਲਦੀ ਹੁਣ, ਸਮਝ ਲਓ ਰੁੱਸ ਗਈ। ਹਰਜੀਤੇ ਫੁੱਫੜਾ ਭੂਆ ਨੂੰ ਕੋਈ ਮੌਕਾ ਅਹਿਸਾਨ ਕਰਨ ਦਾ। ਉਹ ਤਨ ਕਰੇ ਮਸਾਂ ਊਟ ਪਹਾੜ ਦੇ ਹੇਠ ਆਇਆ ਈ, ਇਹ ਹਰਜੀਤ ਨੂੰ ਲੈਣ ਆਏ ਨੇ, ਆਹੀ ਮੌਕਾ ਅਹਿਸਾਨ ਕਰਨ ਦਾ, ਖੱਟ ਲੈ ਖੱਟੀ। ਮੈਂ ਤਾਂ ਮਜ਼ਾਕ ਕਰਦੀ ਸੰਭੋ, ਜੇ ਆਪਣਿਆਂ ਨੇ ਆਪਣਿਆਂ ਦੇ ਕੰਮ ਨਹੀਂ ਆਉਣਾ ਤੇ ਹੋਰ ਕਿੰਨੇ ਆਉਣਾ ਵਾ। ਜਾ ਮੇਰਾ ਪੁੱਤ ਕਰ ਰਿਹਾ ਮਸ਼ੀਨ ਠੀਕ, ਨਾਲੇ ਜੇ ਆਪਾਂ ਹੀ ਲੋਕਾਂ ਦੇ ਕੰਮ ਨਾ ਆਏ ਤੇ ਹੋਰ ਕੌਣ ਆਊਗਾ? ਵੈਸੇ ਵੀ ਅੰਬੋ ਮੇਰੀਆਂ ਇਹਨਾਂ ਖੂਬਸੂਰਤੀਆਂ ਕਰਕੇ ਨਾ ਸਾਰਾ ਪਿੰਡ ਮੈਨੂੰ ਸਰਬਸੰਮਤੀ ਨਾਲ ਐਤਕੀ ਸਰਪੰਚਣੀ ਚੁਣਨਾ ਚਾਹੁੰਦੀ। ਕੋਟ ਕਿੱਲੀ ਸ਼ਤੀਰਾਂ ਨੂੰ ਜਿੱਥੇ ਸਰਪੰਚੀ ਤਾਂ ਮੈਂ ਹੀ ਲੈਣੀ ਹੈ। ਕੁਝ ਕਿਹਾ ਅੰਬੋ? ਨਹੀਂ ਮੈਂ ਤਾਂ ਮਨੋ ਮਨੀ ਤੇਰਾ ਧੰਨਵਾਦ ਕੀਤਾ। ਬਣਦਾ ਧੰਨਵਾਦ ਬਣਦਾ, ਜਪਤ ਕਰਿਆ ਠੀਕ। ਹਾਂਜੀ ਚਲੋ ਚੱਲੀਏ ਬੇਬੇ। ਆ ਜਾ ਪੁੱਤ। ਚੰਗਾ ਹੈ ਚਾਚੀ। ਮਨੱਜਾ ਕਿੰਨੀ ਠੰਡ ਹੈ, ਕਿਤੇ ਐ ਨਾ ਹੋਵੇ ਤੁਹਾਡੇ ਵਿਆਹ ਦੀ ਫਿਲਮ ਦੇਖਦੇ ਦੇਖਦੇ ਮੇਰੇ ਭੋਗ ਦੀ ਫਿਲਮ ਦੇਖਣੀ ਪੈ ਜਾਏ ਤੁਹਾਨੂੰ। ਨਹੀਂ ਕੁੜੀ ਉਹ ਕਿੱਥੇ ਹੋ? ਵਾਹ ਵਾਹ ਸਾਰੀ ਅੱਗ ਲੈ ਕੇ ਆਓ, ਸੇਕਾਂ ਭੋਰਾ ਮੈਂ, ਨਾਲੇ ਦੁੱਧ ਗਰਮ ਕਰੋ, ਮੁੰਡਾ ਆਇਆ ਹੈ। ਚਲੀਏ ਹਮ
ठंड च मेरे हट जोड़ने जा बग जा हुण मैं इत्थे प्रसाद वंडी जानी आ जा हुण चक्की जांदी है हुण चला चल पै फुपड़ा चल पै ओए अगे तो तुसी भी रुपये वाला फार्मूला वरत लिया चल पै भी चल पै आ जा मुंडिया हुण ना छड़ियो चल पै चल पै आ देख ओ देख हुण मैं गुलाब जामुन खाऊंगी सब तई पूछ पा लिया हुण मैं पीऊंगी चाह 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 ला चाह तो याद आया नी कुड़ियो मुंडे वास्ते दूध लेके आओ बह जा पुत पाली ले तू लेके जा दूध अड़िए मैं तो डर जा लगता है किते फेर ना कुछ बोलन पैने एदा भी हल हैगा मेरे को की ओ जेड़ी कट्टे दे मुंह ते छिकली पई है ना जाके अपनी सास दे मुंह ते बांध दे तू एवें ना बोली जाया कर मेरी सास दा सुभाव ही कौड़ा है थोड़ा जा ऊं दिल दी बड़ी नरम है ले ले जा ध्यान नाल मासी दूध जाके रूपे दा कुर्ता लिया के दे किते दाग ना पै जे धो के दई इनू भी रोटी फड़ायामी नले कहंदी सी वी अंबू का कुड़ता मोड़ायो चंगा भाई अंबू के घर दी चाह लिखी है करमा पी आवांगे अपने बंबू काटते चल चलिए फड़ भूआ तो कुड़ता एक कुड़ी कूंज वर्गी सानू रोगी जहा कर गई रब वांगू ना होने लेके जट्टी दाज हरजीत हां जेड़ा तू उना दी वीसीआर वाली मशीन ठीक करके उते पहाड़ जेड़ा सान कीता सी ना आ मुश्किल जा कुर्ता पाके ना सारा खूच पाता ना गल सुन मेरी जाना ते तू फुफड़ दी रोटी फड़ाउने आ ते टावर इंज कड्या जिवें तू जन्ने चढ़ना हुंदा बेबे जाननी ए तां कोई जाननी जड़ाऊ कट बोलिया कर खंभ निकल आए तेरे भी हैं पता नहीं कैडी टुटे हाथ थाली ने धोता सारे दाग ने उसे तरह मैं आप धोऊंगी दोबारा चलो जाओ हुण आ उन्हां दा मुश्क मारिया कुर्ता मोड़ के आओ पहला चला बेबे पहला खेत बापू जी रोटी नहीं सी फड़ाउनी देख किते नहीं दंडल पैंदी बापू नु चल ले जा चंगा भूआ मैं हिसाब ला लिया ये थोड़ी बुढ़िया की लड़ाई भी ना बस सोच दा ही फर्क है इधर तू ऊई गुस्से च लाल पीली होई जानी है उधर अंबो तेरिया सिफतां करदी नहीं थकदी सिफतां लगदा नहीं अगली ने तां लगन लाता ओ कहंदी तन कुर्ता मैनू बाली प्यारी लगदी है मजाल है कदे मेरा कहा मोड़िया होवे इन्ना तां सकियां धीआं नहीं करदियां जिन्ना मेरा तन कुर करदी है यकीन जात नहीं आउंदा तेरी गल ते पर मन लैनी आ होर की कहंदी सी ना मेरे बारे वो तो यह भी कहती सी कि अंबो करके मैनू कदे मां की घाट महसूस नहीं हुई जदों कोई कबीलदार की गल समझ ना आवे मैं झट अंबो को जा बढ़ती हाँ कदे आई तो है नहीं भाई बेबे तो अंबू नूं गाला कढ़ी जांदी सी की कहंदा है कुछ नहीं ये कहंदा अंबो दे घरे आके जी बहुत लगदा अच्छा नाले अंबो मैनू लगदा है भूआ इतकी सरपंची की वारी भी तेरी लवाऊ
अच्छा मैनू लगदी तां है नहीं, होर की कहिंदी सी वधानकुर? अंबो भूआ कहिंदी सी कि कुर्ता बड़ा सोहना धोता किसी ने, अंबो के घर च तां हत्थां च कोई जादू है। बे जादू जुदू कोई नहीं, प्यार दे नाल नाल नूं धी नूं खिच के भी रखना पैंदा, तां ही हुंदे आ कम। अंबो मैं तां आप सोची जाना कुर्ता चके ही नहीं किसी ने। नहीं कुड़ियो तुहानूं आप नहीं दिसदा, कुर्ता लैके जाओ चक के, मिट्टी पई जांदी आ। हाय हाय तू जा ना, कोई डॉक्टर है नहीं चंगा जिहा? क्यों दिमाग दा? तू जानी है कि नहीं? रुक जा, मखौल तो बिना नहीं कोई काम ही नहीं। ਤਾਂ ਫਿਲਮੀ ਸਾਬ ਕਿਤਾਬ ਜਿਹਾ ਹੋਇਆ ਪਿਆ। ਲੈ ਬਈ ਗੱਡੀ ਤੇਰੀ ਟਣਾ ਟਣਾ 300 ਰੁਪਈਆ ਦੇ ਦੇ। ਆ ਬੇਬੇ ਗੱਡੀ ਠੀਕ ਹੋ ਗਈ, 300 ਰੁਪਈਆ ਮੰਗਦਾ ਮਿਸਤਰੀ, ਦੇ ਦੇ। ਆ ਦੇ ਵੇ ਹੈ ਗੱਡੀ ਨੇ ਤੇਰੇ ਨਾਂ ਕਰਾ ਦਿਆਂ, ਮਾੜੀ ਜਿਹੀ ਢਿਮਰੀ ਟੈਡ ਕੀਤੀ ਆ, 100-150 ਦੇ ਕੇ ਭੇਜ ਇਹਨੂੰ। ਉਹ 150 ਨਹੀਂ 300 ਬੰਦਾ ਯਾਰ। ਅੱਛਾ ਜਾ ਆਪ ਹੀ ਲੈ ਲੈ ਜਾ ਕੇ ਫਿਰ। ਲੈ ਤੇ ਆਪੇ ਲੈ ਲੈਣਾ ਜਾ ਕੇ। ਉਹ ਰਹਿਣ ਦੇ ਬਾਈ, ਹਾਂ ਬੜੀ ਸਵਾਦ ਦੀ ਬਹੁਤ ਕਰਦੀ ਆ, ਇਹਦੇ ਵੱਲੋਂ ਵੀ ਜਾਓਗੇ? ਲਿਆ ਬਾਈ 150 ਹੀ ਦੇ ਦੇ ਆ। ਆ ਗਿਆ ਨਾ ਹੁਣ ਲੈਣ ਤੇ ਬਾਈ, ਅੱਗੇ ਤੋਂ ਨਹੀਂ ਘੱਟ ਲੈਣੇ ਆਪਾਂ। ਆ ਲੈ ਫੜ। ਦੇਖਿਆ ਫੜ ਲੈਣਾ ਚੁੱਪ ਕਰਕੇ। ਬੇ ਪੁੱਤ ਗੱਡੀ ਸਟਾਰਟ ਸੂਟ ਕਰਕੇ ਦੇਖ ਲਈ ਠੀਕ ਹੈ ਕਿ ਨਹੀਂ, ਕਰਦਾ ਰਾਹ ਜੀ ਨਾ ਖੜਦੀ ਜਾਵੇ, ਕਿਤੇ ਜਾਣਾ ਲੱਗਦਾ। ਅੰਬੋ ਬੇ ਮੁੰਡਿਆ ਆ ਆਪਣੇ ਰੂਪੇ ਦੀ ਸਾਲੀ ਹੈ ਨਾ ਜਿਹੜੀ ਕੁੜਤਾ ਲੈ ਕੇ ਗਈ ਹੈ ਪਾਲੀ, ਉਹਨੇ ਕੱਲ੍ਹ ਜਾਣਾ, ਮੈਂ ਉਹਨੂੰ ਛੱਡਣ ਜਾਣਾ। ਮਖਿਆ ਬੱਸਾਂ ਬੁੱਸਾਂ ਦੇ ਕੀ ਧੱਕੇ ਖਾਂਦੀ ਜਾਊਂਗੀ, ਆ ਗੋਡੇ ਨਹੀਂ ਚੱਲਦੇ, ਤਾਂ ਗੱਡੀ ਠੀਕ ਕਰਾਈ ਆ ਭਾਈ। ਅੰਬੋ ਗੱਡੀ ਆਪੇ ਚਲਾਏਗੀ? ਨਹੀਂ ਤੇਰੇ ਪਿਓ ਲੈ ਕੇ ਜਾਊਗਾ। ਸੱਚ ਪਿਓ ਤੋਂ ਯਾਦ ਆਇਆ, ਚੱਲ ਵੀਰੇ ਕਿਰਾ ਬਾਪੂ ਦੀ ਰੋਟੀ ਲੈ ਕੇ ਜਾਣਾ। ਉਹ ਵੀ ਉੱਠ ਗਿਆ, ਮੈਂ ਆਉਣੀ ਆ ਮੈਂ ਨਲੀ ਚੋਚੋ ਕਿਹੜਾ ਜਾਂਦਾ। ਮੈਂ ਆ ਗਈ, ਮੈਂ ਆ ਗਈ, ਕੰਨ ਰੌਲਾ ਪਾਈ ਜਾਂਦਾ। ਆ ਗਈ ਆ ਗਈ। ਚਾਬੀ ਮਾਰ ਕੇ ਤੁਰਪਾ ਜਾ, ਉਹ ਤੁਰਪਾ ਆ ਜਾ ਮੇਰਾ ਸਿੰਡਲ ਤੇ ਤੁਰਪਾ ਲੈ, ਤੇਰਾ ਨੱਕ ਪੂਜ ਦੇ। ਰੋਣਾ ਹੁਣ ਦੇਖ, ਤੈਨੂੰ ਮੈਂ ਚੀਜ਼ੀ ਲੈ ਕੇ ਦਿੰਦੀ ਆ, ਠੀਕ ਹੈ? ਹੱਸ ਪੈ ਹੱਸ ਪੈ ਹੱਸ ਪੈ ਹੱਸ। ਇਹ ਜਵਾਕਾਂ ਦੀ ਨਲੀ ਆ ਵੀਰੇ, ਕਦੇ ਵੀ ਕਿਤੇ ਵੀ ਕਿਸੇ ਨੂੰ ਵੀ ਕਿਸੇ ਵੇਲੇ ਵੀ ਆ ਸਕਦੀ ਹੈ। ਕੰਨ ਤੇ ਮਾਰੂੰ ਥੱਪੜ, ਬਹਿ ਜਾ। ਚੱਲ ਮੇਰਾ ਬਾਈ, ਉਹ ਜਲਦੀ ਭਜਾਲਾ ਮਾਮਾ। ਤੁਸੀਂ ਕਦੇ ਵੇਲੇ ਸਿਰ ਘਰ ਵੀ ਆਏ ਹੋ? ਜਦੋਂ ਦੇ ਰਿਟਾਇਰ ਹੋਏ ਕਦੇ ਬੁੜਿਆਂ ਨੂੰ ਪੜਾਉਣ ਲੱਗ ਜਾਂਦੇ ਹੋ, ਨਾ ਲੈਣ ਨੂੰ ਨਾ ਦੇਣ ਨੂੰ, ਕਿਤੇ ਸਾਰਾ ਦਿਨ ਸੱਥ 'ਚ ਬਹਿ ਕੇ ਖੁੰਡ 'ਤੇ ਥੱਲੇ ਘਸਾ ਕੇ ਆ ਜਾਂਦੇ ਘਰ ਨੂੰ। ਸੁਰਜੀਤ ਕੋਰੇ ਗੱਲ ਸੁਣੀ, ਆ ਮਾੜੀ ਜੀ ਆਪਦੀ ਗੁੱਤ ਚੱਕੀ? ਕਿਉਂ? ਕੁਛ ਨੀ, ਸਿਆਣੇ ਆਂਦੇ ਆਖੇ ਜਨਾਨੀ ਦੀ ਮੱਤ ਗਿੱਚੀ ਪਿੱਛੇ ਹੁੰਦੀ ਹੈ, ਮੈਨੂੰ ਤੇਰੇ ਇੱਥੇ ਵੀ ਨੀ ਦੀਂਦੀ। ਆਹੋ ਜਦੋਂ 25-25 ਸਾਲ ਤੁਹਾਡੇ ਵਰਗੇ ਬੰਦੇ ਨਾਲ ਕੱਟੇ ਹੋਣ, ਮੇਰੇ ਵਰਗੀ ਜਨਾਨੀ ਨੇ ਫੇਰ ਅਕਲ ਕਿੱਥੇ ਰਹਿੰਦੀ ਹੈ? ਤੇਰੀ ਗੱਲ ਜਮਾਂ ਸਹੀ ਹੈ ਸੁਰਜੀਤ ਕੁਰੇ, ਮੇਰੀ ਬੇਬੇ ਵੀ ਮੇਰੇ ਬਾਪੂ ਨੂੰ ਆਈ ਆਉਂਦੀ ਹੁੰਦੀ ਸੀ। ਓਏ ਆ ਜਾ ਬਹਿ ਜਾ। ਤੂੰ ਪਹਿਲਾਂ ਇਹ ਦੱਸ ਵੀ ਅੱਜ ਗੁੱਸੇ 'ਚ ਕਿਵੇਂ ਚੁੰਝ ਲਾਲ ਕੀਤੀ ਹੈ ਮੇਰੀ ਤੋਤੀ ਨੇ। ਜਦੋਂ ਬੰਦੇ ਨੇ ਜਨਾਨੀ ਦੀ ਗੱਲ ਹੀ ਨਹੀਂ ਸੁਣਨੀ ਤਾਂ ਕੀ ਕਰੇ ਬੰਦਾ। ਕਿੰਨੀ ਵਾਰੀ ਆਖਿਆ ਮੈਂ ਵੀ ਮੈਥੋਂ ਹੁਣ ਘਰ ਦਾ ਕੰਮ ਨਹੀਂ ਹੁੰਦਾ ਹੈਗਾ, ਮੈਨੂੰ ਨੌਂ ਚਾਹੀਦੀ ਆ। ਪੁੱਤ ਮੇਰਾ ਜਵਾਨ ਹੋਇਆ ਪਿਆ ਹੈ, ਭੂਆ ਕੋਲੇ ਰਹਿੰਦਾ, ਅੱਖਾਂ ਤੋਂ ਓਲੇ, ਦੁੱਧ ਤੇ ਪੁੱਤ ਦਾ ਉੱਬਲਦਿਆਂ ਦਾ ਕਿਤੇ ਪਤਾ ਲੱਗਦਾ ਭਲਿਆ ਲੋਕਾਂ? ਨਾ ਮੈਂ ਹੁਣ ਕੱਲਿਓ ਬੋਲੀ ਜਾਂਦੀ ਹਾਂ, ਕੀ ਸੋਚੀ ਜਾਂਦੇ ਹੋ? ਮੈਂ ਭਗਵਾਨ ਨੇ ਸੋਚੀ ਜਾਂਦਾ ਹੈ ਵੀ ਕੰਮ ਹੁਣ ਤੈਥੋਂ ਹੁੰਦਾ ਨਹੀਂ, ਤੂੰ ਚਾਹੁੰਦੀ ਹੈ ਵੀ ਤੇਰੀ ਮੰਜੇ ਤੇ ਬੈਠੀ ਦੀ ਸੇਵਾ ਹੋਵੇ ਤੇ ਤੂੰ ਰਾਣੀ ਬਣ ਕੇ ਹੁਕਮ ਚਲਾਵੇਂ। ਇੱਕ ਤਰੀਕਾ ਹੈਗਾ ਜਿਹਦੇ ਨਾਲ ਤੇਰਾ ਮਸਲਾ ਆਏ ਹੱਲ ਹੋ ਸਕਦਾ। ਆਏ ਸੱਚੀ? ਹਾਂ ਛੇਛੀ ਦੱਸੋ ਕਿਹੜੀ ਗੱਲ। ਮੈਂ ਇੱਕ ਵਿਆਹ ਹੋਰ ਕਰਾ ਲੈਣਾ ਤੇਰੀ ਸੇਵਾ ਖਾਤਰ, ਇਹਦੇ ਚ ਮੇਰਾ ਕੋਈ ਲਾਲਚ ਨਹੀਂ। ਆਹੋ ਇੱਕ ਕਿਉਂ, 5-7 ਕਰਵਾਓ।
पांच सात बाले है। हाँ बाले कानू ने जो दो पांच सात बेड़े चुकों डलगा फिर दिया होइया ता मेले जे चक्की राहे नू की ना पूछना पूरिया रंग रौन का लगिया होन गया है मैंने तो किसे खाल खुंजे जी जोड़ दियो। हाँ ये ता है ए फालतू चीज नू फिर खाल खुंजे जी ता सिटना ही पैंदा है। ओ सरदार जी ना सिटियो की सिटन लगे हो मैनू दे दे गरीब दा सरजू। आ जा तेनू ता फड़ाउणा मैं चूड़े वाली बां साडा दोहां जियां दा रफड़ पिया पिया पालदा गड़ौंदे। वे तेरा सरदार मैनू सुट्टन नू फिरदा फिर ता नहीं मेरा हक बनदा जी। सरदार नहीं तुसी आप दा हिसाब किताब आप भी करो। ले गिनती पुट्ठी पै नहीं आ जा। ओए कमलिए ओए हरजीता तेरा ही पुत्र नहीं मेरा भी पुत्र है। मेरा भी जी करदा है मैं ओदा ब्याह करा नूर रानी घरे आवे पुत पोतियां खेडन रौनकां लगन। पर रिश्तेदारियां उम्र भर निभणियां हुंदियां एडी छेती नहीं जोड़े जांदे हुंदे रिश्ते। नाले ओए ओ भी तां किते बैठी दही नाल टुक खांदी हो तू भी तां किते खांदी सी आ गई ना जट दे वेड़े। ओ चल छड गुस्सा हुण माड़ा जा हस के विखा दे। है मैं क्या जी हरजीता वेखी जांदा। ओ किथे वेखी जांदा है आओ सी। है अब मसाला घट पाया करो ढिड च भुचाल आया पिया। लै अज लाल टैन रखनी फिर भुल गई। कोई नहीं पुछदी सवेरे इन्हों का गोत नेरे च ठेडे खांदे फिरो। कदी वारी फेर जाना पै जा बुरा हाल हो जी मेरा ता। है हुण आ कित्थों आ गई लालटेन आए नचदे डर गए भूत ने सुतियां पईयां दे भी मेरे च कन रहिंदे ने। किड्डा कड़वत कढ़िया आ जिहड़ी लाल रंग की पग बन्नी है ना तेरी भाभी नूं मिल के आउणा तां बन्नी है। रात इन्ना रिस्क लैके मैं उन्हां दी जीप खराब करके आया जदों ओह गल याद आउंदी है ना तां दिल डर जांदा है। पर देखी किते हुण तूं राज धोखा ना देगी मिठिए। सोहणे यार नूं मिलणे अज जाणा। ओए हां ओए नूं कसा कसा के किते जवाकां दे खिडौणे जिड्डी ना कर दई। ओए इह किहड़ा फुफड़ा मिट्टी दी बणी होई है। सच खिलौने तो याद आया भला अपने पिंडों शहर नूं पहली बस किन्ने बजे जांदी है। ओ किथे जवाकां दा खिडौणा किथे शहर नूं जाण वाली बस गल किधर नूं गई ओए।
तेनू तो गड्डी च ही लेके जाऊंगा शहर नू। ओ तां मैं उही पुछ लिया सी, तू दस तैयार है? मैं ते तैयार हां, तू आप दा हुलिया सवार। पुआ मेरी तैयारी तो फौजियां वर्गी है। लै आ गया ते आ आया। चा पी के ओ चत जरदे नु करदा चंदरी चा बंबो मथा टेकदा। मैं ना तो मैं तेनू जिओंदिया च कह सकदी आ ना बसदिया च। क्यों? आ खा खा के नशे ना आ शरीर क्रंग कर लिया, नाले तो तेनू देख के तेरे न्याणे लगन गए, नाले पिंड दे मुंडे नु लावेगा। सिट परा, मैं सिट दे परा। आ लै अंबो सिटदा और नहीं लाउंदा। थपती अमली दी खुंब। अंबो अपने वालों तो भाई कम कर दी है सारे चंगे, पर ओदियां सारियां चंगियां गल्लां सारे पिंड नूं तां नहीं चंगियां लग सकदियां। सही गल आ। ए आ चक किसे नूं महावादी ते किसे नूं सवादी। भाई तुसी कुछ मर्जी कहो पर पलड़ा धन कौर दा भारी आ। भूआ अंबो नहीं खड़ी, लगता शहर नूं जाणा होणा उहनां ने भी। खड़ियां रहन दे, सवारियां ढोन थोड़ा लई जीप। भूआ भूआ तू इत्थी मार खा जन्नी है, जो पिंड वाले सामने अंबो नूं तू बिठाया ना गड्डी च, अद्धी सरपंचनी तां तू हुणे बन जाणा है। खलार खलार सरपंचनी साहिबा सहाण करन उहनां ते खलार। इह कित्थों आ गई? सति श्री अकाल अंबो, मत्था टेकदी आ। जिउंदी रह भाई, बुढ़ू सागण होवे। लगदा बस नु डीक दे जे शहर जाना होना। जाना तो शहर ही है, आ रूपे दी साली है ना, इनू शहर तो गाह छड के आउणा। ओ लै अंबो असी भी शहर नु ही चले आ। आजो बैठो। ओ रूपिया देखदा की है, रख समान, रख रख। आजो आजो, किथे बस धक्के खांदियां फिर हो गईयां। ਤੁਹਾਡੀ ਪੁੱਤ ਮੈਨੂੰ ਤੁਸੀਂ ਚੱਲੋ, ਮੈਂ ਜਾ ਕੇ ਪੱਠੇ ਪਾਵਾਂ। ਆਪਣੀ ਸਵਾਰੀ ਦੀ ਤਾਂ ਸਰਦਾਰੀ ਹੁੰਦੀ ਆ ਕਿ ਨਹੀਂ ਅੰਬੋ? ਆ ਤਾਂ ਚੰਗਾ ਹੋ ਗਿਆ ਅੰਬੋ ਤੁਸੀਂ ਮਿਲ ਗਏ, ਬਾਟ ਵਧੀਆ ਨਿਬੜੂ ਅੱਜ। ਅੰਬੋ ਤੇਰੇ ਵਾਲੀ ਗੱਡੀ? ਮੇਰੀ ਗੱਡੀ ਸੀ ਤਾਂ ਸੀ, ਖਰਾਬ ਹੋ ਗਈ ਸੀ, ਆ ਠੀਕ ਕਰਾਈ ਆ। ਆ ਰਾਤੋਂ ਰਾਤ ਪਤਾ ਨਹੀਂ ਕੀ ਭੂਤ ਜਿੰਬੜ ਗਿਆ, ਫੇਰ ਖਰਾਬ ਹੋ ਗਈ। 10 ਵਜੇ ਜਿੱਤੇ ਤੇਰੇ ਸਾਹਮਣੇ ਕਰਾਈ ਸੀ ਨਾ? ਹਾਂ ਹਾਂ ਕਰਾਈ ਸੀ ਅੰਬੋ। ਉਂਝ ਨਾ ਅੰਬੋ, ਮੈਂ ਇੱਕ ਹਿਸਾਬ ਲਾਇਆ ਵਾ, ਤੇਰਾ ਮਾਡਲ ਨਾ ਹੁਣ ਪੁਰਾਣਾ ਹੋ ਗਿਆ। ਮੇਰਾ ਮਤਲਬ ਤੇਰੇ ਵਾਲੀ ਗੱਡੀ ਦਾ ਮਾਡਲ ਪੁਰਾਣਾ ਹੋ ਗਿਆ, ਟਾਈਮ ਪੂਰਾ ਹੀ ਹੋਣ ਵਾਲਾ ਉਹਦਾ ਵੀ। ਅਰਜੀਤਾ ਕਹਿੰਦਾ ਸੀ ਧਨਕੁਰ ਤਾਂ ਤੇਰੀਆਂ ਸਿਫਤਾਂ ਹੀ ਬਹੁਤ ਕਰਦੀ ਹੈ, ਨਾ ਅਰਜੁਨ ਜਾਣਾ ਹੋਵੇ ਤਾਂ। ਉਹ ਭੂਆ ਤੁਸੀਂ ਆਪਣੀਆਂ ਗੱਲਾਂ ਲੈ ਕੇ ਬਹਿ ਜਾਂਦੇ ਹੋ, ਕੋਈ ਹੋਰ ਗੱਲ ਕਰ ਲਓ। ਆ ਕੁੜੀ ਵਿਚਾਰੀ ਚੁੱਪ ਬੈਠੀ ਹੈ, ਇਹ ਤੋਂ ਹੀ ਪੁੱਛ ਲਓ ਕੁਛ। ਕੀ ਕਰਦੇ ਹੋ ਜੀ ਤੁਸੀਂ? ਜੀ ਮੈਂ ਪਿਛਲੇ ਸਾਲ ਹੀ 12ਵੀਂ ਪਾਸ ਕੀਤੀ ਸੀ, ਹੁਣ ਮੈਂ ਸ਼ਹਿਰ 'ਚ ਸਰਕਾਰੀ ਸਿਲਾਈ ਸੈਂਟਰ 'ਚ ਸਿਲਾਈ ਸਿੱਖਦੀ ਹਾਂ। ਉਹ ਜਿਹੜਾ ਸਰਕਾਰੀ ਹਸਪਤਾਲ ਕੋਲ ਆ? ਹਾਂਜੀ ਉਹੀ। ਓ ਅੱਛਾ, ਓ ਓ ਆ ਕੀ ਕਰੀ ਜਾਂਦੀ ਹੈ? ਉਹਨੂੰ ਕੀ ਹੋ ਗਿਆ? ਬੇ ਹੁਣ ਤੇਰੀ ਗੱਡੀ ਨੂੰ ਕੀ ਹੋ ਗਿਆ? ਕੀ ਧੋਖਾ ਹੋਣਾ ਕੀ ਸੀ, ਖੜ ਗਈ। ਹੁਣ ਤੂੰ ਕੀ ਕੀਸੀਆਂ ਜੀਆਂ ਕਰਾਈ ਜਾਂਦਾ ਇਹਦੀਆਂ, ਉੱਤਰ ਕੇ ਇੰਜਣ ਵੇਖ। ਉਹ ਦੇਖਦਾ ਭੂਆ, ਇਹਨੂੰ ਵੀ ਅੱਛੇ ਕੁਛ ਹੋਣਾ ਸੀ, ਸਿਆਪਾ ਇਹਦਾ। ਗਰਮ ਤਾਂ ਹੋਣਾ ਹੀ ਸੀ, ਮੂਹਰੇ ਕੌਣ ਬਹਾਈ ਹੈ? ਤੈਨੂੰ ਬਹਾਇਆ ਤਾਂ ਹੋਈ ਆ। ਲੈ ਉਹ ਬਸ ਆ ਗਈ, ਪਾਣੀ ਜਾਣਾ ਇਹਨੇ ਵਿਗੜ ਦੀ ਗੱਡੀ 'ਤੇ। ਵੈਸੇ ਧਨਕੁਰੇ ਆ ਮਾਡਲਾਂ ਦੀ ਕੋਈ ਗੱਲ ਨਹੀਂ, ਪਤਾ ਨਹੀਂ ਕਿਹਨੂੰ ਕਿਹੜੇ ਵੇਲੇ ਪਟਮੇਲੀ ਪੈ ਜਾਣੀ ਹੈ ਉੱਚੇ ਮਾਡਲਾਂ ਦੀ। ਹਲ ਤੇਰਾ ਨੱਕ ਪੂੰਝਦਿਆਂ ਨਲੀ ਚੁੱਚਾ।
ਬਿਆਜ ਬਾਗ ਨੂੰ ਚੜਾ ਦੇ ਪਹਿਲਾਂ ਮੇਰਾ ਝੋੜਾ ਫੜ ਲੈ ਇਹ ਆ ਲੈ ਲੈ ਚੱਲ ਪੁੱਤ ਚੱਲ ਮੈਂ ਪਹਿਲਾਂ ਹੀ ਨਾ ਸੀਟੀ ਜੀ ਬਜਾ ਦੀ ਬੈਠਦਾ ਜਾਣ ਦੇ ਮੈਨੂੰ ਉਹ ਧਿਆਨ ਨਾਲ ਲੈ ਕੇ ਜਾਈ ਆਪਣੀ ਸਵਾਰੀਆਂ ਨੇ ਇਹ ਮਿੱਠਾ ਸਿੰਘ ਵਿਚੋਲਾ ਤੇ ਮੈਂ ਬਥੇਰਿਆਂ ਦੇ ਮੂੰਹ ਮਿੱਠੇ ਕਰਾ ਕੇ ਘਰ ਵਸਾਏ ਆ। ਸੇਮੀਆਂ 'ਚ ਲੂਣ ਉਦੋਂ ਪੈਂਦਾ ਜਦੋਂ ਲੈ ਦੇ ਕੇ ਵਿਚੋਲੇ ਦੇ ਪੱਲੇ ਫੂਕ ਮਾਰਿਆ ਉੱਡਣ ਵਾਲੀ ਪੈਂਦੀ ਆ ਮੁੰਦਰੀ ਤੇ ਗਾਲਾਂ ਆਖੇ ਕੁੜਮੋ ਕੁੜਮੀ ਲੱਖ ਬਾਰੀ ਤੇ ਵਿਚੋਲੇ ਦੀ ਟੂਈ ਤੇ ਲੱਤ ਮਾਰੀ। ਲੈ ਭਾਈ ਐਂ ਵੀ ਤਾਂ ਕਹਿੰਦੇ ਹੁੰਦੇ ਨੇ ਵੀ ਜੀਵੇ ਉਹ ਵਿਚੋਲਾ ਜਿਹਦੇ ਤੇਰੀ ਦੱਸ ਪਾਈ ਆ। ਲੈ ਦੱਸੋ ਭੈਣ ਜੀ ਤੁਸੀਂ ਕਮਾਲ ਕਰਦੇ ਹੋ, ਹੁਣ 36 ਗਾਲਾਂ ਪਿੱਛੇ ਇੱਕ ਅਸੀਸ ਦਾ ਕੀ ਵੱਟਿਆ ਜਾਂਦਾ? ਕਿਉਂ ਮਾਸਟਰ ਜੀ ਤੁਸੀਂ ਵੀ ਕੋਈ ਉਚਰੋ? ਗੱਲ ਤਾਂ ਤੇਰੀ ਸਹੀ ਹੈ ਮਿੱਠਾ ਸਿਆ, ਇਹ ਜਿਹੜਾ ਵਿਆਹ ਵਾਲਾ ਬੂਰ ਦਾ ਲੱਡੂ ਹੈ ਨਾ, ਤੇਰੇ ਵਰਗੇ ਵਿਚੋਲੇ ਵਿਚਕਾਰ ਕੇ ਅਗਲੇ ਦੇ ਮੂੰਹ 'ਚ ਪਸਾ ਤਾਂ ਦਿੰਦੇ ਆ। ਇਹ ਮੁੜਕੇ ਨਾ ਗਾਂ ਨਾ ਪਛਾਂ, ਪਰ ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਜੋਗਿੰਦਰ ਸਿੰਘ ਜੋਗਾ ਇਸ ਫੈਸਲੇ ਤੇ ਪਹੁੰਚਿਆ ਕਿ ਬੰਦੇ ਨੂੰ ਵਿਆਹ ਕਰਾਉਣਾ ਹੀ ਨਹੀਂ ਚਾਹੀਦਾ। ਉਹ ਤੇਰਾ ਔਖਾ। ਉਹ ਮਾਸਟਰ ਤੂੰ ਤਾਂ ਮੇਰੀ ਚੱਲਦੀ ਹੋਈ ਵਿਚੋਲਗੀ ਵਾਲੀ ਹੱਟੀ ਬੰਦ ਕਰਾਏਗਾ? ਲੈ ਲੈ ਐ ਕਿਵੇਂ ਹੱਟੀ ਬੰਦ ਹੋਜੂ ਬਈ, ਇੱਕ ਸਾਗ ਮੈਨੂੰ ਕਰਾ ਦੀ, ਹੱਟੀ ਤੇਰੀ ਫੇਰ ਖੁੱਲ ਜੂ। ਆ ਜਾ ਤੈਨੂੰ ਤਾਂ ਪਹਿਲਾਂ ਲਵਾਵਾਂ ਚਵਾਰਾ। ਚੱਲ ਪਹਿਲਾਂ ਹਰਜੀਤੇ ਵਾਲਾ ਕੰਮ ਨਿਬੇੜ ਲਓ, ਮੇਰੇ ਤੇ ਬਾਅਦ ਚ ਨਿਗਾ ਰੱਖ ਲਿਓ। ਓਹੋ ਸੂਤ ਨਾ ਬਤਾਂਗ ਜਲਾਏ ਨਾ ਠੇਂਗੋ ਠੇਂਗੀ। ਵੀਰੇ ਜਿਹੜੀ ਤੂੰ ਗੱਲ ਕਰਨਾ ਆਇਆ ਨਾ ਉਹ ਕਰ, ਮੈਂ ਤਾਂ ਤੁਹਾਡੇ ਨਾਲ ਆ ਜਮਾ। ਹਾਂ ਹਾਂ ਆ ਦੇਖੋ
ਆ ਲਓ ਜੀ ਵਾਹ ਵਾਹ ਭੈਣ ਜੀ ਮੈਨੂੰ ਐਂ ਦੱਸੋ ਹਾਂ ਵੀਰੇ ਬਈ ਮੁੰਡੇ ਦਾ ਕੱਦ ਕਾਠ ਤੁਹਾਡੇ ਤੇ ਗਿਆ ਜਾਂ ਪਿਓ ਤੇ ਸੁੱਖ ਨਾਲ ਇਹਨਾਂ ਤੇ ਗਿਆ ਵੀਰੇ ਇਹਨਾਂ ਤੇ ਗਿਆ ਹਾਂਜੀ ਇਹ ਤਾਂ ਫਿਰ ਜਮਾ ਗਿਟਕ ਜੀ ਲੱਗਦੀ ਆ ਇਹ ਨਹੀਂ ਕੰਮ ਚੱਲਣਾ ਹਾਂ ਆਹ ਜਿਹੜੀ ਕੁੜੀ ਆ ਤੁਹਾਡਾ ਘਰ ਬਾਰ ਸੁੱਖ ਨਾਲ ਬਾਹਲਾ ਵੱਡਾ ਇਹ ਤੋਂ ਸਾਂਭਿਆ ਨਹੀਂ ਜਾਣਾ ਭੈਣ ਜੀ ਨਾ ਨਾ ਮੈਂ ਰੰਗ ਜਿਹੜੀ ਭੰਗ ਪਾਉਣਾ ਅੱਛਾ ਅੱਛਾ ਕੁੜੀ ਆ ਜਾ ਤੂੰ ਤੇਰਾ ਕਿਤੇ ਹੋਰ ਕਰੂੰਗਾ ਲੈ ਵੀ ਮਾਸਟਰ ਆਹ ਤਾਂ ਮਹਾਰਾਜ ਨੇ ਲਾਗੇ ਹੋ ਕੇ ਸੁਣ ਲਈ ਕੁੜੀ ਦਾ ਕੱਦ ਕਾਠ ਤੇ ਮੁੰਡੇ ਦਾ ਕੱਦ ਕਾਠ ਐਨ ਕਮਾਲ ਦਾ ਵਾਹ ਵੀ ਵਾਹ ਇਹਦਾ ਖਾਨਦਾਨ ਤੇ ਤੁਹਾਡਾ ਖਾਨਦਾਨ ਬਰਾਬਰ ਦੀ ਟੱਕਰ ਵਾਹ ਕਿੱਡੀ ਸੋਹਣੀ ਆ ਮੈਂ ਮਾਂ ਸ਼ਕਰੇ ਜਾਵਾਂ ਕਿਤੇ ਨਜ਼ਰ ਨਾ ਲੱਗ ਜਾਏ ਉਹ ਬੈਠਾ ਗੱਲਾਂ ਦੇ ਪੁਲ ਬੰਨੀ ਜਾਏਗਾ ਕਿ ਕੁੜੀ ਦੀ ਫੋਟੋ ਵੀ ਦਿਖਾਏਗਾ ਆ ਲੈ ਭਾਈ ਇਹ ਆ ਦੇਖੋ ਤੁਸੀਂ ਦੇਖ ਲਓ ਭੈਣ ਜੀ ਬਾਹਰ ਕੰਮ ਕਰ ਕਿੰਨੀ ਸੋਹਣੀ ਕੁੜੀ ਆ ਛਾਂਟ ਕੇ ਮੈਂ ਸਦਕੇ ਜਾਵਾਂ ਬੁਲਾਈ ਸੋਹਣੀ ਆ ਦੇਖਿਓ ਉਹ ਲਿਆ ਫੜਾ ਦੇ ਉਰਾ ਨਜ਼ਰ ਨਾ ਲਾ ਦੀ ਕਿਤੇ ਕੁੜੀ ਨੂੰ ਲੈ ਵੀ ਮਿੱਠਾ ਸਿਆ ਕੁੜੀ ਪਸੰਦ ਆ ਭਾਈ ਸਾਨੂੰ ਬੰਦੇ ਵੀ ਤੂੰ ਦੱਸਦਾ ਵੀ ਵਧੀਆ ਠੀਕ ਹੈ ਇੱਧਰ ਫਿਰ ਜੋਗਾ ਸਿੰਘ ਦੀ ਵੀ ਜ਼ੁਬਾਨ ਪੱਕੀ ਤੇ ਮੁੱਛ ਖੜੀ ਮੈਂ ਕਿਹਾ ਜਾ ਕੇ ਤੂੰ ਕੁੜੀ ਵਾਲੇ ਨਾਲ ਬਈ ਗੱਲਬਾਤ ਕਰ ਆਪਣੇ ਵੱਲੋਂ ਰਿਸ਼ਤਾ ਪੱਕਾ ਹਾਂ ਉਹ ਮਾਸਟਰ ਤੇਰਾ ਦਿਮਾਗ ਸੈੱਟ ਆ ਉਹ ਕੁੜੀਆਂ ਵਾਲੇ ਨਾਲ ਕਿੱਦਾਂ ਗੱਲ ਕਰਾਂਗੇ ਤੁਸੀਂ ਕੁੜੀ ਦੀ ਫੋਟੋ ਤੇ ਦੇਖ ਲਈ ਆ ਹੁਣ ਆਪਣੇ ਫਰਜੰਦ ਦਾ ਆਪਣੇ ਦਿਖਾਓ ਮੂੰਹ ਮਾਂਦਰਾ ਨਕਸ਼ਾ ਉਹ ਅੱਛਾ ਉਹ ਲਿਆ ਭਗਵਾਨ ਨੇ ਫੋਟੋ ਲਿਆ ਚੱਕ ਕੇ ਭੈਣ ਜੀ ਫੋਟੋਆਂ ਤੇ ਲਿਆਉਣੀਆਂ ਮੁੰਡੇ ਦੀਆਂ ਬਚੋਲਾ ਸਾਹਿਬ ਕਿਰਾਇਆ ਕਰਨੀ ਸੀ ਭਲਾ ਬਾਈ ਜਿਹੜੀਆਂ ਫੋਟੋ ਤੁਹਾਡੇ ਹਿਸਾਬ ਕਿਤਾਬ ਚ ਨਹੀਂ ਆਈਆਂ ਮੈਂ ਕਿਸੇ ਫੋਟੋ ਦੇ ਹਿਸਾਬ ਕਿਤਾਬ ਚ ਆਉਣਾ ਭਲਾ ਲੱਗਦਾ ਸਰਦਾਰ ਜੀ ਮੈਂ ਕਿਸੇ ਹਿਸਾਬ ਕਿਤਾਬ ਚ ਆਉਂਦਾ ਨੀ ਚੱਲ ਪੱਠਿਆਂ ਦਾ ਹਿਸਾਬ ਕਿਤਾਬ ਕਰ ਤੂੰ ਤਾਂ ਮੱਝਾਂ ਦੀਆਂ ਪੁੱਛਾਂ ਮੋੜ ਜੋ ਗਈ ਆ ਆ ਲੈ ਵੀਰੇ ਆ ਲੈ ਜੀ ਵੇਖੋ ਦਿਖਾਓ ਲੈ ਵੀ ਮਿੱਠਾ ਸਿਆ ਵਾਹ ਬਈ ਵਾਹ ਲੈ ਆ ਤਾਂ ਬਣ ਗਈ ਗੱਲ ਗੱਲ ਕੀ ਬਣ ਗਈ ਸਮਝੋ ਗੱਲ ਪੱਕੀ ਬਣ ਗਈ ਤੁਸੀਂ ਏਦਾਂ ਕਰੋ ਮੁੰਡੇ ਨੂੰ ਸੱਦਾ ਭੇਜੋ ਡੋਡੇ ਪੀਤੇ ਹੋਣ ਨਾ ਆਖੀ ਨੀ ਪਟਦਾ ਤੇਰੇ ਚੋ ਨੀ ਪਾਲੀ ਇਹ ਮੁੰਡਾ ਕੌਣ ਮੈਨੂੰ ਕੀ ਪਤਾ ਕੌਣ ਤੂੰ ਆਪੇ ਜਾ ਕੇ ਪੁੱਛਿਆ ਭਾਈ ਤੂੰ ਹੈ ਕੌਣ ਮੇਰੀ ਜਾਂਦੀ ਆ ਜੁੱਤੀ ਇਹੋ ਜਿਹੇ ਲੰਡਰ ਕੋਲ ਏਦਾਂ ਕਿਉਂ ਕਹਿੰਦੀ ਆ ਵਿਚਾਰੇ ਨੂੰ ਆਪਾਂ ਨੂੰ ਕੁਝ ਗਿਆ ਉਹਨੇ ਕਹਿ ਕੇ ਤਾਂ ਵੇਖੇ ਪੁੱਤ ਬਣਾ ਲੂ ਉਹ ਬਾਈ ਜੀ ਉਹ ਮੈਂ ਤਾਂ ਕਿੰਨੇ ਵਾਰੀ ਚੁੱਭੀਆਂ ਲਵਾ ਕੇ ਵੇਖ ਲਈਆਂ ਕੋਈ ਪੈਂਚਰ ਹੈ ਨਹੀਂ ਵਾਹ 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 ਨਿਕਲੀ ਹੋਣੀ ਆ ਠੀਕ ਕਰਕੇ ਪਾ ਦਿੰਦਾ ਇਹ ਤਾਂ ਮੈਨੂੰ ਵੀ ਪਤਾ ਸੀ ਹੈ ਕਿੰਨੇ ਪੈਸੇ ਹੋ ਗਏ ਤੇਰੇ ਬਸ ਬੋਣੀ ਕਰਾ ਦੇ ਚੱਲ ਉੱਠ ਚੱਲੀਏ ਆਪਣਾ ਟਾਈਮ ਹੋ ਗਿਆ ਆ ਲੈ ਕਰ ਬੋਣੀ ਲੈ ਵੇਖ ਲਾ ਹੋ ਗਿਆ ਘੋੜੇ ਤੇ ਸਵਾਰ ਲੱਗਦਾ ਆਪਣਾ ਪਿੱਛਾ ਕਰੂਗਾ ਲੱਗਦਾ ਤੇ ਮੈਨੂੰ ਵੀ ਏਦਾਂ ਹੀ ਆ ਪਰ ਇਹਦਾ ਹੈਗਾ ਮੇਰੇ ਕੋਲ ਇਲਾਜ ਤੂੰ ਨਾ ਏਦਾਂ ਕਰ ਜਾ ਕੇ ਨਾ ਉਹਦੇ ਮੋਟਰਸਾਈਕਲ ਦੇ ਪਿੱਛੇ ਬਹਿ ਜਾ ਤੂੰ ਹਟ ਜਾ ਪੰਗੇ ਲੈਣ ਚੱਲ ਤੁਰ ਤੂੰ ਦੱਸ ਜਾਂ ਨਾ ਦੱਸ ਗੱਲ ਤਾਂ ਕੋਈ ਜ਼ਰੂਰ ਹੈਗੀ ਆ ਐਵੇਂ ਨਹੀਂ ਆ ਮਗਰ ਮਗਰ ਫਿਰਦਾ ਇਹੋ ਜਿਹੀ ਕੋਈ ਗੱਲ ਨਹੀਂ ਆ ਤੂੰ ਵੀ ਨਾ ਬਸ ਐਵੇਂ ਮਰ ਜਾਂਦੀ ਹੈ ਜਾਂ ਨਹੀਂ ਹੈ ਪਰ ਇਹਨਾਂ ਵਾਰਾਂ ਮੁੰਡਿਆਂ ਦਾ ਕੀ ਹੈ ਮਾਂ ਪਿਓ ਦੀ ਇੱਜ਼ਤ ਮਿੱਟੀ 'ਚ ਰੋਲ ਦਿੰਦੇ ਨੇ
जे पिंड तक आ गया लोगों ने खंभा दियां डारां बना देनियां। ਕਤਾ ਮੇਰਾ ਪੁੰਨਿਆਂ ਦਾ ਚੰਨ ਲੋਕਾਂ ਤੋਂ ਡਰਦਾ ਵਾਲਾ ਹੈ। ਲੜਿਆ ਕਰੂੰਗੀ, ਝੜਕਿਆ ਕਰੂੰਗੀ, ਫਿਰ ਪਿਆਰ ਨਾਲ ਮਨਾ ਵੀ ਲਿਆ ਕਰੂੰਗੀ। ਹੇ ਸੱਚਿਆ ਪਾਤਸ਼ਾਹ, ਹੁਣ ਨੀ ਮੇਰਾ ਜੀ ਕਰਦਾ ਲੜਨ ਨੂੰ ਹਰਜੀਤੇ ਦੇ ਪਿਓ ਨਾਲ। 25 ਸਾਲ ਹੋ ਗਏ। ਆ ਕੀ ਕਹਿੰਦੇ ਹੁੰਦੇ ਨੇ ਸਿੰਘ ਵਸਾਇਆ ਨੂੰ, ਉਹਦੇ ਨਾਲ ਤਾਂ ਭੋਰਾ ਸਵਾਦ ਨੀ ਆਉਂਦਾ ਲੜਨ ਦਾ। ਹੁਣ ਤਾਂ ਮੇਰਾ ਜੀ ਕਰਦਾ ਨੂੰਹ ਨਾਲ ਲੜਾਂ, ਪਿਆਰ ਕਰਾਂ, ਝੜਕਾਂ। ਵਾਹਿਗੁਰੂ ਸੱਚਿਆ ਪਾਤਸ਼ਾਹ। ਕੀ ਹੋਇਆ ਬੇਬੇ? ਹੈ ਜੀਤੇ ਪੁੱਤ, ਤੂੰ ਕਦੋਂ ਆਇਆ? ਕੱਲੀ ਉਹ ਬੈਠੀ ਗੱਲਾਂ ਮਾਰੀ ਜਾਂਦੀ ਤੂੰ। ਪੁੱਤ, ਜਦੋਂ ਮੈਂ ਹੈ ਕੱਲੀ ਤਾਂ ਕੱਲੀ ਨਹੀਂ ਬਹਿ ਕੇ ਗੱਲਾਂ ਮਾਰਨੀ ਆ। ਤੇਰਾ ਪਿਓ ਆਪ ਤਾਂ ਸਵੇਰੇ ਸਵੇਰੇ ਤੁਰ ਜਾਂਦਾ, ਆਥਣ ਨੂੰ ਆ ਕੇ ਮੁੜਦਾ। ਮੈਨੂੰ ਕੱਲੀ ਨੂੰ ਵਿਹੜਾ ਖਾਣ ਨੂੰ ਆਉਂਦਾ। ਦੇਖ ਪੁੱਤ, ਮੈਥੋਂ ਨੀ ਹੁਣ ਘਰ ਬਾਰ ਦਾ ਕੰਮ ਹੁੰਦਾ ਹੈਗਾ। ਮੇਰੇ ਤਾਂ ਕਦੇ ਗਿੱਟੇ ਦੁਖਣ ਲੱਗ ਜਾਂਦੇ ਨੇ, ਕਦੇ ਗੋਡੇ ਦੁਖਣ ਲੱਗ ਜਾਂਦੇ ਨੇ। ਪੁੱਤ, ਮੈਨੂੰ ਤਾਂ ਨਾ ਹੁਣ ਨੋਹ ਚਾਹੀਦੀ ਆ। ਮੇਰਾ ਜੀ ਕਰਦਾ ਵਿਹੜੇ ਚ ਨੋਹ ਫਿਰਦੀ ਹੋਵੇ। ਹੁਣ ਵੇਲੇ ਹਰਜੀਤਿਆ, ਕਰ ਲੈ ਪਾਲੀ ਦੀ ਗੱਲ। ਕਦੇ ਉਧਰ ਨੂੰ ਜਾਣ, ਫਿਰ ਮੈਂ ਗੁਰਦੁਆਰੇ ਲੈ ਕੇ ਜਾਵਾਂ, ਕੁਰਬੁੜ ਕੁਰਬੁੜ ਹੁੰਦੀ ਫਿਰੇ ਜਾਣੀ ਦੀ। ਲੈ ਬੇਬੇ, ਇਹ ਵੀ ਕੋਈ ਬਾਲੀ ਵੱਡੀ ਗੱਲ ਹੈ? ਵਿਆਹ ਤਾਂ ਤੂੰ ਜਦੋਂ ਕਹੇ ਮੈਂ ਉਦੀ ਕਰਾ ਲੂੰ, ਬਸ ਤੂੰ ਕਾਇਮ ਹੋ।
सच्ची लै देख पुत आ देख मैं पूरी कैम बस तेरी हाँ चाहिदी सी पुत मैं ना तेनू एह जी फोटो लिया के दिखाउनी आ जिथे तेरे प्यो ने ना तेरा रिश्ता पक्का किया हुणे आई बस मैं रिश्ता पक्का करता मैं तो बिना पुछी बापू वाला भी सरे ही पे है आ देख पुत किन्नी सोहनी फोटो आ देखे फड़ी फड़ी रखो आप दी फोटो आप दे कोल मैं नहीं करूंगा ब्याह मुंडा बड़ा निकले जिम्मे जंग ते चलिया हुंदा है ना आपदे प्यो नू कोई सत श्री अकाल ना राम रमैया की होया होना की आ मैं इन्हां नू कुड़ी दी फोटो दिखाई सी देखनी ता की सी परा भगा के मारी ते तू इसे करके मुंह समोसे वर्गा बनाई खड़ी है, है? ओए कमलिए पहला पहला मुंडे करदे ही हुंदे है छड़ां जियां मारदे ही हुंदे है एवें नहीं घबराईदा हुंदा आपदे हत्थी मैं तेनू व्याह दियां तैयारियां करदा दिखा दूं इह हां होर की इयों कर तू आपदे सुभाव वर्गी चाह बना के लिया ना थोड़े वर्गी तत्ती जी ना बना लेवां ओहो ओह हुण गल तां किते मुकाउणी हुंदी है मुक गई मुकदी गल इह आ जैब सिया वी मिठा सिंह ने कर लिया मुंह मिठा हुण मैं खोलण लगा चिट्ठा मेरे कोल आ तिन मुंडे दियां फोटोआं आला हां वाह चकते फटे आ जेड़ा पहला मुंडा आ ए अपने कुड़ी दे थोड़े साहब च नहीं आवा इनू मैं दिना जी 33 नंबर तेरा मैं पुत किते होर टंका भराऊंगा तू चल भाईया काला सिंह ने ता पहले हिसाब ला लिया सी भी आ पहली फोटो वाला मुंडा लोट नहीं आउणा लाओ जी आ जेड़ा दूजा मुंडा आ भाईया मैं हिसाब ला लिया भी यह पक्का ही सूत आजू हां ए थोड़े घर बार दे हिसाब ना नहीं मैच नहीं आंदा चल पुत तू भी झोले आ जड़ी तीजी फोटो आना जी किते इनू भी ना झोले च पा लीवे भाईया मैं हिसाब ला लिया भी यह तीजा मुंडा भी सूत नहीं आना ये तो चाह पीन ते बिस्कुट ही खाना है बस ए थोड़े हिसाब च आंदा ए दी जमीन जायदाद भी चंगी है मुंडा भी सोना सरखा ते ए दी सरदार जी जोड़ी लगनी है जिवें टच बटन हुंदे कलिया मैं हिसाब ला लिया भैया की के तू हिसाब ना लाया कर लाओ जी बाई जी करो मुंडे दर्शन क्यों करतार गुरे हां जी तू भी मार लाने का मुंडे तो सोना है अच्छा जी ला भैन जी ने तो हां कर दे आ लाओ जी मैं तो मुंह मीठा कर लिया जी बाकी तू चक लो आनंद रोटी पानी खा के सोम ये कौन है चारनू मम्मी मैं पाली मासी कर पढ़ने जाना पता तेरा पढ़ने वाली दा ते ओदा पढ़ाउन वाली दा करनी है ते तुसी दोहां ने शरारता ही ने सासी काल ताई मम्मी नहीं करदियां चल छड़ जूंगी कोई गल नहीं ठीक है भाई बल्ले 900 चूहा खा के बिल्ली हज नु चली हज नु चली नहीं भाई हज करके आई आ अल्लाह ता बख्शाउन गई है ओ शर्म करो यार ਐਵੇਂ ਨਹੀਂ ਕਿਸੇ ਭਗਤਣੀ ਨੂੰ ਮੰਦਾ ਚੰਗਾ ਬੋਲੀਦਾ ਹੁੰਦਾ ਓਏ ਕੰਜਰੋ ਸ਼ਰਮ ਕਰੋ ਸ਼ਰਮ ਕੀ ਵਿਚਾਰੀ ਨੂੰ ਅਵਾ ਤਵਾ ਬੋਲੀ ਜਾਂਦੇ ਹੋ ਇਹ ਤਾਂ ਸੌਰਾਂ ਦੀ 27 ਪਹਿਲਾਂ ਹੀ ਪੇਕੇ ਪਿੰਡ ਬੈਠੀ ਹੈ ਨਾਲੇ ਇਹ ਆਪਣੇ ਪਿੰਡ ਦੀ ਧੀ ਭੈਣ ਆ ਧੀ ਭੈਣ ਤੇ ਆਪਾਂ ਕਦੋਂ ਮੁਕਰਦੇ ਤਾਇਆ ਜੇ ਧੀ ਭੈਣ ਆ ਤਾਂ ਧੀ ਭੈਣ ਬਣ ਕੇ ਰਵੇ ਅਗਲੀ ਰਾਤ ਨੂੰ ਬੁਲਾਉਂਦੀ ਆ ਸੱਜਰੇ ਖਸਮ ਨੂੰ ਨਾ ਤੁਸੀਂ ਕਿਸੇ ਨੇ ਦੇਖਿਆ ਐਵੇਂ ਜੱਕੜ ਮਾਰੀ ਜਾਂਦੇ ਹੋ ਕੋਈ ਗੱਲ ਨਹੀਂ ਚਾਚਾ ਇਸੇ ਤਾਕ ਚ ਦੇਖੀ ਜਾਓ ਬਹੁਤ ਜਲਦੀ ਦਿਖਾਵਾਂਗੇ ਤਮਾਸ਼ਾ ਪਾਲੀ ਮਾਸੀ
पाली मासी मैं आ गई। आजा आजा चलो लंगिया। गुड्डी तेनू चेते करी जन्नी सवेर दी। हां जी ਕਿੱਥੋਂ ਆਏ ਗੁਰਦੁਆਰੇ? ਮੈਂ ਕਿਹਾ ਮੈਂ ਤਾਂ ਚਰਨੋਂ ਨੂੰ ਹੀ ਦਊਂਗੀ। ਤੁਸੀਂ ਕਾਹਤੋਂ ਇੰਨੀ ਖੇਚਲ ਕਰਦੇ ਹੁੰਨੇ ਹੋ ਚਾਚੀ? ਲੋ ਦੱਸ ਖੇਚਲ ਕਾਹਦੀ ਪੁੱਤ, ਤੂੰ ਤਾਂ ਮੈਨੂੰ ਪਾਲੀ ਨਾਲੋਂ ਵੀ ਪਿਆਰੀ ਆ, ਭਾਵੇਂ ਗਵੰਡਣ। ਮਾਮਾ ਮਾਮਾ ਤੇਰਾ ਪਾਟ ਗਿਆ ਪਜਾਮਾ। ਹਟ ਕਮਲੀ ਨਾ ਬੇਟਾ। ਗੁੱਡੋ ਬਹੁਤ ਬੋਲਦੀ ਹੈ ਤੂੰ, ਚੱਲ ਘਰ ਚੱਲੀਏ। ਨਹੀਂ ਮੈਂ ਨਹੀਂ ਜਾਣਾ, ਮੈਂ ਤਾਂ ਪਾਲੀ ਮਾਸੀ ਕੋਲ ਰਹਿਣਾ। ਭੈਣੇ ਰਹਿਣ ਦੇ ਇਹਨੂੰ ਮੇਰੇ ਕੋਲ, ਮੇਰਾ ਵੀ ਜੀ ਨਹੀਂ ਲੱਗਣਾ। ਤੂੰ ਰਹੇਂਗੀ ਨਾ ਮੇਰੇ ਕੋਲ? ਹਾਂ ਦੇਖੀ ਰਹਿਣ ਦੇ। ਚੰਗਾ ਕਰਤਾਰ ਕੋਰੇ। ਹਾਂਜੀ। ਆ ਚਰਨੋ ਨੂੰ ਬਾਲਾ ਮੂੰਹ ਨਾ ਲਾਇਆ ਕਰ। ਕਿਉਂ ਕੀ ਹੋਇਆ? ਪਹਿਲਾਂ ਤਾਂ ਸੁਣਦੀ ਸੀ ਮੈਨੂੰ ਰਾਤਾਂ ਨੂੰ ਕੋਈ ਮਿਲਣ ਆਉਂਦਾ, ਉਹ ਸੱਚ ਹੈ ਰਾਤ ਮੈਂ ਆਪਦੇ ਅੱਖੀਂ ਦੇਖਿਆ। ਨਾ ਜੀ ਮੈਨੂੰ ਤਾਂ ਕੁੜੀ ਇਹੋ ਜਿਹੀ ਲੱਗਦੀ ਨਹੀਂ, ਮੇਰਾ ਦਿਲ ਨਹੀਂ ਮੰਨਦਾ। ਅੱਛਾ ਚਲੋ ਛੱਡੋ, ਮੈਂ ਕਹਿੰਦੀ ਸੀ ਵੀ ਕੁੜੀ ਨੂੰ ਮਾੜੀ ਜਿਹੀ ਫੋਟੋ ਹੀ ਦਿਖਾ ਦਿੰਦੇ, ਪੜ੍ਹੀ ਲਿਖੀ ਹੈ। ਉਹ ਭਲੀਏ ਲੋਕੇ, ਆ ਦੇਖਾ ਦਿਖਾਈ ਵਾਲੀ ਗੱਲ ਆਪਣੇ ਟੱਬਰ 'ਚ ਪਹਿਲਾਂ ਕਦੇ ਹੋਈ ਹੈ? ਨਾਲੇ ਮੈਂ ਉਹਦਾ ਬਾਪ ਹਾਂ, ਦੁਸ਼ਮਣ ਨਹੀਂ, ਜੋ ਕਰੂੰ ਚੰਗਾ ਹੀ ਕਰੋ। ਭਾਈਆ ਜੀ ਮੈਂ ਹਿਸਾਬ ਲਾ ਲਿਆ ਵੀ ਆਪਾਂ ਲੇਟ ਹੋ ਗਏ, ਆਓ ਚੱਲੀਏ। ਇੱਕ ਤੇਰਾ ਭਰਾ ਆਪਦੇ ਹਿਸਾਬ ਕਿਤਾਬ 'ਚ ਹੀ ਗੁਆਚਿਆ ਰਹਿੰਦਾ। ਚੱਲਦੇ ਆ ਬਾਲਿਆ ਕਾਲਿਆ, ਚੱਲ ਤੁਰ। ਆਜੋ ਆਜੋ ਭਾਈਆ ਜੀ। ਪਾਲੀ ਪੁੱਤ ਮੈਂ ਸ਼ਹਿਰ ਚੱਲਿਆ, ਕੁਛ ਮੰਗਾਉਣਾ ਤਾਂ ਨਹੀਂ? ਬਾਪੂ ਜੀ ਤੁਹਾਨੂੰ ਪਤਾ ਤੇ ਹੈਗਾ ਲੀਲੇ ਹਲਵਾਈ ਦੀ ਦੁਕਾਨ ਤੋਂ ਮੇਰੇ ਲਈ ਬਾਲੂ ਸ਼ਾਹੀ ਤੇ ਮਰੂੰਡਾ, ਬਾਕੀ ਟਾਈਮ ਸਿਰ ਆ ਜਿਓ, ਨਹੀਂ ਤੇ ਸਾਨੂੰ ਫਿਕਰ ਹੋ ਜਾਂਦਾ। ਓ ਕਮਲੀਏ ਕੁਝ ਨਹੀਂ ਹੁੰਦਾ ਤੇਰੇ ਬਾਪ ਨੂੰ, ਚੱਲ ਬਈ ਮਾਰ ਸੈਲਫ ਤੂੰ ਗੁੱਡੀ ਹੋਰ ਗੱਡੀ ਬਣਾ ਲਾ। ਚੱਲ ਚੱਲ ਹੇ ਦਾਤਿਆ ਕਿਰਪਾ ਕਰੀ ਸਾਰੇ ਕਾਰਜ ਰਾਸ ਹੋ ਜਾਣ। ਜੇ ਤੂੰ ਮਰ ਗਈ ਮੁੰਡਾ ਹੱਜਣੇ ਹੋਣੀ ਨਹੀਂ, ਤੂੰ ਨਾ ਹੱਜਣੇ ਦੇਣਾ ਬਾਕੀ ਜੀ। ਮਿੱਠਾ ਸਿਉ ਨੇ ਸਾਨੂੰ ਸਾਰੀ ਗੱਲ ਦੱਸਤੀ ਹੈ, ਤੁਹਾਨੂੰ ਮਿਲਣਾ ਸੀ ਜੀ ਮਿਲ ਲੇ, ਬਈ ਸਾਡੇ ਵੱਲੋਂ ਤਾਂ ਰਿਸ਼ਤਾ ਪੱਕਾ। ਬਾਕੀ ਜਿਹੜੀ ਮੈਂ ਜ਼ੁਬਾਨ ਚੋਂ ਗੱਲ ਕਹਿਤੀ, ਬਸ ਜ਼ੁਬਾਨ ਪੱਕੀ ਤੇ ਜੋਗਾ ਸਿੰਘ ਦੀ ਮੁੱਛ ਖੜੀ ਹੁੰਦੀ ਹੈ। ਦੇਖੋ ਜੀ ਮੁੰਡਾ ਆਉਂਦਾ ਖੇਤੋਂ, ਤੁਸੀਂ ਆਪਦੀ ਤਸੱਲੀ ਕਰ ਲਓ, ਠੀਕ ਹੈ ਜੀ? ਬਾਕੀ ਆ ਕਰੋ ਮੂੰਹ ਮਿੱਠਾ, ਬਸ ਇਹ ਤਾਂ ਬਣਦਾ ਵੀ ਆ, ਔਰ ਸਭ ਤੋਂ ਪਹਿਲਾਂ ਮਿੱਠਾ ਸਿੰਘ ਹੀ ਮੂੰਹ ਮਿੱਠਾ ਕਰੂਗਾ, ਔਰ ਚੱਕੂਗਾ ਵੀ ਦੋ ਦੋ। ਕਿਉਂ? ਉਹ ਮਾਸਟਰਾ ਮੁੜਦੇ ਗੇੜੇ ਕੀ ਪਤਾ ਪਲੇਟ ਖਾਲੀ ਮਿਲੇ। ਵਾਹ ਚੋਲਾ ਸਾਹਿਬ, ਉਹ ਆ ਗਿਆ ਕਮਾਊ ਪੁੱਤ ਜੱਟ ਦਾ ਬਈ। ਸਤਿ ਸ਼੍ਰੀ ਅਕਾਲ ਕਾਕਾ। ਭਾਈਆ ਮੈਂ ਸਾਰਾ ਹਿਸਾਬ ਕਿਤਾਬ ਜਿਹਾ ਲਾ ਕੇ ਵੇਖਿਆ ਵੀ ਮੁੰਡੇ ਨੇ ਦੂਰੋਂ ਹੀ ਸਤਿ ਸ਼੍ਰੀ ਅਕਾਲ ਬੁਲਾਤੀ ਆ, ਨੇੜੇ ਆ ਕੇ ਪੈਰੀ ਪੂਰੀ ਹੱਥ ਤਾਂ ਲਾਏ ਨਹੀਂ। ਉਹਨੂੰ ਪਤਾ ਨਹੀਂ ਨਾ ਕਿ ਬਾਬਾ ਕਾਲਾ ਦਾਸ ਜੀ ਆਏ ਹੋਏ ਨੇ, ਮੁੰਡਾ ਦੇਖਣ ਆਏ ਆ, ਜਦੋਂ ਰਿਸ਼ਤਾ ਪੱਕਾ ਹੋ ਗਿਆ ਲਵਾਲੀ ਜਿਹੜੇ ਪੈਰੀ ਹੱਥ ਲਵਾਉਣੇ ਨੇ। ਵੈਸੇ ਆਪਣੇ ਕਮਾਊ ਪੁੱਤ ਦੀ ਉਮਰ ਕਿੰਨੀ ਕੁ ਹੈ ਜੀ? ਉਮਰ ਮਤਲਬ ਤੁਸੀਂ ਮਾਡਲ ਪੁੱਛਦੇ ਹੋ? ਆਏ ਲਾ ਲਓ। ਦੇਖੋ ਜੀ ਹੁਣ ਚੱਲਦਾ 95 71 ਚ ਹੋਇਆ ਮੇਰਾ ਵਿਆਹ, 72 ਮਾਡਲ ਲਾ ਲਓ। ਪੁੱਤ ਤੇਰੇ ਦਾਦਾ ਜੀ ਨੇ ਨਾ ਸਾਡੇ ਵਿਆਹ ਤੋਂ ਸਾਲ ਕੁ ਬਾਅਦ ਹੀ ਲੈ ਕੇ ਦਿੱਤਾ ਸੀ, ਹੁਣ ਲੱਗਦਾ ਤੇਰਾ ਪਿਓ ਵੇਚ ਕੇ ਛੱਡੂ। ਆ ਲੈ ਫੜ ਪਾਣੀ ਪੀ ਲੈ। ਘਰ ਬਾਰ ਵੀ ਚੰਗਾ ਤੇ ਮੁੰਡਾ ਵੀ ਮਿਹਨਤੀ ਲੱਗਦਾ ਤੇ ਮਾਂ ਬਾਪ ਵੀ ਚੰਗੇ ਹੀ ਹੋਣਗੇ, ਪਰ ਜ਼ਮੀਨ ਜਾਇਦਾਦ ਬਾਰੇ ਤਾਂ ਪੁੱਛ ਲਓ। ਪੁੱਛਦਾ ਕੋਈ ਗੱਲ ਨੀ, ਚਿੰਤਾ ਨਾ ਕਰੋ ਮਾਸਟਰ ਜੀ। ਇਹ ਪੁੱਛਦੇ ਜ਼ਮੀਨ ਜਾਇਦਾਦ ਬਾਰੇ, ਵੈਸੇ ਤਾਂ ਮੈਂ ਸਾਰਾ ਕੁਝ ਦੱਸ ਹੀ ਦਿੱਤਾ ਸੀ, ਪਰ ਤੁਸੀਂ ਆਪਣੇ ਥੰਮ ਦੱਸ ਦਿਓ ਕਿੰਨੇ ਕਿੱਲੇ ਆ? ਜ਼ਮੀਨ ਜ਼ਮੀਨ ਤਾਂ ਮੇਰੀ ਹੈਗੀ ਹੈ ਪੂਰੀ 26 ਕਿੱਲੇ ਤੇ ਵਾਹੁੰਦਾ ਵੀ ਕੱਲਾ ਆ ਸ਼ੇਰ ਹੀ ਹੈ। ਕਿਉਂ ਬਈ ਹਰਜੀਤੇ ਪੁੱਤ ਹੈ ਕਿ ਨਹੀਂ? ਹਾਂਜੀ ਹਾਂਜੀ। ਬਾਈ ਜੀ ਬਹੁਤ ਪੁੱਛਗਿੱਛ ਹੋ ਗਈ ਹੈ, ਹੁਣ ਤੁਸੀਂ ਮੂੰਹ ਮਿੱਠਾ ਕਰੋ। ਕੀ ਕਹਿਣਾ? ਮੇਰੇ ਹਿਸਾਬ ਨਾਲ ਤਾਂ ਠੀਕ ਹੈ ਭਾਈਆ। ਚੰਗਾ ਵੀ ਜਗਿੰਦਰ ਸਿਆ, ਸਾਨੂੰ ਤਾਂ ਦਿਓ ਛੁੱਟੀਆਂ। ਅੱਛਾ ਜੀ ਸਤਿ ਸ੍ਰੀ ਅਕਾਲ। ਸਾਨੂੰ ਮੁੰਡਾ ਪਸੰਦ ਹੈ, ਟਰੈਕਟਰ ਪਸੰਦ ਇੱਕੋ ਗੱਲ ਹੈ ਬਸ, ਕੋਈ ਨਹੀਂ ਕੋਈ ਨਹੀਂ, ਜ਼ੁਬਾਨ ਪੱਕੀ ਤੇ ਕੁਛ ਖੜੀ। ਹਾਂਜੀ ਗੱਲ ਪੱਕੀ ਹੈ ਜੀ। ਕੀ ਗੱਲ ਕੇ ਚਲੋ ਜੀ ਚਲੋ ਕਿਤੇ ਤਰੀਕਾ।
ਮਾਦੋ ਨਿਕਲੀ ਤੇ ਉੱਡਦੀ ਨੂੰ ਬਾਈ ਮੈਂ ਅੱਜ ਕੀ ਸਿਰਾ ਲਿਖਿਆ ਤੇਰੇ ਵਿਆਹ ਚ ਗਾਉਣਾ ਏ ਅਰੇ ਮਾਰੋ ਏ ਵੱਡਾ ਮੁਹੰਮਦ ਸਦੀਕ ਓ ਵਨਸ ਅਪਨ ਦੇਅਰ ਵਾਜ ਗਰੀਡੀ ਡੌਗ ਹੀ ਵਾਜ ਵੈਰੀ ਵੈਰੀ ਹੰਗਰੀ ਹੋ ਤਮ ਤੰਬਲੰ ਬਲੰ ਤਮ ਤੰਬਲੰ ਬਲੰ ਤਮ ਲੱਡੂਆ ਜਦੋਂ ਮੈਂ ਮੋਰੇ ਨੇ ਤੇਰਾ ਚਿੱਤਲਾ ਤੇ ਸੋਟੀ ਸਾਰਾ ਭੁਰ ਜੇਗਾ ਬੰਦੇ ਦਾ ਪੁੱਤ ਬਣ ਕੇ ਪੜ ਕਿੱਦਾਂ ਹੀਰਾ ਗਾਉਣ ਲੱਗਾ ਓ ਬੇਬੇ ਮੈਂ ਹੀਰਾ ਨਹੀਂ ਗਾ ਰਿਹਾ ਮੈਂ ਅੰਗਰੇਜ਼ੀ ਪੜ ਰਿਹਾ ਆਈ ਮੈਨੂੰ ਛੇਤੀ ਯਾਦ ਹੋ ਜਾਂਦੀ ਆ ਅੱਛਾ ਅੱਛਾ ਅੰਗਰੇਜ਼ੀ ਪੜ ਪੜ ਮੇਰਾ ਪੁੱਤ ਕੋਈ ਸੋਹਣੀ ਜੀ ਮੇਮ ਲੈ ਕੇ ਆਵਾਂਗੇ ਲੈ ਆ ਗਏ ਸਾਹਿਬ ਜੀ ਲੈ ਲੱਡੂ ਅੰਗਰੇਜ਼ੀ ਚ ਗਾਉਣ ਬਣਾ ਬਣਾ ਕੇ ਬੋਲ ਰਿਹਾ ਸੀ ਤੇਰੇ ਮੇਹਰ ਜੀ ਤੇ ਤੂੰ ਕਹਿੰਦਾ ਸੀ 10-12 ਦਿਨ ਲਾ ਕੇ ਆਉਣਾ ਤੂੰ ਤਾਂ ਪਹਿਲਾਂ ਹੀ ਮਾੜਾ ਆ ਲੱਗਦਾ ਭੂਆ ਬਗੈਰ ਜੀ ਨਹੀਂ ਲੱਗਾ ਜੀਂਦਾ ਵਸਦਾ ਰਹਿ ਮੇਰੇ ਪੁੱਤ ਜੁਗ ਜੁਗ ਜੀਵੇ ਜਵਾਨੀਆਂ ਮਾਣੇ ਨਾ ਸਾਡੇ ਵੀ ਲਾਦਿਆ ਕਰੋ ਕਦੇ ਪੈਰੀ ਹੱਥ ਸਾਡੀ ਕਿਹੜਾ ਪੈਰਾਂ ਨੂੰ ਖੁਰਕ ਪਈ ਹੈ ਖੜ ਜਾ ਤੇਰੀ ਖੁਰਕ ਮੈਂ ਠੀਕ ਕਰਦੀ ਹਾਂ ਜਾ ਕੇ ਵੀਰ ਲਈ ਪਾਣੀ ਲੈ ਕੇ ਅੰਦਰੋਂ ਹੁਣ ਹੀ ਨਾ ਲਿਆਦਾ ਨਿੰਬੂ ਪਾਣੀ ਭੂਆ ਹਾਂ ਪੁੱਤ ਤੇਰੇ ਨਾਲ ਇੱਕ ਗੱਲ ਕਰਨੀ ਸੀ ਇੱਕ ਛੱਡ 10 ਕਰ ਜਮ ਜਮ ਕਰ ਮੇਰਾ ਪੁੱਤ ਉਹਨਾਂ ਉਧਰ ਬਾਪੂ ਨੇ ਨਾ ਮੇਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੈ ਬਾਬਾ ਜੀ ਆ ਗਏ ਮੈਂ ਸੰਗਰਾਂਦ ਦੀ ਪਰਚੀ ਕਟਾਵਾਂ ਬਸ ਆਈ ਹੁਣੇ ਲਓ ਬਾਬਾ ਜੀ ਪੂਆ ਮੇਰੀ ਅੜਾ ਵੇ ਅੜਾ ਲੱਗਾ ਸੌਣ ਦਾ ਚੜਾ ਪਾਣੀ ਪੀ ਲੈ ਵੇ ਵੀਰਾ ਮੈਂ ਕਦੋਂ ਦਾ ਓਏ ਚੁੱਪ ਕਰੋ ਕਦੂ ਆ ਜਾ ਚੱਕਰਾ ਤਵੇ ਤੋ ਸੂਈ ਆਪਣੀ ਮੈਂ ਨਹੀਂ ਪੀਣਾ ਪਾਣੀ ਪੂਣੀ ਨਾ ਤੂੰ ਇਧਰੋਂ ਤਾਂ ਖੰਡ ਦਾ ਖੜਾਉਣਾ ਗਿਆ ਸੀ ਓਏ ਉਧਰੋਂ ਕਿਹੜਾ ਕੌੜ ਕਰੇਲਾ ਬਣ ਕੇ ਆ ਗਿਆ ਓਏ ਚੱਲ ਇੱਥੋਂ ਯਾਰ ਜੋ ਆ ਗਿਆ ਮਹਾਰਾਜ ਆਪਾਂ ਨੂੰ ਕੀ ਆ ਆਪਾਂ ਪੀ ਲੈਂਦੇ ਹਾਂ ਠੰਡਾ ਲੈ ਹਰਜੀਤ ਹੁਣ ਮੇਰੀ ਸਰਪੰਚੀ ਪੱਕੀ ਆ ਵੇਖ ਬਾਬਾ ਜੀ ਨੇ ਪਰਚੀ ਤੇ ਲਿਖਤਾ ਸਰਪੰਚਣੀ ਵੱਲੋਂ 100 ਰੁਪਇਆ ਗੁਪਤ ਦਾਨ ਬੂਆ ਸਰਪੰਚਣੀ ਬਣ ਕੇ ਮੇਰੀ ਇੱਕ ਗੱਲ ਸੁਣ ਲੈ ਹਾਂ ਸੱਚ ਦੱਸ ਤੂੰ ਕੀ ਕਹਿੰਦਾ ਸੀ ਬਾਪੂ ਨੇ ਨਾ ਮੇਰਾ ਕਿਤੇ ਲੈ ਹੁਣ ਇਹ ਡਿੰਗਲ ਲੱਗ ਪਈ ਜਿੰਨ ਹੁਣ ਇਹਨਾਂ ਨੇ ਚੋਇਆ ਪੁੱਤ ਫਿਰ ਇਹਨੇ ਮਿਲਣਾ ਨੀ ਤੂੰ ਨਾ ਕਾੜ ਨੀ ਚੋ ਦੁੱਧ ਕੱਢ ਕੇ ਪੀ ਮੈਂ ਹੁਣੇ ਧਾਰ ਕੱਢ ਕੇ ਲਿਆਈ ਫਿਰ ਆ ਕੇ ਤੇਰੀ ਗੱਲ ਸੁਣਦੀ ਆ ਇੱਕੋ ਮਿੰਟ ਮੈਂ ਹੁਣੇ ਆਈ ਭੂਆ ਜੇ ਕੋਈ ਜ਼ਿਆਦਾ ਦੁੱਖ ਤਕਲੀਫ ਹੈ ਬੱਚਾ ਤਾਂ ਇੱਧਰ ਬਾਬਾ ਸ਼੍ਰੀ ਸ਼੍ਰੀ 151 ਬੈਠੇ ਨੇ ਆਜੋ ਮੱਥਾ ਟੇਕ ਲੋ ਬਾਬੇ ਤੁਹਾਡੇ ਸਾਰੇ ਕਸ਼ਟ ਕਲੇਸ਼ ਮਿਟਾ ਦੇਣਗੇ ਓਏ ਚੁੱਪ ਕਰ ਜਾ ਮੈਂ ਕੁੱਟ ਕੁੱਟ ਕੇ ਗੁਲਗੁਲੇ ਵਰਗਾ ਕਰ ਦੂੰ ਤੈਨੂੰ ਗੁਲਗੁਲਾ ਤਾਂ ਹਮ ਪਹਿਲੀ ਹੈ ਬੱਚਾ ਕੀ ਹੁਆ ਬੱਚਾ ਨਾਰਾਜ਼ ਹੋ ਗਏ ਲੈ ਐਵੇਂ ਡਿੰਗੀ ਜਾਂਦੀ ਸੀ ਕਿਤੇ ਗੜਵੀ ਦੁੱਧ ਦੀ ਨਹੀਂ ਦਿੱਤੀ ਭੂਆ ਸਾਰੇ ਕੰਮ ਛੱਡ ਸਾਹ ਰੋਕ ਲੈ ਤੇ ਮੇਰੀ ਗੱਲ ਸੁਣ ਲੈ ਸਾਹ ਰੋਕ ਕੇ ਮਾਰਨਾ ਤੂੰ ਮੈਨੂੰ ਮੇਰੀ ਗੱਲ ਦੱਸ ਕੀ ਆ ਉਧਰ ਬਾਪੂ ਨੇ ਨਾ ਤੈਨੂੰ ਬਿਨਾਂ ਪੁੱਛੇ ਮੈਨੂੰ ਬਿਨਾਂ ਪੁੱਛੇ ਮੇਰਾ ਪਤਾ ਨਹੀਂ ਕਿਹਦੇ ਨਾਲ ਕਿੱਥੇ ਮੇਰਾ ਲੈ ਫੁੱਫੜ ਆ ਗਿਆ ਤੇਰਾ ਵੇ ਲੱਡੂ ਹਾਂ ਬੂਆ ਖੋਲ ਗਾ ਕਿ ਮੈਂ ਜਿਹੜਾ ਮਜੀ ਦੀ ਵਾਰ ਬੂਆ ਖੋਲ ਖੜ ਮੇਰੀ ਗੱਲ ਸੁਣ ਲੋ ਕੋਈ ਹਾਂ ਹਾਂ ਇੱਕ ਮਿੰਟ ਖੋਲ ਖੜ ਚੰਗੀ ਤਰ੍ਹਾਂ ਖੋਲ ਦੇ ਪਰੇ ਹੋ ਜਾ ਪਰੇ ਤੇਰੇ ਵਿੱਚ ਮਾਰੂਗਾ ਲਿਆ ਕੇ ਬੂਆ ਚਿਪ ਪਾ ਤੇ ਕਈ ਵਾਰੀ ਇਸੇ ਤਰ੍ਹਾਂ ਬੂਆ ਦੇ ਵਿੱਚ ਉਹ ਬੜਾ ਨੋਰਾ ਵਾ ਓ ਤੂੰ ਦਰਵਾਜ਼ਾ ਬੰਦ ਕਰ ਉੱਤੇ ਚੜ ਕੇ ਬਹਿ ਗਿਆ ਓਏ ਹਾਏ ਰੋਟੀ ਲਾ ਮੈਂ ਤੈਨੂੰ ਖਾ ਕੇ ਵਿਖਾਵਾ ਜੇ ਕਹਿੰਦਾ ਲਲਕਰਾ ਵੀ ਮਾਰ ਕੇ ਵਿਖਾਵਾ ਲਲਕਰਾ ਮਾਰਨ ਨੂੰ ਤਾਂ ਮੇਰਾ ਵੀ ਜੀ ਕਰਦਾ ਚੱਲ ਮੈਂ ਰਹਿਣ ਦੇਣਾ ਲੈ ਹਰਜੀਤਾ ਖੜਾ ਆ ਮੇਰਾ ਪੁੱਤ ਆ ਲੋ ਆ ਮੇਰੇ ਨਾਲ ਬੋਰੀਆਂ ਆ ਜਾ ਵੇ ਹਰਜੀਤੇ ਜਾ ਪਵਾ ਹੱਥ ਅੱਜ ਫਿਰ ਡੱਪ ਕੇ ਆ ਗਿਆ ਜਲਵਾ ਦੇ ਬੋਰੀਆਂ ਪਰ ਮੇਰੀ ਗੱਲ ਤਾਂ ਸੁਣ ਲੋ ਵੇ ਸੁਣਦੀ ਆ ਤੇਰੀ ਗੱਲ ਆ ਜਾ ਹੁਣ ਜਾ ਨੂੰ ਹੱਥ ਪਵਾ ਪਹਿਲਾਂ ਜਾ ਕੇ ਕੋਠੇ ਤੇ ਲੱਗੇ ਸਪੀਕਰ ਵਾਂਗੂ ਨਾ ਉਹਨੇ ਬੋਲੀ ਜਾਣਾ ਉਹਨਾਂ ਚਿਰ ਆ ਜਾ ਉਹ ਪੁੱਟਲਾ ਪੈਰੇ ਕਿਹੜੀਆਂ ਝਾਂਜਰਾਂ ਪਈਆਂ ਆ ਫੜ ਉਹ ਕੀ ਗੱਲ ਹੈ ਜੱਟਾ ਬੜਾ ਬੁਝਿਆ ਹੀ ਹੈ ਕੋਈ ਤੜਕ ਫੜਕੀ ਨਹੀਂ ਹੈ ਆ ਮੂੰਹ ਵੇਖ ਜਿਵੇਂ ਜਰਾਬ ਧੋ ਕੇ ਸੁੱਕਣੇ ਪਾਈ ਹੁੰਦੀ ਹੈ ਉਹ ਸੁੱਖ ਹੈ ਓਏ ਸੁੱਖ ਨਹੀਂ ਫੁੱਫੜਾ ਮੇਰਾ ਮਸਲਾ ਹੱਲ ਕਰ ਹਾਂ ਮਸਲਾ
खादी पीती च पुत मसले उलझ जाते होंगे। मैं पीती च किसी गाल गूल कट सकता जो कटाणी आता दस हूं कर देना धीती भैन दी। ओ बापू जे मैं तू पिंड च कढी अगला तेनू ठाणा दिखा दू। ਐਦੂ ਵਧੀਆ ਇਹੀ ਹੈ ਤੂੰ ਬੇਬੇ ਨੂੰ ਘਰੇ ਕੱਢ ਲਾ ਘਰ ਦੀ ਗੱਲ ਨਾਲੇ ਘਰ ਚ ਰਹਿ ਜੂ। ਉਹ ਲੱਡੂ ਤੇਰਾ ਮੈਂ ਵੱਟ ਕੱਢੂ ਉਹ ਕੰਜਰਾ ਤੇਰੀ ਮਾਂ ਨਾਲ ਮੱਥਾ ਲਾ ਕੇ ਪੀਤੀ ਲਾਉਣੀ ਆ ਲੈ ਫੜ ਪੁੱਤ ਪਾ ਚੱਲ ਰੋਟੀ ਖਾਈਏ ਚੱਲ ਚੱਕ ਲਾ ਚੱਲ ਜ਼ੋਰ ਲਾ ਕੇ ਆ ਜਾ ਮੇਰਾ ਪੁੱਤ ਰੁੜਿਆ ਰੁੜਿਆ ਜਾ ਵੇ ਲੱਡੂਆ ਰੁੜਿਆ ਰੁੜਿਆ ਜਾ। ਵੇ ਹਰਜੀਤੇ ਕੀ ਚੱਕਰ ਜੇ ਕੱਟੀ ਜਾਂਦਾ ਰੋਟੀ ਖਾ ਲਾ ਆ ਕੇ ਲੈ ਫੜਾ ਥਾਲ ਪਾ ਕੇ ਦੇਵਾਂ ਤੈਨੂੰ। ਆਏ ਹਾਏ ਨਾ ਹੁਣ ਇਸ ਵੇਲੇ ਕਿੱਧਰ ਨੂੰ ਤੰਬਾ ਚੱਕ ਲਿਆ। ਭੂਆ ਜਿਹੜੇ ਘਰ 'ਚ ਮੇਰੀ ਕੋਈ ਗੱਲ ਹੀ ਨਹੀਂ ਸੁਣਦਾ ਮੈਂ ਉੱਥੇ ਰਹਿ ਕੇ ਕੀ ਕਰਨਾ ਮੇਰਾ ਮਰਨ ਹੋਇਆ ਪਿਆ। ਆਏ ਹਾਏ ਕਸਮਾਂ ਨੂੰ ਖਾ ਗਏ ਸਾਰੇ ਕੰਮ। ਦੱਸ ਮੇਰਾ ਪੁੱਤ ਕੀ ਗੱਲ ਆ ਮੈਂ ਸੁਣਦੀ ਆ। ਬਹਿ ਉੱਧਰ ਹੋ ਕੇ ਉੱਤਰ ਥੱਲੇ ਮੋਟਰਸਾਈਕਲ ਤੋਂ। ਇਹੋ ਜਿਹੀ ਕਿਹੜੀ ਗੱਲ ਹੋ ਗਈ ਮੇਰੇ ਵੀਰ ਜਾਏ ਨਾ ਤੂੰ ਸਵੇਰ ਦਾ ਨਹੀਂ ਦੱਸਿਆ ਪਹਿਲਾਂ ਦੱਸਣਾ ਸੀ ਪੁੱਤ। ਭੂਆ ਗੱਲ ਕੀ ਹੋਣੀ ਸੀ ਬਾਪੂ ਨੇ ਮੇਰੇ ਤੋਂ ਬਿਨਾਂ ਪੁੱਛੇ ਮੇਰਾ ਰਿਸ਼ਤਾ ਕਿਤੇ ਹੋਰ ਪੱਕਾ ਕਰਤਾ। ਮੈਂ ਉੱਥੇ ਵਿਆਹ ਨਹੀਂ ਕਰਾਉਣਾ ਮੈਂ ਕਿਤੇ ਹੋਰ ਕਰਾਉਣਾ। ਵੇ ਹੋਰ ਕਿੱਥੇ ਕਰਾਉਣਾ ਵਾ ਉਹ ਵੀ ਦੱਸ ਦੂੰਗਾ ਭੂਆ ਪਹਿਲਾਂ ਬਾਪੂ ਨੂੰ ਕਹਿ ਕੇ ਮੇਰਾ ਇਹ ਰਿਸ਼ਤਾ ਤੁੜਵਾ। ਓਏ ਉਹਨੇ ਨਹੀਂ ਮੰਨਣਾ ਉਹਦਾ ਗੱਲ ਗੱਲ ਤੇ ਮੱਛ ਖੜੀ ਬੁੱਢੀ ਚੜੀ ਜ਼ਬਾਨ ਪੱਕੀ ਪਤਾ ਨੀ ਕੀ ਕੁਝ ਬੋਲਦਾ ਰਹਿੰਦਾ ਹੈ ਨਾ ਉਹ ਮੈਥੋਂ ਲੋਟ ਆਵੇ ਤੇ ਨਾ ਤੇਰੀ ਭੂਆ ਤੋਂ। ਆਵੇ ਕਿਉਂ ਨਾ ਲੋਟ ਹੈ ਹੈ ਮੈਂ ਵੀ ਉਸੇ ਭਰਾ ਦੀ ਭੈਣ ਆ। ਬਸ ਜਿੱਦਾਂ ਜਿੱਦਾਂ ਮੈਂ ਕਹੂੰ ਨਾ ਤੁਸੀਂ ਓਦਾਂ ਓਦਾਂ ਕਰਦੇ ਜਾਇਓ ਫਿਰ ਮੈਂ ਜਾਣਾ ਤੇ ਮੇਰਾ ਕੰਮ। ਕੋਈ ਨਾ ਚੱਲਦੇ ਹਾਂ ਤੜਕੇ। ਲੈ ਦੱਸ ਹੁਣ ਕਿਵੇਂ ਕਰਨੀ ਆ ਅੱਜ ਚੁੱਪ ਕੀਤੇ ਗੱਡੀ ਨੀ ਚੱਲਣੀ ਮੈਂ ਦੱਸਦਾ। ਕਰਨਾ ਕੀ ਹੈ ਮੈਂ ਜ਼ਬਾਨ ਫੜਾਈ ਬੈਠਾ ਮੁੱਛ ਦਾ ਸਵਾਲ ਹੈ ਸਾਰਾ ਪਿੰਡ ਜਾਣਦਾ ਵੀ ਮੇਰੀ ਜ਼ਬਾਨ ਪੱਕੀ ਤੇ ਮੁੱਛ ਖੜੀ। ਜ਼ਬਾਨਾਂ ਪੱਕੀਆਂ ਤੂੰ ਕਰੀ ਚੱਲ ਮੁੰਡੇ ਨੂੰ ਪਾਲਦੇ ਪੋਸਦੇ ਅਸੀਂ ਮਰ ਗਏ ਸਾਨੂੰ ਕਿਸੇ ਭੜੂਏ ਨੇ ਪੁੱਛਿਆ ਹੀ ਨਹੀਂ। ਨਹੀਂ ਨਹੀਂ ਭੈਣ ਜੀ ਅਸੀਂ ਆਉਣਾ ਹੀ ਸੀ। ਤੂੰ ਤਾਂ ਚੁੱਪ ਹੀ ਰਹਿ ਭਾਬੀ ਆਹੋ ਤੁਸੀਂ ਤਾਂ ਜਮਾ ਹੀ ਬਗਾਨਾ ਕਰਤਾ ਮੈਨੂੰ ਜਦੋਂ ਮੇਰੇ ਮਾਂ ਜਾਏ ਨੇ ਮੈਨੂੰ ਵਾਲ ਵਾਂਗੂ ਕੱਢ ਕੇ ਬਾਹਰ ਸੁੱਟਤਾ ਤੇ ਤੇਰੇ ਤੇ ਬਗਾਨੀ ਧੀ ਤੇ ਕੀ ਗੁੱਸਾ ਕਰਾਂ ਮੈਂ ਨਾ ਜਿੱਥੇ ਮੇਰੇ ਸਹੁਰਿਆਂ ਦੀ ਰਿਸ਼ਤੇਦਾਰੀ 'ਚ ਇਹ ਹਰਜੀਤੇ ਦੇ ਸਾਗ ਨੂੰ ਹਾਂ ਕਰੀ ਬੈਠਾ ਉਹਨਾਂ ਨੂੰ ਕੀ ਜਵਾਬ ਦੇਵਾਂ ਮੈਂ ਇਹਦੀ ਮੁੱਛ ਜਾਂ ਜ਼ਬਾਨ ਨਹੀਂ ਹੈਗੀ। ਕਿਉਂ ਜੀ ਕਿਉਂ ਹੈ ਕਿਉਂ ਨਹੀਂ ਹੋਰ ਇਹਦੀ ਕੱਲੇ ਦੀ ਮੁੱਛ ਹੈ। ਹਾਂ ਹੈਗੀ ਆ ਹੈਗੀ ਆ ਤਾਂ ਬੋਲ ਕੋ ਜੀ। ਗੱਲ ਸੁਣਾ ਮੁੱਛਾ ਵਾਲਿਆ ਮਤਲਬ ਜੋਗਾ ਸਿਆਂ ਜੇ ਮੇਰਾ ਮੇਰੀ ਰਿਸ਼ਤੇਦਾਰੀ ਚ ਨੱਕ ਵੱਢਿਆ ਗਿਆ ਨਾ ਫਿਰ ਆਪਦੀ ਭੈਣ ਨੂੰ ਆਪਦੇ ਕੋਲ ਹੀ ਰੱਖ ਲਈ। ਮੈਨੂੰ ਹੁਣ ਇਹ ਦੱਸ ਤੂੰ ਜਾਣਾ ਕੇ ਜਾਵੇ। ਮੈਂ ਹੀ ਜਾਣਾ। ਬਹਿ ਜਾ ਪ੍ਰਾਹੁਣਿਆ ਉਹ ਤੁਹਾਨੂੰ ਆਉਂਦਿਆਂ ਨੂੰ ਦੇਖ ਕੇ ਮੈਨੂੰ ਚਾਹ ਚੜ ਗਿਆ ਸੀ ਬਈ ਰਾਤ ਨੂੰ ਦਾਰੂ ਪੀਵਾਂਗੇ ਕੁੱਕੜ ਬਣਾਵਾਂਗੇ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਤੁਸੀਂ ਤਾਂ। ਕਦੋਂ ਕੋ ਬਣਾਉਣਾ ਪ੍ਰੋਗਰਾਮ? ਗੱਲ ਸੁਣੋ ਕਿਉਂ ਮੇਰਾ ਹਲਟ ਫੇਲ ਕਰਨ ਤੇ ਤੁਲੇ ਤੁਸੀਂ ਯਾਰ ਮੈਨੂੰ ਇਹ ਹੈ ਵੀ ਮੇਰੀ ਜ਼ੁਬਾਨ ਤੇ ਮੇਰੀ ਮੁੱਛ ਦਾ ਕੀ ਬਣੂ। ਬਾਪੂ ਜੇ ਇਸ ਉਮਰ ਚ ਭੂਆ ਕਿਤੇ ਹੋਰ ਤੋਰਨੀ ਪੈ ਗਈ ਫਿਰ ਤੇਰੀ ਜ਼ੁਬਾਨ ਪੱਕੀ ਬੰਦ ਤੇ ਮੁੱਛ ਥੱਲੇ ਫਿਰ ਤੈਨੂੰ ਚੰਗਾ ਲੱਗੂ। ਮੈਂ ਕਿਹਾ ਜੀ ਮੇਰੇ ਹਿਸਾਬ ਨਾਲ ਗੱਲ ਵੱਧ ਕੀ ਲੱਗਦੀ ਹੈ ਤੁਸੀਂ ਹੁਣ ਜਵਾਬ ਦੇ ਹੀ ਆਓ ਜਾਓ। ਆ ਜਾ ਬਾਪੂ ਸਕੂਟਰ ਸਟਾਰਟ ਹੈ ਪਰੇ ਆਟੋ ਸਕੂਟਰ ਦਾ ਹਾਲ ਵੀ ਮੇਰੇ ਵਰਗਾ ਹੀ ਹੋਇਆ ਪਿਆ।
ਵਿਖੇ ਮੇਰੀ ਜਾਨ ਨੂੰ ਸਿਆਪਾ ਪਾਇਆ ਇਹਨਾਂ ਨੇ। ਤੇਰਾ ਤਾਂ ਆਲਿਆ ਡੋਲਾ। ਏ ਓ ਮਾਸਟਰ ਜੀ, ਉਹ ਲੈ ਚਲੋ ਮੈਨੂੰ। ਉਹ ਚੰਗਾ ਹੋਇਆ ਤੁਸੀਂ ਮਿਲ ਗਏ। ਉਹ ਮੈਂ ਇੱਥੋਂ ਮੋੜ ਤੱਕ ਹੀ ਜਾਣਾ। ਉਹ ਤੋਰ ਲਓ ਹੁਣ ਮਾਸਟਰ ਜੀ, ਨਾਲੇ ਇੱਥੇ ਕਿਹੜਾ ਛੇਤੀ ਬੱਸ ਆਉਣੀ ਹੈ। ਮੇਰਾ ਪਹੁੰਚਣਾ ਬਹੁਤ ਜ਼ਰੂਰੀ ਹੈ। ਨਾਲੇ ਮਾਸਟਰ ਜੀ, ਕੱਲ੍ਹ ਖੂਹ ਵਾਲੀ ਸੱਤ 'ਤੇ ਤੁਹਾਡੀ ਗੱਲ ਚੱਲਦੀ ਸੀ ਅਤੇ ਤੁਹਾਨੂੰ ਬੜਾ ਯਾਦ ਕੀਤਾ। ਆਪਣੇ ਉਹ ਸੱਜਣ ਸਿੰਘ ਨੀ, ਉਹ ਜਿਹਦੀ ਆਪਣੇ ਪਿੰਡ ਵਾਲੇ ਫਿਰਨੀ 'ਤੇ ਆਟੇ ਦੀ ਚੱਕੀ ਆ, ਉਹਦੇ ਮੁੰਡੇ ਦਾ ਕਿਰਿਆ ਰਿਸ਼ਤਾ ਹੋ ਗਿਆ। ਉਸ ਤੋਂ ਬਾਅਦ ਕਿਤੇ ਉਦੋਂ ਵੱਡਾ ਘਰ ਮਿਲ ਗਿਆ ਅਤੇ ਉਹ ਪਹਿਲਾਂ ਵਾਲੇ ਨੂੰ ਜ਼ਬਾਨ ਤੋਂ ਮੁੱਕਰ ਗਏ ਅਤੇ ਉਹ ਦੂਜੇ ਥਾਂ ਪੱਗ ਠੱਕ ਕਰਤੀ ਅਤੇ ਉਦੋਂ ਬਾਅਦ ਕਿਤੇ ਅਮਰੀਕਾ ਵਾਲੇ ਦਾ ਰਿਸ਼ਤਾ ਆ ਗਿਆ, ਫਿਰ ਦੂਜੇ ਵਾਲਿਆਂ ਤੋਂ ਵੀ ਮੁੱਕਰ ਗਏ। ਹੁਣ ਭਾਈ ਦੂਜੇ ਵਾਲੇ ਪੰਚਾਇਤ ਲਿਆਉਣ ਨੂੰ ਫਿਰਦੇ ਆ, ਮੈਨੂੰ ਲੱਗਦਾ ਹੈ ਠਾਣੋ ਠਾਣੀ ਹੋਣਗੇ। ਹਾਂ, ਉਸ ਕਰਕੇ ਤੁਹਾਡੀ ਗੱਲ ਚੱਲਦੀ ਸੀ ਕਿ ਜ਼ਬਾਨ ਹੋਵੇ ਮਾਸਟਰ ਜੋਗਾ ਸਿੰਘ ਵਰਗੀ। ਬਸ ਜੋ ਕਹਿਤਾ ਪੱਥਰ ਤੇ ਲਕੀਰ ਆ। ਮਾਸਟਰ ਜੀ, ਆ ਬਸ ਮੋੜ ਤੇ ਲਾ ਦਿਓ ਮੈਨੂੰ, ਲਾ ਦਿਓ ਲਾ ਦਿਓ, ਆ ਲਾ ਦਿਓ ਮਾਸਟਰ ਜੀ। ਹਾਂਜੀ ਹਾਂਜੀ ਮਾਸਟਰ ਜੀ, ਬਸ ਇੱਥੇ ਜਾਣਾ ਸੀ ਮੈਂ। ਚੰਗਾ ਮਾਸਟਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਜੋਗਾ ਸਿਆ ਉਹਦੇ ਤਾਂ ਬੜੇ ਸੋਹਲੇ ਗਾਉਂਦਾ ਸੀ ਆਪਦੇ, ਬਈ ਸਾਡੀ ਗੁੱਡੀ ਐਵੇਂ ਨੀ ਚੜੀ। ਜੋਗਾ ਸਿੰਘ ਜ਼ਬਾਨ ਦਾ ਪੱਕਾ ਤੇ ਮੁੱਛ ਖੜੀ। ਕਿੱਥੇ ਗਈ ਓ ਤੇਰੀ ਪੱਕੀ ਜ਼ਬਾਨ ਨਾਲੇ ਖੜੀ ਮੁੱਛ? ਮੈਂ ਕੀ ਕਰਦਾ? ਮੈਂ ਸਾਰੇ ਰਿਸ਼ਤੇਦਾਰਾਂ ਨੂੰ ਦੱਸਦਾ ਬਈ ਸਾਡੀ ਪਾਲੀ ਨੂੰ ਚੰਗਾ ਪਰਿਵਾਰ ਮਿਲ ਗਿਆ, ਚੰਗੇ ਬੰਦੇ ਨੇ, ਚੰਗਾ ਸੋਹਣਾ ਮੁੰਡਾ, ਰਿਸ਼ਤਾ ਪੱਕਾ ਕਰਤਾ। ਪਾਣੀ ਮਿਲੂਗਾ ਜੀ ਪੀਣ ਨੂੰ? ਤੈਨੂੰ ਕਿਤੇ ਮੈਂ ਲੈਮਨ ਠੰਡਾ ਨਾ ਪਿਲਾ ਦਾ, ਦਫਾ ਹੋ ਜਾ ਜੇ ਪਲੀ ਚੋਂ ਨਾ ਚਲੇ ਦਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਜਿੰਦਰਾ ਲੱਗਾ ਪਿਆ, ਮਿੱਠਾ ਸਿੰਘ ਜੀ ਕਿੱਥੇ ਹੈ? ਉਹ ਤੇ ਟਰੱਕ ਤੇ ਸੰਗਤ ਲੈ ਕੇ ਪੌਂਟਾ ਸਾਹਿਬ ਗਏ ਹੈ। ਬਾਈ ਜੀ, ਕੋਈ ਕੰਮ ਸੀ, ਕੋਈ ਸੁੱਖ ਸੁਨੇਹਾ? ਭੈਣ ਜੀ, ਗੁੱਸਾ ਛੱਡ ਵੀ ਦਿਓ ਹੁਣ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਰੱਖੇ ਹੁੰਦੀ ਹਾਂ। ਹੱਥ ਨਾ ਲਾਏ ਮੈਨੂੰ, ਚਾਰ ਗਿੱਠਾ ਪਰਾ ਹੋ ਕੇ ਬਹਿ ਨਾ, ਮੇਰਾ ਗੁੱਸਾ ਟੈਲਾ ਹੋਵੇ ਨਾ ਮੈਂ ਕੁਝ ਖਾਵਾਂ ਪੀਵਾਂ ਜਦੋਂ ਤੱਕ ਤੇਰੇ ਵਾਲਾ ਨਾ ਜਵਾਬ ਨਹੀਂ ਦੇ ਕੇ ਆਉਂਦਾ ਉਹਨਾਂ ਨੂੰ। ਵੀਰ ਜੀ, ਮੈਂ ਇੰਨਾ ਕੁਛ ਬਣਾਈ ਬੈਠੀ ਹਾਂ, ਤੁਸੀਂ ਕੁਛ ਦੱਸ ਦਿਓ, ਉਹ 'ਚੋਂ ਕੁਛ ਖਾਓਗੇ? ਕੀ ਕੁਛ ਬਣਾਇਆ? ਨਾ ਮਤਲਬ ਹੀ ਨਹੀਂ ਕੁਝ ਖਾ ਜੀਏ, ਸਾਡੇ ਵੱਲੋਂ ਤਾਂ ਤੁਸੀਂ ਵਰਤੀ ਸਮਝੋ। ਬਾਪੂ ਜੀ, ਕੀ ਬਣਿਆ? ਹਿੰਮਤ ਨਹੀਂ ਪਈ। ਆ ਸੁਣ ਲੋ, ਉਂਝ ਗੱਲ ਗੱਲ ਤੇ ਮੁੱਛ ਖੜੀ ਮੁੱਛ ਖੜੀ, ਉਂਝ ਹਿੰਮਤ ਨਹੀਂ ਪਈ। ਮੇਰੀ ਹਿੰਮਤ ਵੇਖ ਹੁਣ ਤੂੰ। ਓ ਲੱਡੂ, ਚੱਲ ਪੁੱਤਾਂ ਚੁੱਕ ਚੋਲਾ। ਓ ਬੁਆ, ਕੀ ਹੋਇਆ ਤੁਹਾਨੂੰ? ਪਾਣੀ ਲੈ ਕੇ ਆਉਣਾ ਮੈਂ। ਤੇਰੇ ਤੇ ਕੀ ਹੋ ਗਿਆ? ਉਹਨੇ ਕੰਮ ਕੋਲ ਗਿਆ। ਦੇ ਪਾਣੀ ਲੈ, ਬੁਆ ਪਾਣੀ। ਭੈਣ ਜੀ, ਉੱਠ ਕੇ ਬੈਠੋ। ਓ ਵੀਰੇ, ਪਾਣੀ ਪਾ ਦੇ, ਪਾਣੀ ਗੋਲੀ ਪਾ ਦੇ। ਸਾਰਾ ਕਸੂਰ ਮੇਰਾ ਹੀ ਆ, ਇਹਨਾਂ ਨੇ ਨਾ ਮੇਰੇ ਘਰ ਤੇ ਆ ਕੀਤੀ ਆ। ਦੋ ਦਿਨ ਤਾਂ ਦਿਓ ਯਾਰ। ਬੇਬੇ, ਫਿਰ ਮੈਂ ਤੇਰੇ ਕੋਲ ਰਹੂੰਗੀ ਬਾਪੂ ਕੋਲ। ਲੱਡੂ ਪੁੱਤ ਬੈਠ ਉੱਥੇ, ਬਹਿ ਜਾ ਮੇਰੇ ਕੋਲ ਯਾਰ, ਮੈਂ ਕਰਦਾ ਕੁਛ। ਬੇਬੇ, ਫਿਰ ਸਮਾਨ ਵਾਲੀ ਟਰਾਲੀ ਕਦੋਂ ਕੁ ਭੇਜੀਏ? ਜਿੰਨੀ ਛੇਤੀ ਹੋ ਸਕੇ। ਚੰਗਾ ਲੱਡੂ, ਤੂੰ ਬੁੱਤ ਕਿਹੜੀ ਟਰਾਲੀ? ਬੱਲੇ ਕਿੰਨੇ ਚਾਵਾਂ ਨਾਲ ਧੀ ਪਰਦੇ ਸੁਣ ਤੋਰੀ ਸੀ। ਉਹ ਚੱਲ ਫਿਰ ਇੱਕ ਦਿਨ ਤਾਂ ਦਿਓ। ਨਾ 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 ਭੂਆ, ਇੰਨੀ ਜ਼ਾਲਮ ਨਾ ਪਾਣਾ, ਅੱਜ ਦੀ ਰਾਤ ਤਾਂ ਦੇ ਦੇ ਵਿਚਾਰੇ ਬਾਪੂ, ਨਾਲੇ ਸਾਡਾ ਬਾਪੂ ਜ਼ੁਬਾਨ ਵਾਲਾ ਬੰਦਾ ਹੈ। ਭੂਆ ਕਰਦੇ ਹਾਂ ਬਣ ਕੀ ਗੱਲ, ਆ ਬੇਬੇ ਦੀ ਹਾਲਤ ਦੇਖ। ਆ
दिता जवाब होना चाहिए हो जूगा नहीं तो फिर आ बैठी हूं मैं इत्थे फिर ना कोई कवे मैनू बिल्कुल नहीं जो मननी मैं कहे दी लगी ना तैनू भी समझ चल खान पी ली लिया कुछ हिली बैठी है गल्लां करनियां सौखियां उखे बोल बगाने मैं पाई तैं बुझी इन्नी आखनी रेंदी गुजी तैनू पता मैं कित्थों बोलना तू प्रौणे आ जिथों मर्जी बोल पर मैं जेड़ा सवेरे कुड़ी आले नू ना करके आउणी आ ओ सलाह दे सलाह ओ सलाह यार देख जोगा सिया तैनू मैं सलाह देवा हां हां भाई खादी पीती आले बंदे कोलों कदे सलाह ना लो जदों सलाह लो ना ते सोफी बंदे कोलों लो समझे ना तू दिने तक कही जांदा सी भी पहला दारू पिया मीट दी तारीख वा फिर सलाह बाहर आऊगी हुन कही जाना सोफी बंदे तो सलाह लेनी चाहिदी ओ तो मैं झूठ बोलया तैनू मैं गया कुकड़ का कड़ वड़ लूंगा ओ पूरा गल सुन मेरे लिए यार रिहाई से छोड़ दियो मैं रोटी नहीं खानी ओ सलाह देनी जेड़ी ना मैं सलाह की होया बापू होना की है सलाह लेनी सीगी ਕੁੜੀ ਆਲੇ ਨੂੰ ਨਾ ਕਰਨ ਬਾਰੇ ਆ ਪਿਆ ਲੰਮੀਆਂ ਤਾਣੀ ਸਿਆਣੇ ਕਹਿੰਦੇ ਨੇ ਜੇ ਕੋਈ ਉੜਜਾ ਕੰਮ ਲੋਟ ਨਾ ਆਵੇ ਛੋਟਿਆਂ ਦੀ ਵੀ ਰਾਇ ਲੈ ਲੈਣੀ ਚਾਹੀਦੀ ਹੈ ਨਾ ਹੁਣ ਤੂੰ ਸਲਾਹ ਦੇਵੇਂਗਾ ਮੈਨੂੰ ਹਾਂ ਚੱਲ ਦੇ ਦੱਸ ਬੋਲ पुत्रा क्या तू यार रेख च मेख मारी है सारा बोझ ही लाता अज सौ सुखदी नींद मेख वांगू तां पाली गड्डी पई है मेरे दिल च देखे नहीं मैं कुछ नहीं अपने तू जाके चाह फड़ाया सिर ढक ला ते नाले सासरी गल बुला दी चंगा होया बीबी तू मैनू दसदा नहीं तो मैं जांदी ना गल कढ़नी सी पड़े मुंह तेरे कमरे किसे थां दी तू ना बा जाई अच्छा चाह फड़ा के ना अंदर जाके कपड़े सांभ ली ठीक है
आजा पुत आजा लिया चाह। एदी की लोड़ सी जी, तुसी मुरे चक ता लेनी है। आए किवें चक लेनी है? मैं गल ही इहो जी करनी है। सत श्री अकाल पुत, ए गुड्डी यही कुड़ी है जी? माड़े भाग मेरे मुंडे ते मूर्त वर्गी कुड़ी हथों कढ ली बांदर ने। तुसी कुछ किया जी? है? नहीं जी नहीं, खान पीण तो पहला रब दा नां लै लईदा। चंगी गल है जी, चंगी गल है। एक गल दसो जी मैनू, कोई मां बाप आपदी गौ वर्गी धी नू भला कोई खूह च धक्का देऊगा? ना जी ना, फिर मापे कहदे होए, ओह तां कसाई होए। हाँ, सारे मापे यही चाहते है जी के अपनी धी वालों उन्हां नू ठंडड़ी हवा आवे। बिलकुल बिलकुल, अजे तक तां कम ठंडा ही है। फिर तुसी भी चाहते होंगे? बिना शक। मेरा मुंडा पलिया भूआ कोले, ए थोनू भी पता है। मेरियां अखां तो ओले सी, मैनू नहीं लग्या पता। मुंडा मेरा एक नंबर दा लौफर है, नशे पत्ते करदा, जुआ खेडदा, सारी सारी रात घरे नहीं वड़दा। मैनू तां उहदा किसे कुड़ी नाल भी चक्कर लगदा, मैं किवें दसां? मैं उहनां चों नहीं जिन्हां दा मुंडा विगड़ जे तां उह कहिंदे आ भी इहनू विआह दिओ, सुधर जूगा ना। धियां सब दियां सांझियां हुंदियां जी। मैं जिहड़ी गल कहनी सी कहती, बस आपदी कुड़ी दा रिश्ता मेरे मुंडे नूं ना करे। हां ਇਹ ਕੀ ਮਜ਼ਾਕ ਹੈ ਜੀ? ਮਜ਼ਾਕ ਨਹੀਂ ਜੀ, ਸੱਚਾਈ ਹੈ। ਜੇ ਤੁਸੀਂ ਫਿਰ ਵੀ ਰਿਸ਼ਤਾ ਕਰਨਾ ਹੈ ਤਾਂ ਤੁਹਾਡੀ ਮਰਜ਼ੀ, ਕਰ ਦਿਓ। ਹਾਂ, ਮੈਂ ਜਿਹੜੀ ਜ਼ੁਬਾਨ ਕੀਤੀ ਸੀ, ਮੈਂ ਜ਼ੁਬਾਨ ਦਾ ਪੱਕਾ ਹੈ ਤੇ ਮੁੱਛ ਖੜੀ ਹੈ। ਹਾਂ, ਫੈਸਲਾ ਤੁਹਾਡੇ ਹੱਥ ਹੈ। ਫੈਸਲਾ ਤਾਂ ਤੁਸੀਂ ਸੁਣਾਈ ਦਿੱਤਾ ਹੈ, ਧੰਨਵਾਦ। ਹਲੇ ਡੁੱਲੇ ਬੇਰਾਂ ਦਾ ਕੁਛ ਬਹੁਤਾ ਵਿਗੜਿਆ ਨਹੀਂ ਸੀ। ਸ਼ੁਕਰਾ ਰੱਬ ਦਾ, ਗੱਲ ਬਾਹਲੀ ਵਧੀ ਨਹੀਂ ਸੀ ਹੋਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਗੱਲ ਓਨੀ ਵੀ ਨਹੀਂ ਵਧੀ ਜਿੰਨੀ ਮੈਂ ਸੋਚੀ। ਮੇਰੇ ਹਿਸਾਬ ਨਾਲ ਤੁਸੀਂ ਕੁਛ ਕਿਹਾ ਜੀ? ਨਹੀਂ ਨਹੀਂ ਜੀ, ਤੁਰਨ ਤੋਂ ਪਹਿਲਾਂ ਵੀ ਰੱਬ ਦਾ ਨਾਂ ਲੈ ਲਈਦਾ ਜੀ। ਬਚ ਗਏ ਬਚ ਗਏ। ਬੜਾ ਟਾਈਮ ਲਾਤਾ। वाह भाई, क्या मोर्चा बंदी कीती है। ओए खाली हाथ बैठे हो, कोई अपने हाथ च डंडा फड़ो, कृपाण फड़ो, कोई मेरे गिट्टे छांगो, गोडे भन्नो, धौण वड्डो मेरी। क्यों बापू, मेरे आला फार्मूला कम नहीं आया? इत्थे मेरी तुसी मौला मौला कराई पई सी, उत्थे मेरी कुड़ी आले मूरे अल्ला अल्ला होई पई सी। ओए पुत्रा, ओए तेरा ही फार्मूला कम आया। इहदा मतलब ना होगी? ओ मैं क्या, तू ना दी गल करदा, नुक्कर भी होगी। ओ बल्ले भूआ, जल्दी रह, बनाती गल। हाँ भी प्रौणिया, तू दस भी केड़ा रिश्ता पक्का कीता सी, लिया दिखा। केड़ी कुड़ी है, कित्थों दे बंदे है, केड़ा पिंड है, जमीन किन्नी है, दिखा कुड़ी दी फोटो, करिए मुंडे दा व्याह। तुसी भी केड़ी पुछगिछ लेके बह गए हो, इन्हां ने जेड़ा सोचा होना, ठीक ठाक ही सोचा होना। आपां इन्हां दे नाल चल रहे हैं, कुड़ी नूं झट मंगड़ी पट व्याह दी गल करके घरे लिआउने आ चुन्नी चढ़ा के। केड़ा रिश्ता, किन्नी जमीन, कुआ, केड़ी कुड़ी तां नहीं गल बोल। भरजाई तू कि नड़ा नवे दा चक्कर पा के बह गई है, दो दिन हो गए तेरे चौंके बैठी नु है। उधर मेरा डंगर बच्चा भुखा बद्दा, मेनू सारा पिंड सरपंचनी बनाउन नु फिरदा, उठे मैं सरपंचनी बनना। तू की गल्ला मारी जानी, कुड़ी वेखन जाना, फेर करेंगे काम दिया गल्ला। आ जी केरा तू भी पिंड तोरो फिरती पिंड मार सेल्फ है। हुण तां सारा कुत्ती कचीरा निबड़िया सी, हुण रह पैंदे मुड़के मार दे केड़ा, पिंड काम बहुत है। चलो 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 चल चल चल, फेर ओही गल्ला फेर मारेंगे केड़ा, भजू भजू करी जांदे आ।
ਮਾਲੀ ਦੀ ਫੋਟੋ ਇੱਥੇ ਕਿਵੇਂ ਬੇਬੇ ਹਾਂ ਆ ਫੋਟੋ ਓਹੋ ਤੇਰੇ ਪਿਓ ਦਾ ਵੀ ਨਾ ਸਰਿਆ ਪਿਆ ਕੁੜੀ ਵਾਲੇ ਨੇ ਜਵਾਬ ਤਾਂ ਦਿਆ ਆ ਫੋਟੋ ਨਹੀਂ ਮੋੜ ਕੇ ਆਇਆ ਫੜਾ ਇੱਧਰ ਚੁੱਲ੍ਹੇ ਚ ਡਾ ਕੇ ਆਵਾਂ ਸਾਰੇ ਸਿਆਪਾ ਤਾਂ ਇਹਦਾ ਚੁੱਲ੍ਹੇ ਚ ਡਾ ਦੇਣਾ ਜਵੇ ਦੇਖਦਾ ਜਾਈ ਜੀਤ ਕਰਦਾ ਘੋਟਣਾ ਮਾਰ ਕੇ ਨਾ ਤੇਰੇ ਸਿਰ ਚ ਮਧਾਣੀ ਚੀਰਾ ਪਾ ਦਿਆ ਤੇਰਾ ਤੇ ਉਹ ਹਾਲ ਹੋ ਗਿਆ ਮਰਜੋ ਚਿੜੀਓ ਜੀਪੋ ਚਿੜੀਓ ਵੈਸੇ ਬੇਬੇ ਆਹ ਗੱਲ ਵੀ ਉਰੀ ਬਣੀ ਹੂ ਨਾ ਚਿੜੀ ਵਿਚਾਰੀ ਕੀ ਕਰੇ ਠੰਡਾ ਪਾਣੀ ਪੀ ਮਰੇ ਕਰਾਵਾਂ ਤੈਨੂੰ ਵਿੱਚ ਨੰਬਰਦਾਰੀ ਚੱਲ ਅੰਦਰ ਪੜੋ ਲੈ ਜਿਆ ਨਾ ਹੋਵੇ ਤੇ ਬੇਬੇ ਗਿਆ ਤਾਂ ਤੇਰੇ ਧੀਆਂ ਜਾਣਾ ਕਰੀ ਤੂੰ ਟੁੱਟਾ ਛਤਰੰਗ ਵਾਧਾ ਜਾਣਾ ਉਹ ਭਾਈ ਧੰਨ ਕੁਰੇ ਜੇ ਤੁਹਾਡੇ ਘਰ ਦਾ ਮਸਲਾ ਹੱਲ ਹੋ ਗਿਆ ਹੋਵੇ ਤਾਂ ਆਪਾਂ ਸਰਪੰਚੀ ਦਾ ਹੀ ਮਸਲਾ ਹੱਲ ਕਰ ਲਈਏ ਆਏ ਬਾਈ ਜੀ ਪੂਆ ਸਾਹਮਣੇ ਨਾ ਆਈ ਮੇਰੇ ਮੈਂ ਤੈਨੂੰ ਦੱਸਾਂ ਚਾਚੀ ਲੱਡੂਆਂ ਦੀ ਤਿਆਰੀ ਕਰ ਅੱਧੇ ਤੋਂ ਜ਼ਿਆਦਾ ਪਿੰਡ ਦੀ ਸਹਿਮਤੀ ਤੇਰੇ ਨਾਲ ਹੈ ਹੋਰ ਕੀ ਚਾਚੀ ਪਰਸੋਂ ਪਾ ਕੇ ਸਰਪੰਚੀ ਦੇ ਹਾਰ ਤੇ ਵਜਾ ਦੇਣੇ ਆ ਢੋਲ ਬੜੀ ਮਿਹਰਬਾਨੀ ਭਾਈ ਪਰ ਕਈ ਵਾਰੀ ਢੋਲ ਦਾ ਪੁੜਾ ਪਾੜਦਿਆਂ ਪਤਾ ਨਹੀਂ ਲੱਗਦਾ ਮੇਰੇ ਅੰਦਰ ਤੇ ਸਰਪੰਚੀ ਦੇ ਕੀੜੇ ਹੀ ਆ ਪਰੰਬੋ ਦੇ ਅੰਦਰ ਐਡੇ ਐਡੇ ਮਲੱਪ ਚੱਲੇ ਪਏ ਛੇਤੀ ਕੀਤੇ ਮੈਦਾਨ ਛੱਡਣ ਵਾਲੀ ਨਹੀਂ ਉਹ ਮੈਦਾਨ ਤਾਂ ਨਹੀਂ ਛੱਡਦੀ ਤੇ ਦੁਨੀਆਂ ਭਾਵੇਂ ਛੱਡ ਜੇ ਮੈਂ ਤਾਂ ਸਰਪੰਚ ਨਹੀਂ ਆ ਤੁਹਾਡੇ ਪੱਖ ਦੀ ਗੱਲ ਹੀ ਕੀਤੀ ਆ ਉਹ ਕੁਝ ਨਹੀਂ ਅਮਲੀਆ ਤੈਨੂੰ ਨਹੀਂ ਗਿਆ ਆ ਮੁੰਡੇ ਨੂੰ ਘੂਰ ਦਿੱਤੀ ਆ ਮਾੜੀ ਜੀ ਉਹ ਹਰਜੀਤ ਚੱਲ ਪੁੱਤ ਬਾਅਦ ਚ ਕਰਦੇ ਗੱਲ ਆਪਾਂ ਅੱਛਾ ਤੁਸੀਂ ਕੁੜੇ ਧੰਨ ਕੁੜੇ ਤੇਰਾ ਤਾਂ ਸਰਪੰਚੀ ਵਾਲਾ ਝੰਡਾ ਗੱਡਿਆ ਪਿਆ ਬਸ ਤੂੰ ਨਾ ਕਿਸੇ ਕੋਲੋਂ ਪੱਲਾ ਛੜਾ ਲਈ ਆਊਗੀ ਤੇਰੇ ਕੋਲ ਮਿੱਠੇ ਪੋਚੇ ਮਾਰਨ ਲੈ ਬਾਬਾ ਜੀ ਇਹ ਕਿਵੇਂ ਹੋ ਸਕਦਾ ਅਖੇ ਸੁੱਖਾਂ ਸੁੱਖ ਦੀ ਨੂੰ ਆ ਦੇਣੇ ਆਏ ਮੈਂ ਨਹੀਂ ਆਉਂਦੀ ਕਿਸੇ ਦੀ ਗੱਲ ਚ ਬੇਫਿਕਰ ਰਹੋ ਤੁਸੀਂ ਉਹ ਮੈਥੋਂ ਤਾਂ ਪਹਿਲਾਂ ਹੀ ਵਧਾਈਆਂ ਲੈ ਵੀ ਲਓ ਤੇ ਵਧਾਈਆਂ ਦੇ ਵੀ ਦਿਓ ਤੇ ਮੈਂ ਤਾਂ ਜਾ ਕੇ ਆਪਦਾ ਕਰਾਂ ਵਸੀਲਾ ਓਏ ਅਮਲੀਆ ਤੂੰ ਪਿੰਡ ਚ ਰਹਿਣਾ ਕਿ ਨਹੀਂ ਰਹਿਣਾ ਰਹਿਣਾ ਭਾਈ ਰਹਿਣਾ ਚੰਗਾ ਜੀ ਸੱਚੜੀ ਦਾ ਚੰਗਾ ਵੀ ਹੁਣ ਤੁਹਾਡੇ ਤੇ ਡੋਰੀਆਂ ਭਰਾਓ ਸਿਕਾ ਆ ਬਈ ਆਓ ਸਿਕਾ ਪਾਓ ਤੁਸੀਂ ਮੱਝਾਂ ਨੂੰ ਦਾਣਾ ਦੁੱਧ ਚੋਲ ਲਈਏ ਮੈਂ ਬਾਲਟੀ ਲੈ ਕੇ ਆਈ ਪੂਆ ਵੀਰੇ ਕਦੇ ਤੰਦੂਰ ਚ ਫਸਿਆ ਕੁੱਤਾ ਦੇਖੀਏ ਓਏ ਹਾਏ ਮਾਰਦਾ ਓਏ ਵੈਸੇ ਬਾਪੂ ਤੈਨੂੰ ਕੀ ਲੱਗਦਾ ਬਣੂ ਗੱਲ ਚੁੱਪ ਕਰਕੇ ਰੋਟੀ ਖਾ ਵੈਸੇ ਬਾਪੂ ਇੱਕ ਗੱਲ ਹੈ ਜੇ ਹਰਜੀਤ ਵੀਰੇ ਦੀ ਥਾਂ ਤੇ ਮੈਂ ਹੁੰਦਾ ਨਾ ਤੇ ਤੁਸੀਂ ਮੈਨੂੰ ਕੁੜੀ ਦੀ ਫੋਟੋ ਦਿਖਾਈ ਹੁੰਦੀ ਮੈਂ ਤਾਂ ਝੱਟ ਫੜ ਦੇਣੀ ਸੀ ਆਪਣੇ ਤਾਂ ਨਹੀਂ ਬਗਾਨੀ ਦੀ ਚਲਾ ਚਲਾ ਕੇ ਵੱਜਦੀ ਹਨਾ ਬੇਬੇ ਕਰਾਵਾਂ ਤੇਰੇ ਆਨੰਦ ਕਾਰਜ ਐਡੀ ਵੀ ਵੈਸੇ ਕੀ ਕਾਲੀ ਹੈ ਕੀ ਕਿਹਾ ਕੁਛ ਨੀ ਕੁਛ ਨੀ ਕੁਛ ਨੀ ਕੁਛ ਨੀ ਖਾਧੀ ਨੀ ਰੋਟੀ ਤੂੰ ਕਿਆ ਓਏ ਉਹਨੂੰ ਭੁੱਖ ਨਹੀਂ ਦੁੱਖ ਹੈ ਭੁੱਖ ਸਾਰਾ ਕੁਝ ਭੁਲਾ ਦਿੰਦੀ ਹੈ ਜਦੋਂ ਲੱਗੀ ਨਾ ਬੱਬਰ ਨੂੰ ਆਪੇ ਖਾਊਗਾ ਆ ਪਈਆਂ ਹਰਜੀਤ ਉਹ ਹਰਜੀਤ ਤੇ ਵੀਰੇ ਰੋਟੀ ਦਾ ਖਾ ਲਾ ਪਾਈ ਪਈ ਹੈ ਯਾਰ ਉਹ ਗਲਤ ਸੋਣਾ ਤੂੰ ਚੁੱਪ ਨਹੀਂ ਸੀ ਰਹਿ ਸਕਦੀ ਕੁਝ ਨਹੀਂ ਹੁੰਦਾ
हुणे आया खलोता। ज्ञानी पिछे मुड़ आया मिर्जिया। वेखा किदा तख्ते भन दा, एक मैनू सरपंची दा बोझ आ, उत्तों इन्हें लिया के अपना गड्डा फसाता विच। समझ नहीं लगती की करा। जे थोड़े तो नहीं कुछ हुंदा फिर मैं लभा कुछ स्कीम। खड़ा दे रख, देवा तेनू सरपंची। सरपंची ता मैं लैनी ही लैनी है, इहदे च मेरा कोई लालच नहीं। मैं धनकौर नालों उम्र च भी सियानी हाँ, तो पिंड दे हित च सोच दी भी सब नालों वध हाँ। हुण तुसी सारे लोग कहने हो कि अद्धे तो वध पिंड धनकौर नूं सहमति देण लई फिरदा। साडी तां सहमति तुहाडे नाल ही अंबो, पर असी तां जो पिंड च सुणिया उही तुहानूं दस्सिया। अंबो एक तां अपने पिंड विच सरपंची दी चोण सर्वसंमति नाल हुंदी आ, ते जे किते वोटां पैंदियां हुंदियां फिर आपां कोई खेड खेड दिंदे। ਪਿੰਡ ਵਾਲੇ ਚਾਹੇ ਕੁਛ ਵੀ ਕਹਿਣ, ਸਾਡੀ ਅੰਬੋ ਦੀ ਜਿੱਤ ਤਾਂ ਪੱਟੀ ਆ। ਬਾਕੀ ਜਿਵੇਂ ਕਹਿੰਦੇ ਹੁੰਦੇ ਆ, ਅੱਗੇ ਤੇਰੇ ਭਾਗ ਲੱਛੀਏ। ਐਡੀ ਵੀ ਕੋਈ ਗੱਲ ਨਹੀਂ, ਦੇਖਦੇ ਹਾਂ ਲੱਛੀ ਦੇ ਭਾਗ ਕੀ ਕਹਿੰਦੇ ਨੇ। ਜੇ ਹੋਊਗੀ ਕਰਮਚ ਸਰਪੰਚੀ ਤਾਂ ਕੋਈ ਮਾਈ ਦਾ ਲਾਲ ਖੋ ਵੀ ਨਹੀਂ ਸਕਦਾ। ਰੱਬ ਕਰੇ ਮਿਹਰ ਭਰਾ ਵੀ ਹੈ ਨੀ। ਹੈ ਹੈ ਨੀ ਲੈ, ਉਹਦਾ ਮੋਟਰਸਾਈਕਲ ਵੀ ਨਹੀਂ ਹੈਗਾ ਇੱਥੇ, ਨਾ ਚਾਹ ਨਾ ਪਾਣੀ, ਬਿਨਾਂ ਦੱਸਿਆ ਕਿੱਥੇ ਚਲਾ ਗਿਆ। ਅੱਗੇ ਤਾਂ ਕਦੀ ਮੈਨੂੰ ਬਿਨਾਂ ਪੁੱਛਿਆ ਕਿਤੇ ਗਿਆ ਨਹੀਂ। ਬੇਬੇ ਰਾਤ ਕੁੜੀ ਵਾਲੀ ਗੱਲ ਤੋਂ ਮੂੰਹ ਜਾ ਵੱਟੀ ਫਿਰਦਾ ਸੀ, ਕਿਤੇ ਗੁੱਸੇ ਜਾ ਕੇ ਮਿਸਤਰੀਆਂ ਦੇ ਮੁੰਡੇ ਵਾਂਗੂ ਉਨੀ ਇੱਕੀ ਨਾ ਕਰ ਜੇ। ਕਿਹੋ ਜਿਹੀ ਭਾਖਿਆ ਕਰਦਾ ਸਵੇਰੇ ਸਵੇਰੇ, ਕੋਈ ਚੱਜ ਦੇ ਬੋਲ ਕੱਢ ਲੈ ਮੂੰਹੋਂ। ਕੁੱਤਾ ਡਿੱਗ ਪਿਆ ਖੂਹ ਚ, ਉਹਨੂੰ ਬਾਹਰ ਕੱਢਣਾ। ਐ ਤਾਂ ਦੱਸ ਹਰਜੀਤ ਖੇਤ ਨੀ ਆਇਆ। ਓਏ ਉਹ ਨੀ ਆਇਆ, ਮੇਰੀ ਰੋਟੀ ਭੇਜਦੀ ਨਾਲੇ ਚਾਹ ਭੇਜਦੀ ਖੇਤ। ਰੋਟੀ ਦੀ ਲੱਗੀ ਰਹਿੰਦੀ, ਪਤਾ ਨੀ ਕਿੱਥੇ ਗਿਆ ਹੋਣਾ। ਵੇ ਹਰਜੀਤ ਕਿੱਥੇ ਗਿਆ ਸਾ ਸਵੇਰੇ ਸਵੇਰੇ, ਉਹ ਵੀ ਮੈਨੂੰ ਬਿਨਾਂ ਦੱਸਿਆ। ਪੈਰੀ ਪੈਣੀ ਅੰਬੋ, ਜ਼ਿਆਦਾ ਪੈਰੀ ਪੈ ਜਾ ਜਾਂ ਮੁੰਡੇ ਦੇ ਗੱਲ ਪੈ ਜਾ। ਰੇਲ ਦੀ ਪਟਰੀ ਤੇ ਪਿਆ ਸੀ, ਛਿੰਦੇ ਦੀ ਨਿਗਾਹ ਪੈ ਗਈ ਇਹਨੂੰ, ਤੂੰ ਘੜੀਸ ਕੇ ਲੈ ਕੇ ਆਇਆ। ਮੁੰਡੇ ਨੇ ਮੇਰੇ ਕੋਲ ਸਾਰਾ ਰੋਣਾ ਰੋਤਾ, ਹੁਣ ਕੋਈ ਗੱਲ ਨਹੀਂ ਜਿਹੜੀ ਮੈਂ ਤੋਂ ਲੁਕੀ ਛਿਪੀ ਹੋਵੇ ਨਾ। ਭਾਈ ਕਿਉਂ ਤੁਸੀਂ ਜਵਾਨ ਮੁੰਡੇ ਨੂੰ ਹੱਥੋਂ ਗਾਉਣਾ ਮੇਰੇ ਹੁੰਦੇ, ਕਿੱਡਾ ਵੱਡਾ ਕੰਮ ਹੈ। ਨਹੀਂ ਜੇ ਮੈਂ ਕੁੜੀ ਦੇ ਪਿਓ ਨੂੰ ਜਾ ਕੇ ਕਹਾਂ, ਉਹਦੀ ਕੀ ਮਜਾਲ ਮੇਰਾ ਕਿਹਾ ਮੋੜ ਦੇ। ਬਾਕੀ ਭਾਈ ਤੁਸੀਂ ਆਪਣੀ ਫੋਕੀ ਹੈਂਕੜ ਪਿੱਛੇ ਮੁੰਡੇ ਦੀ ਬਲੀ ਦੇਣੀ ਹੈ, ਤੁਹਾਡੀ ਮਰਜ਼ੀ। ਆਏ ਕੀ ਝਾਕਦੀ ਹੈ ਮੁੰਡੇ ਕੰਨੀ, ਮਾਰਨਾ ਤਾਂ ਨਹੀਂ। ਆ ਬੈਠ ਮੇਰੇ ਕੋਲੇ, ਆ ਜਾ। ਮੈਂ ਜਦੋਂ ਗੱਲ ਸੁਣੀ ਕੁੜੇ ਮੈਨੂੰ ਤਾਂ ਚਾਅ ਚੜ ਗਿਆ। ਮੈਂ ਕਿਹਾ ਮੈਂ ਤੇ ਧਨਕੁਰ ਮਾਵਾਂ ਧੀਆਂ ਵਾਂਗੂ ਵਰਤਦੀਆਂ ਸੀ, ਹੁਣ ਸਾਡੀ ਰਿਸ਼ਤੇਦਾਰੀ ਹੋ ਜੂਗੀ, ਦੋ ਘਰ ਇਕੱਠੇ ਹੋ ਜਾਣਗੇ, ਨਾਲੇ ਸਰਪੰਚੀ ਵੀ ਆਪਣੇ ਹੀ ਘਰੇ ਰਹੂਗੀ। ਦੇਖ ਮੈਨੂੰ ਪਤਾ ਧਨਕੁਰੇ ਤੂੰ ਮੇਰਾ ਕਿੰਨਾ ਮਾਣ ਕਰਦੀ ਹੈ, ਤੂੰ ਮੈਨੂੰ ਹੀ ਮੂਹਰੇ ਰੱਖਣਾ। ਲੈ ਅੰਬੋ ਪਾਣੀ ਲੈ ਪੁੱਤ ਲੈ, ਠੰਡਾ ਪਾਣੀ ਪੀ ਤੇ ਮੇਰੀ ਗੱਲ ਨੂੰ ਠੰਡੇ ਦਿਮਾਗ ਨਾਲ ਸੋਚੀ। ਇੱਕ
एक वादा मैं तेरे नाल करदी हां, अगले 5 सालां नूं मैं तेरे हक च खड़ूंगी। बाकी गज्जन सिंह नाल सलाह कर ली, ठीक है? चल मुंडिया मैं छड़ के आ भाई। आ जा अंबो। बेबे बना ला रोटी, भूख लगी है। फिर मैं की करा, पकाओ ते खाओ। सारे तेरे बोड़े पाए होया भाई, तू ही छड़ दे ब्याली जिद। बापू तू ही समझा, तेनू नहीं लगी यार भूख। ओ तन कोरे, क्यों भुखिया मार दी? उठ ला रोटी, देख नाले जे तू अंबो सहमति देती अद्धी सरपंचनी तो तू ही बन जाना। पर ये हरजीते दे हाथों जे मौका लंघ गया ना, मुड़ के वेला ये हाथ नहीं आना, मन जा। इन्हां दे ही रांझे दे किस्से च मेरी सरपंची ते गई ना, उत्तों इहदा प्यो अग दी नाल, उन्नू कौन छेड़ू? उन्नू मैं मना लूं, तू अंबो वाला मसला हल कर। अच्छा एदी कहानी ते सिरे लग जू, मैनू सरपंचनी कह के कौन बुलाऊ? ओ आ वेखो, मैं तेनू दिन च 50 वारी सरपंचनी कह दिया करू, सरपंचनी सरपंचनी सरपंचनी। बेबे मैं भी कह दिया करू, सरपंचनी सरपंचनी सरपंचनी। तू चुप कर वे, 100 हथ रसा सिरे ते गंड, मैं नहीं सरपंची छड़नी। कमलिए, जे अपना हरजीता ही खुश नहीं है तो यह सरपंची अपने किस काम दी? मन जा, मन जा। मेरी भी एक शर्त आ, फिर बौटी तो पानी मैं वार के पीऊ। ओ तू भावे पानी दा टब वार के पी ली। ओ गल सुना है, मेरी भी एक शर्त है। ओए हरजीतिया, ए भूआ तेरी पी के मैनू कदे ललकरा नहीं मारन देंदी, ते पुत्रा तेरे व्याह ते जट ने ललकरा मारना ही मारना। पिंड वासियो, मैनू सरपंचनी बनाउण वास्ते जेड़ी तुसी मैनू सहमति दित्ती है, उस लई मैं तुहाडा बहुत बहुत धन्नवाद करदी हां। धन्यवाद करदी हाँ अपनी धिया वर्गी धन कौर दा, जिसने अपनी सारी सेवा लेखे ला के मैनू सहमति दित्ती है। मैं ते मेरी धी धन कौर पंचायत दे जिन्ने भी काम होणगे असी रल के करांगे। Thank you.
ਤਾਂ ਹੋ ਗਿਆ ਅੰਬੋ, ਮੇਰਾ ਕੰਮ। ਮੈਂ ਕਦੋਂ ਮੁੱਕਰਦੀ ਹਾਂ, ਭਾਵੇਂ ਹਾਰ ਪਏ ਪਵਾਏ ਲੈ ਜਾ। ਧਨਕੁਰੇ ਮਨਾ ਆਪਦੇ ਭਰਾ ਗੱਬਰ ਸਿੰਘ ਨੂੰ, ਚੱਲ ਤੜਕੇ ਕੁੜੀ ਵਾਲਿਆਂ ਦੇ ਘਰ ਚੱਲੀਏ। ਨਾ ਪਾਈਆ, ਉਦੋਂ ਤਾਂ ਤੂੰ ਬੜਾ ਜਿਉਣਾ ਮੋੜ ਸਾਹਮਣੇ ਵੇਖ, ਉਦੋਂ ਤਾਂ ਤੂੰ ਬੜਾ ਜਿਉਣਾ ਮੋੜ ਬਣਿਆ ਬੈਠਾ ਸੀਗਾ, ਹੈਂ? ਤੇ ਭੈਣ ਮੇਰੀ ਫੂਲਣ ਦੇਵੀ, ਅਖੇ ਜੀ ਹਮਨੇ ਜ਼ੁਬਾਨ ਦੀ ਹੈ ਅਭੀ ਰਿਸ਼ਤਾ ਤੜਵਾਓ। ਅੱਜ ਤਾਂ ਤੁਸੀਂ ਦੋਵਾਂ ਜਾਣੇ ਨੇ ਜਮਾਈ ਹੱਦ ਕਰਤੀ। ਮੈਂ ਪਿੰਡ ਦੇ ਬਾਹਰ ਆ ਕੇ ਕਹੀ ਜਾਂਦਾ ਵੀ ਇਹ ਉਹੀ ਪਿੰਡ ਹੈ ਜਿੱਥੇ ਮੈਂ ਕੁੜੀ ਵਾਲਿਆਂ ਨੂੰ ਨਾ ਕਰਕੇ ਗਿਆ। ਅਖੇ ਨਾ ਨਾ ਵੀਰਾ, ਤੇਰਾ ਦਿਮਾਗ ਨਹੀਂ ਕੰਮ ਕਰ ਰਿਹਾ। ਲਿਆ ਕੇ ਇੱਥੇ ਮੈਨੂੰ ਬਾਰ ਮੂਹਰੇ ਖੜਾ ਕਰਤਾ, ਫਿਰ ਮੈਂ ਕਿਹਾ ਵੀ ਇਹ ਕੁੜੀ ਵਾਲਿਆਂ ਦਾ ਹੀ ਘਰ ਹੈ। ਅਖੇ ਨਹੀਂ, ਤੂੰ ਅੰਦਰ ਚੱਲ ਦੇਖਦੇ ਆ, ਦੇਖਣਾ ਕੀ ਹੈ, ਹੁਣ ਤਾਂ ਜਿਹੜਾ ਕੁਛ ਦੇਖਣਗੇ ਅਗਲੇ ਦੇਖਣਗੇ। ਤੁਸੀਂ ਆਪਦੇ ਹੱਡਾਂ ਤੇ ਲੋਕੜ ਬੰਨ ਲਓ, ਮੈਂ ਦੱਸਦਾ। ਕਿਉਂ ਘਬਰਾਈ ਜਾਣਾ, ਮੈਂ ਤੇ ਤੇਰੀ ਭੈਣ ਨੇ ਅੰਬੋ ਜੈਕੁਰ ਨੂੰ ਜ਼ਬਾਨ ਫੜਾਈ ਸੀ ਵੀ ਰਿਸ਼ਤਾ ਉੱਥੇ ਹੀ ਹੋਊਗਾ ਜਿੱਥੇ ਉਹ ਚਾਹੁੰਦੀ ਆ। ਕਿਉਂ ਤੁਹਾਨੂੰ ਇੰਨੀ ਗੱਲ? ਹਾਂ ਤੇ ਹੋਰ, ਨਾਲੇ ਸਾਨੂੰ ਥੋੜਾ ਪਤਾ ਸੀ ਵੀ ਇਹ ਉਹ ਘਰ ਆ ਜਿੱਥੇ ਅਸੀਂ ਰਿਸ਼ਤੇ ਲਈ ਜਵਾਬ ਦਵਾਉਣ ਲੱਗੇ ਆ। ਅਗਲੀ ਹੁਣ ਪਿੰਡ ਦੀ ਸਰਪੰਚਣੀ ਆ, ਸਾਨੂੰ ਪਿੰਡੋਂ ਦੇਸ਼ਨ ਕਾਲਾ ਦੇ ਦੂ, ਮੁੜ ਕੇ ਆ ਕੇ ਬਹਿ ਜਾਂਗੇ ਤੇਰੇ ਚੌਂਕੇ ਤੇ, ਫਿਰ ਚੰਗਾ ਰਹੀ। ਮੁੜ ਕੇ ਭਾਵੇਂ ਸਾਰਾ ਪਿੰਡ ਕਵੇ ਵੀ ਸਾਰੇ ਘਰ ਜਵਾਈ ਕੁੱਤਾ। ਡਰਾ ਲੋ ਤੁਸੀਂ, ਓ ਜੋਗਾ ਸਿੰਘ ਤਾਂ ਨਾ ਉਧਰ ਜੋਗਾ ਨਾ ਉਧਰ ਜੋਗਾ। ਓਏ ਮੈਂ ਹੁਣ ਉਸੇ ਜ਼ੁਬਾਨ ਨਾਲ ਕਿਵੇਂ ਕਹਾਂ ਇਹਨਾਂ ਨੂੰ ਕਿ ਮੇਰੇ ਮੁੰਡੇ ਵਾਸਤੇ ਆਪਦੀ ਕੁੜੀ ਦਾ ਰਿਸ਼ਤਾ ਦੇ ਦਿਓ ਜਿਹੜੀ ਜ਼ੁਬਾਨ ਨਾਲ ਮੈਂ ਨਾ ਕਰਕੇ ਗਿਆ। ਸਮਝਾ ਦਿਓ ਮੈਨੂੰ। ਤੂੰ ਕੁਛ ਨਹੀਂ ਕਹਿਣਾ, ਸਾਰਾ ਕੁਝ ਮੈਂ ਕਹੂੰਗੀ, ਬਸ ਤੂੰ ਹੂੰ ਹਾਂ ਕਰੀ ਜਾਈ ਵਿੱਚ। ਐਵੇਂ ਹੂੰ ਹਾਂ ਕਰੀ ਜਾਵਾਂ, ਉਹ ਗੱਲ ਕਿੱਧਰ ਜਾਊ ਕਿ ਮੇਰੀ ਜ਼ੁਬਾਨ ਪੱਕੀ ਤੇ ਮੁੱਛ ਖੜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਦੇਖ ਭਾਈ ਜੈਬ ਸਿਆਂ, ਜਿਹੜੀ ਸੱਚਾਈ ਸੀ ਮੈਂ ਤੈਨੂੰ ਦੱਸਤੀ, ਹੁਣ ਤੂੰ ਦੱਸ ਤੂੰ ਕੀ ਕਹਿੰਦਾ। ਭੈਣ ਜੀ ਮੈਂ ਸਾਰੀ ਗੱਲ ਤੁਹਾਡੀ ਮੰਨ ਲਈ, ਪਰ ਆਹ ਗੱਲ ਤਾਂ ਨਾ ਕਿਤੇ ਦੇਖੀ ਨਾ ਪੜ੍ਹੀ ਨਾ ਸੁਣੀ। ਪਿਓ ਨੇ ਰਿਸ਼ਤਾ ਪੱਕਾ ਕੀਤਾ ਹੋਵੇ, ਉਹੀ ਪਿਓ ਆਪਦੇ ਪੁੱਤ ਦੀਆਂ ਬਦਕੋਈਆਂ ਕਰਕੇ ਰਿਸ਼ਤਾ ਤੋੜ ਦੇਵੇ, ਫਿਰ ਉਹੀ ਪਿਓ ਦੁਬਾਰਾ ਮੰਗਣ ਆ ਗਿਆ ਰਿਸ਼ਤਾ। ਇਹ ਤਾਂ ਭੈਣ ਜੀ ਫਿਰ ਕੋਈ ਮੁੱਛ ਖੜੀ ਵਾਲੀ ਗੱਲ ਨਾ ਹੋਈ। ਮੈਂ ਸਾਰਾ ਹਿਸਾਬ ਕਿਤਾਬ ਜਿਹਾ ਲਾ ਕੇ ਵੇਖ ਲਿਆ ਵੀ ਉਦੋਂ ਕਹਿੰਦੇ ਸੀ ਵੀ ਮੁੰਡਾ ਨਸ਼ੇੜੀ ਹੈ ਤੇ ਨਾਲੇ ਕੁੜੀ ਕੜੀ ਵਾਲਾ ਚੱਕਰ। ਨਹੀਂ ਨਹੀਂ ਦੱਸੋ, ਕਹਿੰਦੇ ਸੀ ਕਿ ਨਹੀਂ ਕਹਿੰਦੇ ਸੀ? ਹਾਂ ਹਾਂ, ਇਹ ਕਹਿੰਦਾ ਸੀ ਮੈਂ ਜ਼ੁਬਾਨ ਦਾ ਪੱਕਾ ਤੇ ਮੁੱਛ ਮੇਰੀ ਖੜੀ। ਇਹਨੇ ਤਾਂ ਇਹ ਵੀ ਕਿਹਾ ਸੀ ਵੀ ਜੇ ਆਪਦੀ ਕੁੜੀ ਨੂੰ ਡੋਬਣਾ ਮੇਰੇ ਪੁੱਤ ਨਾਲ ਰਿਸ਼ਤਾ ਕਰ ਦੋ, ਇਹ ਤਾਂ ਕੋਈ ਮੁੱਛ ਖੜੀ ਵਾਲੀ ਗੱਲ ਨਾ ਹੋਈ। ਭਾਈ ਕੀ ਕਰਦਾ, ਕਦੀ ਮੁੱਛਦਾ ਕਦੀ ਠਾ। ਮੈਂ ਗੱਲਾਂ ਦੇ ਹਿਸਾਬ ਨਾਲ ਕਰੀ ਜਾਂਦਾ। ਨਹੀਂ ਤਾਂ ਨਹੀਂ ਕਰਨੀ। ਕੀ ਕੁਸਰ ਮੁਸਰ ਕਰੀ ਜਾਂਦੇ ਦੋਨੋਂ ਭੈਣ ਭਰਾ, ਜਿਹੜੀ ਗੱਲ ਕਰਨੀ ਖੁੱਲ ਕੇ ਕਰੋ, ਤੁਹਾਡੇ ਸਾਹਮਣੇ ਮੈਂ ਜੋ ਬੈਠੀ ਹਾਂ। ਨਹੀਂ ਅੰਬੋ, ਮੈਂ ਤੇ ਇਹਨਾਂ ਨੂੰ ਕਹਿਣ ਲੱਗੀ ਸਾਂ ਮੇਰਾ ਭਰਾ ਨਾ ਦਿਮਾਗੀ ਤੌਰ ਤੇ ਬਹੁਤਾ ਠੀਕ ਨਹੀਂ ਰਹਿੰਦਾ, ਕਦੀ ਕਦੀ ਦੌਰੇ ਪੈਂਦੇ ਨੇ ਵਿਚਾਰੇ ਨੂੰ। ਸਬਰ ਕਰ ਵੀਰਾ, ਸਬਰ ਕਰ। ਤੁਸੀਂ ਤਾਂ ਭਾਈ ਆਪਣਾ ਰੋਣਾ ਰੋਈ ਜਾਂਦੇ ਹੋ ਕਿ ਮੁੰਡੇ ਦੇ ਰਿਸ਼ਤੇ ਨੂੰ ਨਾ ਕਰ ਗਿਆ। ਇਹ ਤੇ ਇੱਕ ਵਾਰੀ ਦੌਰੇ ਦੇ ਲੋਹਰ ਚ ਆਪਣੇ ਸਹੁਰੀ ਜਾ ਕੇ ਕਹਿ ਆਇਆ ਸੀ ਵੀ ਮੇਰਾ ਚਾਲ ਚੱਲਣ ਠੀਕ ਨਹੀਂ, ਆਪਣੀ ਕੁੜੀ ਵਾਪਸ ਲੈ ਆਓ ਕਿਤੇ ਹੋਰ ਤੌਰ ਤੇ। ਸਬਰ ਕਰ ਵੀਰਾ, ਸਬਰ ਕਰ। ਭੈਣ ਜੀ ਜਿੰਨਾ ਕੁ ਮੈਂ ਇਹਨਾਂ ਨੂੰ ਮਿਲਿਆ ਵਰਤਿਆ, ਮੈਨੂੰ ਤਾਂ ਨਹੀਂ ਲੱਗਦਾ ਇਹਨਾਂ ਨੂੰ ਇਹੋ ਜਿਹੀ ਕੋਈ ਬਿਮਾਰੀ ਹੋ, ਪੜ੍ਹੇ ਲਿਖੇ ਬੰਦੇ ਐ। ਮੈਂ ਸਾਰਾ ਹਿਸਾਬ ਕਿਤਾਬ ਜਿਹਾ ਲਾ ਕੇ ਵੇਖ ਲਿਆ ਵੀ ਇਹ ਕਾਲਾ ਮਾਲਾ ਜਿਹਾ ਮੇਰੀ ਸਮਝ ਚੋਂ ਤਾਂ ਬਾਹਰ ਹੈ ਬਈ। ਦੇਖ ਭਾਈ, ਇਹ ਸਮਝ ਨੂੰ ਸਮਝਾਉਣ ਵਾਲੀ ਕੋਈ ਗੱਲ ਨਹੀਂ, ਮੈਂ ਆਈ ਹਾਂ ਕਿਸੇ ਗੱਲ ਕਰਕੇ ਆਈ ਹਾਂ, ਮੈਂ ਤੁਹਾਡੇ ਦੋਨਾਂ ਪਰਿਵਾਰਾਂ ਦਾ ਰਿਸ਼ਤਾ ਗੰਢਣ ਆਈ ਹਾਂ। ਜੋਗਾ ਸਿੰਘ ਨੇ ਜੋ ਕੁਛ ਵੀ ਕਿਹਾ ਨਾ, ਉਹਦੀਆਂ ਗੱਲਾਂ 'ਤੇ ਪਾ ਮਿੱਟੀ। ਮੁੰਡਾ ਮੇਰੇ ਸਾਹਮਣੇ ਆਪਦੀ ਭੂਆ ਕੋਲ ਰਹਿ ਕੇ ਪਲਿਆ, ਜੇ ਮੁੰਡੇ 'ਚ ਕੋਈ ਖੋਟ ਹੋਵੇ ਮੈਨੂੰ ਨੀਵੇਂ ਥਾਂ ਬਿਠਾ ਲਿਓ। ਅੱਗੇ ਭਾਈ ਤੇਰੀ ਮਰਜ਼ੀ ਹੈ। ਓਹੋ, ਜਦੋਂ ਦੇ ਤੁਸੀਂ ਆਏ ਹੋ ਨਾ ਕੁਛ ਖਾਂਦੇ ਹੋ, ਨਾ ਪੀਂਦੇ ਹੋ, ਨਾ ਬੋਲਦੇ ਹੋ, ਨਾ ਜਾਣ ਲੱਗੇ ਕੁਛ ਦੱਸ ਕੇ ਗਏ ਹੋ, ਬਈ ਮੈਨੂੰ ਵੀ ਪਤਾ ਲੱਗਣਾ ਚਾਹੀਦਾ ਕੁਛ ਕਿ ਨਹੀਂ, ਹੈਂ? ਕਿਉਂ ਭੈਣ? ਗੱਲ ਸੁਣ ਜੋਗਾ ਸਿੰਘ,
ਅਖੀਰ ਸਾਰੀ ਗੱਲ ਦੱਸਿਆ ਸਰਨਾ। ਮੈਂ ਤਾਂ ਕਹਿੰਦੀ ਹਾਂ ਜੋ ਹੋ ਗਿਆ ਜਿੱਥੇ ਹੋ ਗਿਆ ਵਧੀਆ ਹੋ ਗਿਆ, ਛੱਡੋ ਹੁਣ। ਹਾਏ ਹਾਏ ਮੈਨੂੰ ਵੀ ਕੁਛ ਪਤਾ ਲੱਗੇ। ਗੱਲ ਇਹ ਹੈ ਸੁਰਜੀਤ ਕੌਰੇ, ਜਿਹੜੀ ਕੁੜੀ ਤੂੰ ਪਸੰਦ ਕੀਤੀ ਸੀ ਨਾ ਤੇ ਜਿੱਥੇ ਆਪਣੇ ਹਰਜੀਤੇ ਦਾ ਰਿਸ਼ਤਾ ਟੁੱਟਿਆ ਸੀ ਓਏ ਉੱਥੇ ਫੇਰ ਜੁੜ ਗਿਆ। ਕੋਠੇ ਤੇ ਸਪੀਕਰ ਲਾਵਾਂਗੇ ਨੀ ਦਿਲ ਦੀ ਰੀਜ ਪੁਗਾਵਾਂਗੇ, ਦਿਲ ਦੀ ਰੀਜ ਪੁਗਾਵਾਂਗੇ। ਕੋਠੇ ਤੇ ਸਪੀਕਰ ਲਾਵਾਂਗੇ ਨੀ ਦਿਲ ਦੀ ਰੀਜ ਪੁਗਾਵਾਂਗੇ, ਜਾਣਾ ਨੀ ਤਾਂ ਚੱਕਿਆ ਨੀ ਜਦ ਕੁੰਡ ਮੁੱਕੜੇ ਤੋਂ ਚੱਕੂਗਾ। ਮਾਸੀ ਹੁਣ ਤੇਰਾ ਵਿਆਹ ਹੋ ਜੂਗਾ, ਹੁਣ ਤੂੰ ਚਲੀ ਜਾਏਗੀ ਮਾਸੀ, ਮੈਂ ਕੱਲੀ ਰਹਿ ਜੂ, ਕਿੱਥੇ ਵਿਆਹ ਕਿਹਦੇ ਨਾਲ ਹੋਊਗਾ? ਮੈਨੂੰ ਨਹੀਂ ਪਤਾ, ਚੁੱਪ ਕਰਕੇ ਬਹਿ ਜਾ। ਧੀਆਂ ਤੇ ਗਊਆਂ ਦੇ ਸੰਗਲ ਮਾਪੇ ਜੀ ਦੇ ਹੱਥ ਫੜਾ ਦੇਣ, ਉੱਥੇ ਤੁਰਨਾ ਹੀ ਪੈਂਦਾ। ਦੇਖਦਾ ਫੋਟੋ ਚਾਚੀ, ਆ ਕੌਣ ਹੈ? ਨਹੀਂ ਹੋਰ ਕੌਣ ਹੈ, ਪਾਲੀ ਜੀ ਦੀ ਨਾ ਮੰਗੀ ਉਹੀ ਹੈ। ਅੱਛਾ, ਹੋਰ ਕੀ ਚਾਚੀ? ਮੁੰਡਾ ਤੇ ਬਹੁਤ ਸੋਹਣਾ ਨਾ, ਮੇਰੀ ਧੀ ਮਾੜੀ ਹੈ, ਲੱਖਾਂ ਚੋਂ ਇੱਕ ਹੈ, ਲੱਖਾਂ ਚੋਂ। ਸਹੀ ਗੱਲ, ਪਰ ਇਹਨੇ ਨਾ ਹਲੇ ਫੋਟੋ ਦੇਖੀ ਨਹੀਂ ਤਾਂ ਕਲਪੀ ਪਈ ਹੈ। ਤੂੰ ਜਾ ਕੇ ਦਿਖਾ ਕੇ ਆ, ਜਾ ਭੱਜ ਕੇ ਜਾ, ਕਿਤੇ ਦਾ ਬਾਪੂ ਹੀ ਨਾ ਆ ਜਾਵੇ। ਹੁਣੇ ਜਾਂਦੀ ਆ। ਅੱਛਾ ਜੀ, ਪਾਲੀ ਭੈਣ ਦਾ ਰਿਸ਼ਤਾ ਵੀ ਪੱਕਾ ਹੋ ਗਿਆ ਤੇ ਸਾਨੂੰ ਪਤਾ ਹੀ ਨਹੀਂ। ਊ ਪਾਲੀ, ਹੈ ਤੂੰ ਭਾਗਾਂ ਵਾਲੀ, ਤੈਨੂੰ ਮੁੰਡਾ ਜੋ ਇੰਨਾ ਸੋਹਣਾ ਮਿਲਿਆ, ਦੇਖੀ। ਪਾਸੇ ਕਰ ਲਾ ਇਹ ਫੋਟੋ। ਹਾਏ ਮੈਂ ਮਰ ਗਈ। ਨਾ ਫੜਾਓ ਫੋਟੋ, ਮੁੰਡੇ ਨੂੰ ਨਜ਼ਰ ਲਾਉਂਗੀਆਂ, ਨਾਲੇ ਕੁੜੀਆਂ ਨਹੀਂ ਬਾਹਲੀ ਫੋਟੋ ਫੋਟੋ ਵੇਹਦੀਆਂ ਆਉਂਦੀਆਂ, ਤੁਹਾਨੂੰ ਮੈਂ ਦੱਸਾਂ।
ਆ ਮੁੰਡੇ ਦੀ ਫੋਟੋ ਲੁਕੋ ਕੇ ਰੱਖਣੀ ਪੈਣੀ ਆ। ਮਾਮਾ ਕਿਹੜਾ ਮਜ਼ਾ ਨਾ ਹੋਵੇ ਤਾਂ ਫੋਟੋ ਵੀ ਸਵਾਰ ਕੇ ਦੇਖਣੀ ਦਿੱਤੀ। ਤੈਨੂੰ ਲਾਣੇ ਦਾਰਨੀਏ ਨੀ ਜੱਟ ਫੁੱਲਾਂ ਵਾਂਗੂ ਰੱਖੂਗਾ ਤੈਨੂੰ ਲਾਣੇ। ਹਾਂ ਬਈ ਨਵਾਬ ਸਾਹਿਬ ਅੱਜ ਕਿੱਧਰ ਚੱਲੇ ਤਿਆਰ ਹੋ ਕੇ? ਬਾਪੂ ਉਹਦਾ ਟਾਈਮ ਜਿਹਾ ਹੋਇਆ ਪਿਆ। ਉਹਦਾ ਟਾਈਮ ਕਿਹਦਾ ਓਏ? ਮੇਰਾ ਮਤਲਬ ਫਿਲਮ ਦਾ। ਫਿਲਮ? ਕਿਹੜੀ ਫਿਲਮ? ਹਾਂ ਕੈਂਚੀ ਕੱਪੜਾ ਔਰ ਮਸ਼ੀਨ ਨਵੀਂ ਆਈ ਹੈ। ਓਏ ਕੱਪੜਾ ਮਸ਼ੀਨ ਜਾ ਆਪਦਾ ਫੇਰ ਕਰੀ, ਪਹਿਲਾਂ ਜਿਹੜੇ ਮੈਂ ਦੋ ਚਾਰ ਕੰਮ ਕਰਨੇ ਆ ਉਹ ਕਰਵਾ ਕੇ ਆ ਮੇਰੇ ਨਾਲ। ਓਏ ਦੋ ਚਾਰ ਦਿਨਾਂ ਵਾਸਤੇ ਤੂੰ ਘਰੇ ਆਉਣਾ, ਉਹੀ ਤੂੰ ਮੇਰੇ ਨਾਲ ਹੱਥ ਨਹੀਂ ਵਟਾਉਂਦਾ। ਬਾਪੂ ਤੇਰਾ ਜਾਣਾ ਜ਼ਰੂਰੀ ਹੈ। ਤੇ ਪੁੱਤ ਤੇਰਾ ਜਾਣਾ ਜ਼ਰੂਰੀ ਹੈ? ਚੱਲ ਬਾਪੂ ਆ ਜਾ ਬੈਠ ਪਿੱਛੇ। ਖੜ ਜਾ, ਚੋਗਾ ਸਿੰਘ ਦੀ ਐਵੇਂ ਤਾਂ ਨੀ ਗੁੱਡੀ ਚੜੀ। ਓਏ ਜ਼ੁਬਾਨ ਦਾ ਪੱਕਾ ਹੈ ਅੱਗੇ ਪਤਾ ਹੈ ਬਾਪੂ, ਮੁੱਚ ਖੜੀ। ਤੁਸੀਂ ਆੜਤੀਆਂ ਕੋਲੇ ਜਾ ਕੇ ਫਿਰ ਸੁਨਿਆਰਿਆਂ ਦੇ ਵੀ ਜਾ ਆਈਓ, ਲੰਡੇ ਵਾਲਿਆਂ ਤੋਂ ਬਣਾਉਣੀਆਂ ਪਟੂਮਾ। ਓ ਭਗਵਾਨੇ, ਹੁਣ ਤਾਂ ਹਰਜੀਤੇ ਦੇ ਵਿਆਹ ਤੱਕ ਨਾ, ਓ ਲੈ ਓ ਲੰਡਿਆਂ ਵਾਲਿਆ, ਦੇ ਓ ਲੰਡਿਆਂ ਵਾਲਿਆ, ਇਹੀ ਚੱਲੀ ਜਾਣਾ। ਆ ਜਾ ਬਾਪੂ। ਓਏ ਆਉਣਾ ਹੈ, ਚੱਲ ਓ ਲੰਡਿਆਂ ਵਾਲਿਆ। ਚੱਲ। ਅੱਛਾ ਮੈਂ ਸੋਚਦੀ ਸੀ ਜੇ ਮੁੰਡੇ ਵਾਲੇ ਵੱਲੋਂ ਗੰਢ ਆ ਜਾਂਦੀ ਵਿਆਹ ਦੀ ਤੇ ਇਹਨਾਂ ਨੂੰ ਜਵਾਕ ਵੀ ਸਿੰਗਾਪੁਰੋਂ ਆ ਜਾਂਦੇ। ਉਹ ਮੈਂ ਤਾਂ ਆਪ ਇਹੀ ਸੋਚਦਾ, ਉਧਰੋਂ ਮੁੰਡੇ ਵਾਲਿਆਂ ਵੱਲੋਂ ਕੋਈ ਸੁੱਖ ਸੁਨੇਹਾ ਆ ਜਾਵੇ, ਇਧਰੋਂ ਅਰਜਨ ਹੋਣੀ ਆਏ ਹੋਣਗੇ, ਕੁੜੀ ਦਰੋਂ ਠਾਲੀਏ, ਸੌਖੇ ਹੋਈਏ। ਨੀ ਪਾਲੀ ਚੱਲ ਸਲਾਈ ਸੈਂਟਰ ਚੱਲੀਏ, ਟਾਈਮ ਹੋਇਆ ਪਿਆ। ਪਟਵਾਰੀ ਸਾਹਿਬ ਇਹ ਇੱਕ ਤਾਂ ਇਹ ਖੜ ਜਾਓ, ਇਹ ਆ ਦੇਖੋ ਇੱਥੋਂ ਆ ਸਾਰੀ। ਬਾਪੂ ਆ ਜਾ ਹੁਣ। ਓਏ ਆਉਣਾ ਹੈ, ਕੰਮ ਤਾਂ ਕਰਨ ਦੇ ਮੈਨੂੰ, ਮੇਰਾ ਟਾਈਮ ਹੋਈ ਜਾਂਦਾ ਹੈ। ਆ ਕਾਹਦਾ ਟਾਈਮ ਹੋਏ? ਕੈਂਚੀ ਕੱਪੜਾ ਮਕਾਨ ਹੀ ਸੂਤ ਨੀ ਆਉਂਦਾ ਇਹਨਾਂ ਦਾ। ਕਿੱਧਰ ਚੱਲਿਆ? ਓਏ ਮੇਰੀ ਗੱਲ ਤਾਂ ਸੁਣਾ, ਇਹ ਮੁੰਡਿਆਂ ਨੂੰ ਫਿਲਮਾਂ ਜ਼ਰੂਰੀ ਹੈ, ਪਿਓ ਨੂੰ ਖੜੇ ਨੂੰ ਛੱਡ ਗਿਆ ਹੈ। ਪੁੱਤ ਆ ਜਾ ਘਰੇ, ਦਿੰਦਾ ਤੇਰੀ ਕੈਂਚੀ ਤੇ ਮਸ਼ੀਨ ਨੂੰ ਤੇਲ। ਹੈ ਨੀ ਆ ਗਈ। ਕੀ ਦੇਖਦਾ ਅੱਖਾਂ ਪੜ ਪੜ ਕੇ, ਜਿਹਨੂੰ ਲੱਭਦਾ ਨਾ ਉਹ ਹਟਾ ਲਈ ਸਿਲਾਈ ਸੈਂਟਰ ਚੋਂ, ਵਿਆਹ ਰੱਖਤਾ ਉਹਦਾ। ਉਹ ਤਾਂ ਜੀ ਮੇਰੇ ਨਾਲ ਆਉਦਾ, ਸਾਡਾ ਰਿਸ਼ਤਾ ਪੱਕਾ। ਗੱਲੇ ਨਹੀਂ ਸੁਣੀ ਪਰ ਇਹ ਕਮਲੀ ਕੀ ਜਾਣੇ, ਪਾਲੀ ਨੂੰ ਵੇਖੇ ਬਿਨਾ ਨਾ ਚੈਨ ਹੈ ਨਾ ਰਾਤਾਂ ਨੂੰ ਨੀਂਦ ਹੈ। Huh.
मुंडा जेड़ा चरनों नू चोरी चोरी मिल लाउंदा है। रिश्ता पक्का कीता फिर की लोड़ सी ओए उसे पिंड किसे होर घर विच जाके खे खान दी ना बेबे गल ओनी ओ चुप उथे ना बोलिया गल सुन ला मेरी तू भी एदा बहुता पख जा पूरिया ना तां हिसाब ला ली आपदा अगलिया ने रिश्ता तोड़ता भरी पंचायत विच कुड़ी दा समझ गई है ना ना तिना च ना तेरह च ना मिट्टी दे ढेर च चल अंदर मैं दसदा तेन चल तुरया फिर हुण
सोचा बड़ा कुछ याद आउंदा है तेरे बारे मैं जद सोचा बड़ा कुछ याद आउंदा है तेरा उस मोड़ तो मुड़ना तेरा उस खिड़की बिच बैठना संगतियां चुकदियां पलकां सलीका गल करने दा तेरी कंबदी कलाई ते बलौरी भंग दा टुटना चंगी जनानी नहीं है पर इस घर च मेरी कोई कंजर सुने ता ना हुंदी ना उहदी थां ते मेरी धी पाली इहनू वट के कड़ा ना मैं धरती च दब दिंदा बापू जी पूरा आयो एक गल करनी है आ जा करा बीबी बापू जी पाली दी हुन हालत मेथों वेखी नहीं जांदी
ਤੇ ਮੈਨੂੰ ਲੱਗਦਾ ਵੀ ਹੁਣ ਉਹਦਾ ਇੱਥੇ ਜੀਵ ਹੀ ਨਹੀਂ ਲੱਗ। ਅਸੀਂ ਦੋਹਾਂ ਨੇ ਇਹੀ ਫੈਸਲਾ ਕੀਤਾ ਵੀ ਪਾਲੀ ਨੂੰ ਅਸੀਂ ਸਿੰਗਾਪੁਰ ਨਾਲ ਹੀ ਲੈ ਜਾਈਏ ਤੇ ਕੋਈ ਚੰਗਾ ਜਿਹਾ ਮੁੰਡਾ ਵੇਖ ਕੇ ਉਹਦਾ ਫਿਰ ਵਿਆਹ ਕਰ ਦਈਏ। ਬਾਕੀ ਤੁਸੀਂ ਦੱਸੋ। ਮੈਂ ਤਾਂ ਕੀ ਦੱਸਾਂ ਪੁੱਤ, ਮੈਂ ਤਾਂ ਆਪ ਪਾਲੀ ਨੂੰ ਦਿਨ ਰਾਤ ਉਦਾਸ ਦੇਖ ਦੇਖ ਕੇ ਬੁਝਿਆ ਬੁਝਿਆ ਰਹਿੰਦਾ। ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਕਿੱਧਰ ਨੂੰ ਜਾਵਾਂ। ਪੁੱਤ ਫੈਸਲਾ ਜਿਹੜਾ ਮਰਜ਼ੀ ਲੈ ਲਿਓ ਪਰ ਇੱਕ ਵਾਰੀ ਪਾਲੀ ਨੂੰ ਪੁੱਛ ਜ਼ਰੂਰ ਲਿਓ। ਬੀਜੀ ਤੁਸੀਂ ਹੌਸਲਾ ਰੱਖੋ, ਪਾਸਪੋਰਟ ਲਿਆਓ ਅਤੇ ਮੈਂ ਸਿੰਗਾਪੁਰ ਜਾਣ ਦੀ ਤਿਆਰੀ ਕਰਾਂ। ਜੋਗਾ ਸਿਆ, ਕੰਮ ਤਾਂ ਬਹੁਤ ਮਾੜਾ ਹੋਇਆ, ਤਾਂ ਹੀ ਉਲਝ ਗਏ ਜਿਹਦਾ ਕੋਈ ਹੱਲ ਹੀ ਨਹੀਂ ਹੋ ਸਕਦਾ। ਹੁਣ ਮੈਂ ਦੁਬਾਰਾ ਕੁੜੀ ਵਾਲਿਆਂ ਦੇ ਘਰ ਜਾਵਾਂ, ਉਹਨਾਂ ਨੂੰ ਸਮਝਾਵਾਂ। ਇਹ ਤੋਂ ਬਿਹਤਰ ਆ ਤੁਸੀਂ ਆਪਣਾ ਮਨ ਸਮਝਾਓ, ਮੇਰੀ ਮੰਨੋ। ਆਪਣੇ ਆਹ ਦੇਖ ਫੋਟੋ, ਆਹ ਗਰੀਬ ਘਰ ਦੀ ਲੜਕੀ ਆ ਤੇ ਤੁਹਾਡਾ ਘਰ ਬਾਰ ਦੇਖ ਕੇ ਇਹਦੇ ਘਰਦਿਆਂ ਨੇ ਝੱਟ ਹਾਂ ਕਰ ਦੇਣੀ ਹੈ ਤੇ ਕਿਹੜਾ ਪਿਓ ਨਹੀਂ ਸੋਚਦਾ ਕਿ ਮੇਰੀ ਧੀ ਸੁਖੀ ਵਸੇ। ਬੰਦੇ ਵੀ ਬੜੇ ਸਾਊ ਆ, 60 ਕੁ ਮੀਲ ਦੂਰ ਤੇ ਪਿੰਡ ਆ ਉੱਚਾ ਬੈਨੀਪਾਲ, ਉਹ ਪਰਾਂ ਤੇਰੇ ਨਾਲ ਹੀ 15 ਕੁ ਮੀਲ ਦੂਰੀ ਤੇ ਤੇਰੇ ਸਹੁਰੇ ਆ। ਉਹ ਇੱਥੇ ਮੋਇਆ ਪਤਾ ਲੱਗਦਾ ਵੀ ਕੀ ਹੋਇਆ ਕੀ ਨਹੀਂ ਹੋਇਆ। ਮੇਰੀ ਮੰਨੋ, ਸਵੇਰੇ ਚੱਲੋ ਕੁੜੀ ਨੂੰ ਚੁੰਨੀ ਚੜਾ ਕੇ ਲੈ ਆਓ। ਸੋਚੋ ਨਾ ਤੁਸੀਂ ਹੁਣ। ਠੀਕ ਹੈ ਮਿੱਠਾ ਸਿਆ, ਤੂੰ ਜਾ ਕੇ ਕੁੜੀ ਵਾਲੇ ਦੀ ਤਿਆਰੀ ਕਰਵਾ, ਅਸੀਂ ਕੱਲ ਨੂੰ ਆਉਣੇ ਆ। ਹੱਡੀਆਂ ਪੱਕੀਆਂ ਕਣਕਾਂ ਨੀ। ਪਾਪਾ। ਗੁੱਡੀ ਨਹੀਂ। ਉਹ ਗੁੱਡੀ ਤੂੰ ਆ ਜਾ, ਗੁੱਡੀ ਪੁੱਤ ਆ ਜਾ। ਨਹੀਂ ਜਾਣਾ। ਕੀ ਹੋਇਆ ਚਰਨੋ? ਕੀ ਹੋਇਆ? ਕੁਛ ਵੀ ਤੇ ਨਹੀਂ ਹੋਇਆ। ਕੀ ਹੋ ਗਿਆ? ਕਿੰਨੇ ਚਾਵਾਂ ਨਾਲ ਮੇਰੇ ਮਾਪਿਆਂ ਨੇ ਮੈਨੂੰ ਤੇਰੇ ਲੜ ਲਾਇਆ ਸੀ, ਪਰ ਤੇਰੇ ਘਰਦਿਆਂ ਨੇ ਮੈਨੂੰ ਕਦੇ ਕਬੂਲ ਨਹੀਂ ਕੀਤਾ, ਕਦੇ ਨਹੀਂ। ਤੂੰ ਰਾਤਾਂ ਨੂੰ ਮੈਨੂੰ ਤੇ ਗੁੱਡੀ ਨੂੰ ਲੋਕਾਂ ਤੋਂ ਚੋਰੀ ਮਿਲਣ ਆਉਂਦਾ ਰਿਹਾ, ਮੈਂ ਉਹ ਵੀ ਕਬੂਲ ਕਰ ਲਿਆ। ਮੈਂ ਕੁਝ ਨਹੀਂ ਬੋਲੀ, ਫਿਰ ਵੀ ਕੁਝ ਨਹੀਂ ਬੋਲੀ, ਕਦੇ ਕੁਝ ਨਹੀਂ ਬੋਲੀ। ਜਦ ਮੈਂ ਗੁੱਡੀ ਨੂੰ ਜਨਮ ਦਿੱਤਾ ਉਸ ਵਕਤ ਤੇਰੇ ਮਾਂ ਪਿਓ ਦੇ ਸਿਰ ਤੇ ਜਿਵੇਂ 100 ਕੜਾ ਪਾਣੀ ਪੈ ਗਿਆ ਹੋਵੇ, ਸਿਰਫ ਇਸ ਲਈ ਕਿ ਮੈਂ ਇੱਕ ਕੁੜੀ ਨੂੰ ਜਨਮ ਦਿੱਤਾ ਤੇ ਉਹਨਾਂ ਨੂੰ ਇੱਕ ਪੁੱਤਰ ਚਾਹੀਦਾ ਸੀ ਤੇ ਮੈਂ ਉਹਨਾਂ ਨੂੰ ਦੂਜੀ ਔਲਾਦ ਨਾ ਦੇ ਸਕੀ ਤੇ ਉਹ ਮੈਨੂੰ ਆਪਣੇ ਘਰ 'ਚ ਥਾਂ ਨਾ ਦੇ ਸਕੇ। ਤੇਰੀਆਂ ਅੱਖਾਂ ਦੇ ਸਾਹਮਣੇ ਉਹਨਾਂ ਨੇ ਮੈਨੂੰ ਤੇ ਮੇਰੀ ਗੁੱਡੋ ਨੂੰ ਘਰੋਂ ਧੱਕੇ ਮਾਰ ਕੇ ਬਾਹਰ ਕੱਢਤਾ, ਪਰ ਤੂੰ ਚੁੱਪ ਰਿਹਾ। ਉਦੋਂ ਵੀ ਕੀ ਹੋਇਆ ਸੀ? ਕੁਛ ਵੀ ਤੇ ਨਹੀਂ ਸੀ ਹੋਇਆ। ਤੂੰ ਰਾਤਾਂ ਨੂੰ ਆਪਣੀ ਗੁੱਡੀ ਨੂੰ ਮਿਲਣ ਆਉਂਦਾ ਸੀ ਤੇ ਲੋਕ ਸਮਝਦੇ ਰਹੇ ਕਿ ਕੋਈ ਗੈਰ ਮਰਦ ਮੈਨੂੰ ਮਿਲਣ ਆਉਂਦਾ। ਮੈਂ ਲੋਕਾਂ ਦੀ ਬਦਨਾਮੀ ਆਪਣੀ ਝੋਲੀ ਵਿੱਚ ਪਵਾ ਲਈ, ਪਰ ਮੈਂ ਕੁਝ ਨਹੀਂ ਬੋਲੀ। ਉਦੋਂ ਵੀ ਕੀ ਹੋਇਆ ਸੀ?
कुछ भी नहीं सी होया। उस रात तू मिलन आया सी सानू, ते लोका ने की समझिया? लोका ने समझिया कि हरजीत मैनू मिलन आया, वो पाली नू मिलन आया सी, मिलिया तू सी मैनू, और फड़िया गया खीवे पिंड वाला हरजीत, जेड़ा के पाली दा मंगेतर सी। ओना विचारियां दा की कसूर सी? पर बस हुण बहुत हो गया, मैं अपने ते आया हर दुख सह सकदी हां, पर मेरी भैणा वर्गी पाली ते नहीं। इसलिए अज मैं एक फैसला सुनाउण आई हां, ताकि तैनू भी पता लगे कि जदों दिल टुटदा उदो किन्ना दुख हुंदा, उदो दिल ते की बीतदी आ। अज तो बाद तेरा मेरे ते मेरी धी नाल कोई रिश्ता नहीं, सब रिश्ते खत्म। चल गुड्डी। ओ चरनो, ओ गुड्डी पुत, ए चरनो गुड्डी नू मैथों दूर करन वाली कहो जी सजा है? रुक जो गुड्डी पुत, रोक ला चरनो, रुक जा। शर्मा इनू कस के बन, मेरे हिसाब नाल टिल्ला है। ओ आ जाओ हुण तुसी भी, दिल्ली केड़ा नेड़े आ। मैनूं लगदा जे तुसी जहाज उड़न तों पहलां पहुंच भी जाओगे दिल्ली। ओ बापू जी, जनानियां दी तैयारियां लंबियां हुंदियां। ओ काका, टाइम रख के जाना चाहीदा, कोई सौ खड़ोत पै जांदी आ राह च। पुत पहली वारी घरों बाहर चली है, हां जी, कल्ली नूं ना छड्डी इहनूं, बस ध्यान रखी इहदा, फिकर ना करो। पाली नूं लै आउणा सी, हुण पाली कित्थे रह गई? आउंदी है जी बस। ओ पाली दा पासपोर्ट पा लिया? ਉਹ ਮੈਂ ਹੈਂਡ ਬੈਗ ਚ ਪਾ ਕੇ ਗੱਡੀ ਚ ਰਖਵਾਤੀ ਸੀ। ਠੀਕ ਹੈ। ਉਹ ਸੁਰਜੀਤ ਕੁਰੇ, ਹੋਇਆ ਤੇਰਾ ਲਾਡਲਾ ਤਿਆਰ ਕਿ ਨਹੀਂ ਹੋਇਆ? ਮੈਂ ਕਿਹਾ ਜੀ, ਮੈਨੂੰ ਐਂ ਲੱਗਦਾ ਮੁੰਡਾ ਰਾਜ਼ੀ ਨਹੀਂ ਹੈਗਾ, ਤੁਸੀਂ ਇੱਕ ਵਾਰੀ ਫੇਰ ਸੋਚ ਲਓ। ਤੁਸੀਂ ਵੀ ਮਾਂ ਪੁੱਤ ਦੋਵੇਂ ਸੋਚ ਲਓ, ਮੈਂ ਜਿੰਨਾ ਚਿਰ ਚੁੱਪ ਹੈ ਚੁੱਪ ਹੈ, ਜੇ ਮੈਂ ਆਪਦੀ ਆਈ ਤੇ ਆ ਗਿਆ ਨਾ, ਤਾਂ ਫਿਰ ਇਹ ਘਰ ਘਰ ਨਹੀਂ ਉਜਾੜ ਦਿਸੂਗਾ। टाइम पूरा पूरा ही है, चलो। ओ यार, कड़ी किसी दी मासी नहीं लगती। मम्मी मासी तीन चार दिन च आजूगी ना? हाँ पुत, आजूगी। ओ सुरजीत कुरे, चल हुण, मिठा स्यों भी बैठा डीकदा होना, अजे हरजीते दे पुआ ते ਹਰਜੀਤੇ ਉਹ ਮੁੰਡਾ ਮਿਲਣ ਆਇਆ। ਓਏ ਓਏ, ਆ ਜਾ ਪਤੰਦਰਾ, ਆ ਜਾ। ਓਏ ਜਾ, ਟਾਈਮ ਬਾਅਦ ਮਿਲਿਆ, ਪਟਲਾ ਪੈਰ ਪਛਾਣਦਾ ਨਹੀਂ। ਓ ਸੁਰਜੀਤ ਕੁਰੇ, ਕਿੱਥੇ ਰਹਿ ਗਈ? ਆਉਣੀ ਆ ਹੁਣ, ਭੁੱਲੀ ਗਿਆ ਪਤੰਦਰਾ, ਤੂੰ ਲੈ ਲਾ, ਆ ਜਾ। ਪਾਲੀ ਨੂੰ ਪਿਆਰ ਕਰਦਾ? ਹਾਂ ਪਾਲੀ, ਜੇ ਕਰਦਾ ਤਾਂ ਅੱਜ ਨੂੰ ਪਾਉਣ ਦਾ ਆਖਰੀ ਮੌਕਾ, ਬੈਠ ਮੇਰੇ ਮਗਰ, ਸੋਚਣ ਦਾ ਵੇਲਾ ਨਹੀਂ। ਤੂੰ ਜਿੱਤ ਢਿੱਲਾ ਕਰ, ਤੂੰ ਕਿਹੜਾ ਉਪਰਿਆਂ ਕੋਲ ਚੱਲੀ ਗਿਆ? ਆਪਣੇ ਭੈਣ ਭਰਾ ਏ ਪੁੱਤ, ਨਾਲੇ ਮੈਂ ਸੁਣਿਆ ਵੀ ਸਿੰਘਾਪੁਰ ਤਾਂ ਬਾਹਲਾ ਹੀ ਸੋਹਣਾ ਸ਼ਹਿਰ ਹੈ, ਤੇਰਾ ਬਾਅਦ ਤੂੰ ਜੀ ਲੱਗ ਜਾਣਾ ਉੱਥੇ। ਹਾਂਜੀ ਭੈਣ, ਨਾ ਮੇਰੀ ਤੇ ਨਾ, ਬਸ ਆਪਣਾ ਖਿਆਲ ਰੱਖੀ। ਪਹਿਲੀ ਵਾਰੀ ਚੱਲੀ ਆ, ਜੇ ਥੋੜਾ ਨਾ ਕਰ ਪੁੱਤ। ਮੰਮੀ ਪਾਪਾ, ਸਾਰੀਆਂ ਹੱਦਾਂ ਟਪਾ ਦੀਆਂ, ਉਹ ਤੈਨੂੰ ਮਾੜੀ ਮੋਟੀ ਸ਼ਰਮ ਹੈ ਵੀ ਕਿ ਨਹੀਂ?
ਉਹ ਤੇਰੀ ਮਿੱਟੀ ਪਲੀਤ ਕਰਕੇ ਪਿੰਡ ਵਾਲਿਆਂ ਨੇ ਤੈਨੂੰ ਕੱਢਿਆ ਸੀ, ਹੁਣ ਇੱਥੇ ਕੀ ਲੈਣ ਆ ਗਿਆ? ਦਫਾ ਜਾ ਇੱਥੋਂ। ਇਹ ਚਾਚਾ ਜੀ ਆਪ ਨਹੀਂ ਆਇਆ ਇੱਥੇ, ਮੈਂ ਲੈ ਕੇ ਆਇਆ। ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਜਿਹੜਾ ਇਹਨੂੰ ਯਾਰ ਕਹਿਣਾ, ਫਿੱਟ ਲਾਉਣ ਤੁਹਾਡੀ ਯਾਰੀ ਦੇ। ਔਰ ਮੈਨੂੰ ਤਾਂ ਦੱਸਦੇ ਨੂੰ ਸ਼ਰਮ ਆਉਂਦੀ ਆ, ਇਹ ਰਾਤਾਂ ਨੂੰ ਤੇਰੀ ਘਰ ਵਾਲੀ ਨੂੰ ਮਿਲਣ ਆਉਂਦਾ ਹੁੰਦਾ ਸੀ, ਪਿੰਡ ਵਾਲਿਆਂ ਨੇ ਫੜ ਲਿਆ, ਮੋਹਰ ਬਣਾ ਕੇ ਕੱਢਿਆ, ਨਹੀਂ ਕੱਢਿਆ ਤਾਂ ਪੁੱਛੇ ਨੂੰ। ਨਹੀਂ ਚਾਚਾ ਜੀ, ਸੱਚਾਈ ਕੁਛ ਹੋਰ ਆ। ਹਾਂ, ਸੱਚਾਈ ਇਹ ਆ ਜੀ, ਜਿਹੜਾ ਰਾਤਾਂ ਨੂੰ ਚਰਨ ਨੂੰ ਮਿਲਣ ਆਉਂਦਾ ਸੀ ਉਹ ਕੋਈ ਹੋਰ ਨਹੀਂ, ਉਹ ਮੈਂ ਹੀ ਹੁੰਦਾ ਸੀ। ਮੈਂ ਆਪਣੀ ਧੀ ਨੂੰ ਮਿਲਣ ਆਉਂਦਾ ਸੀ, ਕਿਉਂਕਿ ਮੈਂ ਆਪਣੀ ਧੀ ਗੁੱਡੀ ਬਿਨਾਂ ਰਹਿ ਨਹੀਂ ਸਕਦਾ ਸੀ, ਅਤੇ ਉੱਤੋਂ ਚਰਨੋਂ ਦੇ ਮਾਂ ਪਿਓ ਮੈਨੂੰ ਆਪਣੀ ਦੇਹੜੀ ਨਹੀਂ ਚੜ੍ਹਨ ਦਿੰਦੇ ਸੀ। ਇਹ ਸੱਚ ਹੈ, ਹਰਜੀਤ ਉਸ ਰਾਤ ਮਿਲਣ ਲਈ ਆਇਆ ਸੀ, ਉਹ ਪਰ ਚਰਨੋਂ ਨੂੰ ਨਹੀਂ, ਪਾਲੀ ਨੂੰ ਮਿਲਣ ਆਇਆ ਸੀ। ਪੁੱਛੋ ਪਾਲੀ ਨੂੰ। ਬੋਲ, ਜੇ ਅੱਜ ਵੀ ਨਾ ਬੋਲੀ ਨਾ, ਇਹ ਵੇਲਾ ਮੁੜ ਕੇ ਹੱਥ ਨਹੀਂ ਆਉਣਾ। ਬੋਲ, ਡਰ ਨਾ ਪਾਲੀ, ਤੂੰ ਕੋਈ ਗੁਨਾਹ ਨਹੀਂ ਕੀਤਾ। ਚਾਚਾ ਜੀ, ਜਿਹੜੀ ਰਾਤ 'ਤੇ ਫੜਿਆ ਗਿਆ ਉਸ ਰਾਤ 'ਤੇ ਇਹ ਵੀ ਕਹਿ ਸਕਦਾ ਸੀ ਕਿ ਮੈਂ ਚਰਨ ਨੂੰ ਨਹੀਂ ਪਾਲੀ ਨੂੰ ਮਿਲਣਾ ਆ, ਪਰ ਇਹ ਵਿਚਾਰੇ ਭੋਲੇ ਪੰਛੀ ਇਸ ਕਰਕੇ ਚੁੱਪ ਰਹੇ ਕਿ ਤੁਹਾਡੀ ਪੱਗ ਨੂੰ ਦਾਗ ਨਾ ਲੱਗ ਜੇ। ਪੁੱਛੋ ਤਾਂ ਸੀ ਪਾਲੀ ਤੋਂ, ਉਹ ਬਾਹਰ ਜਾ ਕੇ ਖੁਸ਼ ਹੈ ਕਿ ਹਰਜੀਤੇ ਨਾਲ ਆਪਣਾ ਘਰ ਵਸਾ ਕੇ ਖੁਸ਼ ਹੈ? ਪਾਲੀ, ਮੇਰੀ ਛੋਟੀ ਭੈਣ, ਤੂੰ ਮੈਨੂੰ ਦੱਸ ਤੇਰੀ ਖੁਸ਼ੀ ਕਾਹਦੇ 'ਚ? ਬਸ ਦੱਸਣ ਦੀ ਲੋੜ ਨਹੀਂ, ਮੈਂ ਸਭ ਸਮਝ ਗਿਆ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਜੇ ਤੂੰ ਆਉਣਾ ਹੀ ਸੀ ਤਾਂ ਦਿਨੇ ਮਿਲਣ ਆਉਂਦਾ, ਤੇ ਆਪਦਾ ਘਰ ਸੀ, ਤੂੰ ਰਾਤ ਨੂੰ ਆਇਆ। ਐਂ ਕਿਵੇਂ ਆ ਜਾਂਦਾ ਮਿਲਣ? ਓਏ, ਤੇਰਾ ਸਿੰਘਾਪੁਰ ਨਹੀਂ ਪੁੱਤ, ਆਪਣਾ ਪੰਜਾਬ ਹੈ, ਤੇ ਸੰਗਾ ਸ਼ਰਮਾ ਪੰਜਾਬੀਆਂ ਦਾ ਗਹਿਣਾ ਹੈ। ਪਾਲੀ ਪੁੱਤ, ਜੇ ਮੇਤੋਂ ਸੰਗ ਨਹੀਂ ਸੀ ਆਪਦੀ ਮਾਂ ਨੂੰ ਦੱਸ ਦਿੰਦੀ, ਕਰਦਾ ਗੱਲ ਨਹੀਂ ਸੀ ਕਹਿੰਦਾ, ਜਦੀ ਮੰਨ ਜਾਂਦਾ। ਓਏ, ਉਹ ਗੱਲ ਸੁਣ, ਤੂੰ ਮੇਰੇ ਮੁੰਡੇ ਨੂੰ ਭਾ ਕੇ ਲੈ ਆਇਆ, ਕੌਣ ਹੈ ਤੂੰ? ਹੈਂ ਸਰਦਾਰ ਜੀ, ਇਹ ਮੁੰਡਾ ਨਹੀਂ ਸਾਡਾ ਆਇਆ, ਆ ਲੈ ਕੇ ਆਇਆ ਮੇਰੇ ਮੁੰਡੇ ਨੂੰ, ਮੇਰਾ ਮੁੰਡਾ ਨਹੀਂ ਆਇਆ। ਕੋਈ ਗੱਲ ਨਹੀਂ ਜੋਗਾ ਸਿਆ, ਜਿਹੜਾ ਲੈ ਕੇ ਆਇਆ ਉਹ ਤਾਂ ਸੀ ਓ ਸਾਡਾ ਮੁੰਡਾ, ਹੁਣ ਤਾਂ ਤੇਰੇ ਵਾਲਾ ਵੀ ਸਾਡਾ ਹੋ ਗਿਆ। ਤੁਹਾਡਾ ਕਿਵੇਂ ਹੋ ਗਿਆ ਬਈ? ਆ ਜਾ ਆ ਜਾ ਪਾਲੀ ਪੁੱਤ, ਏਦਾਂ ਹੋ ਗਿਆ। ਓਏ, ਇਹਦਾ ਮਤਲਬ ਬਈ ਜੋਗਾ ਸਿੰਘ ਦੀ ਮੁੱਛ ਫੇਰ ਖੜੀ, ਪੂਰੀ ਖੜੀ। ਉਹ ਮੁੰਡੇ ਦਾ ਪਿਓ ਇੱਥੇ ਹੈ, ਮੁੰਡਾ ਇੱਥੇ ਹੈ ਯਾਰ, ਬੇਬੇ ਘਰੇ ਪਾਣੀ ਵਾਰ ਨੂੰ ਤਿਆਰ ਬੈਠੀ ਹੈ, ਚੜਾਓ ਚੁੰਨੀ ਤੇ ਤੋਰੋ ਨਾਲ ਹੀ। ਓਏ ਕੰਜਰ, ਦੋਵੇਂ ਫੇਰ ਨਾ ਕੋਈ ਗੜਬੜ ਕਰ ਦੇਣ। ਨਹੀਂ ਹੁਣ ਨਹੀਂ ਕਰਦੇ। ਤੂੰ ਕਿੱਥੇ ਤੁਰ ਚੱਲੀ ਆ ਚਰਨੋ? ਮੈਂ ਇੱਕ ਤੇਰੇ ਕਰਕੇ ਆਪਣੀ ਚੁੱਪ ਤੋੜੀਏ, ਤੂੰ ਚੁੱਪ ਕਰਕੇ ਕਿੱਥੇ ਚੱਲੀ? ਉਹਨਾਂ ਨੇ ਤਾਂ ਆਪਣਾ ਘਰ ਵਸਾ ਲਿਆ, ਆਪਾਂ ਵੀ ਆਪਣਾ ਘਰ ਵਸਾ ਲਈਏ। ਚੱਲ ਆ ਚਰਨੋ। ਓ ਯਾਰ, ਤੁਸੀਂ ਕੁਰਸੀਆਂ ਛੱਡ ਕੇ ਕਿੱਥੇ ਚੱਲੇ ਹੋ? ਓ ਪਤੰਦਰੋ, ਕੁੜਮਾਈਆਂ ਤਾਂ ਦੇਖ ਲੋ। ਸਪੀਕਰ ਲਾ ਕੇ ਨਾਲੇ ਫੁੱਲਾਂ ਵਾਲੀ ਕਾਰ ਚ ਬਿਠਾ ਕੇ ਤੈਨੂੰ ਆਪਣੀ ਹੀਰ ਬਣਾ ਕੇ ਨੇ ਅੱਜ ਅਸੀਂ ਲੈ ਜਾਣਾ। ਲੈ ਜਾਣਾ, ਲੈ ਜਾਣਾ, ਲੈ ਜਾਣਾ ਮੇਰੀ ਜਾਨ, ਅੱਜ ਤੈਨੂੰ ਲੈ ਜਾਣਾ, ਲੈ ਜਾਣਾ, ਲੈ ਜਾਣਾ।
खुशियां दे विच ढोल बजाउणे ओ खुशियां दे विच ढोल बजाउणे नीमा शेरवानी सोनिए पाके सूही पगड़ी ते कलगी सजा के रखू फुल वांग दिल नाल लाके नी अज तेनू ले जाना अज तेनू ले जाना मेरी जान अज तेनू ले जाना राई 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 अज तो जिंद बलिए जिंद बलिए नी मैं तेरे नाल खवाई सारी रात पैने पंगड़े पैने पंगड़े पैने पंगड़े साड़ी हो गई अज कड़माई वो सारी रात पैने पंगड़े।